एक नवा नवेला प्रोग्राम पंजाब रिफ्लैक्शन लैके अज तो असी शुरू कर रहे हैं जी प्रोग्राम। मैं हरजीत गिल हाजिर हो गया जी ताड़ी सेवा च। तो अज साड़ी खुशकिस्मती यह है कि पहला प्रोग्राम जिहड़ा जी मेरे नाल ताहर गोरा हरी भी बैठे ने और साडे कोल पंजाब तो पहुँचे हुए एक अर्थशास्त्री डॉक्टर सुचा सिंह गिल जिन्हां बारे साडे जिहड़े दर्शक ने वो जरूर जानते होंगे। बहुत वड्डी हस्ती ने अर्थशास्त्र दे विच इन्हां दा बहुत वड्डा नाम पंजाब भारत में ही नहीं कला वर्ल्ड लैवल दे जिहड़े अर्थशास्त्री ने उन्हां च इन्हां दी शुमार कीता जांदा। उस तो अलावा जिहड़े खास करके पाणियां दे मुद्दे ने अजकल करंट टॉपिक साडा जिहड़ा हिंदुस्तान विच वी पाणियां नूं लेके बहुत ज़्यादा तिखी बहस छिड़ी हुई है। तो नाल दी नाल जिहड़ा आ पाकिस्तान नाल जिहड़ी बहुत लंबे समय तो एक बहुत सक्सैसफुल जिहनूं ट्रीटी कहा जांदा सीगा इंडस वाटर ट्रीटी उहदे उत्ते भी नवें सिरे तो विचार करन दीआं कुझ इक गल्लां चल रहीआं सीगीआं उड़ी वाली घटना तो बाद। अज असीं अपॉर्चुनिटी लै रहे हां कि डॉक्टर गिल साडे दरम्यान ने ते मैं ते ताहिर गोरा हरी मिल के इन्हां कोलों जानण दी कोशिश करांगे कि असल दे विच जिहड़ा इह पाणीआं दे जिहड़े मसले खड़े हो रहे ने भावें दोनों पाकिस्तान ते भारत दे दरम्यान होण ते भावें विद इन कंट्री हिंदुस्तान दे विच होण उहनां दे पिछे की वजह ने इह समस्या है की ते इहदा सल्यूशन जिहड़ा आ खास करके आपां सल्यूशन वाले पक्ष दे उत्ते डॉक्टर साहब को जानण दी कोशिश करांगे। जिहड़ा इह प्रोग्राम है जी नवां इहदे विच असीं पंजाब दे ना सिर्फ पाणियां दे मुद्दे दोनों पासां दे पंजाब दीआं जिहड़ियां साडियां लिटरेचर दीआं गल्लां बातां कुछ आपां जिहड़े उत्थों दे मसले ने कुछ सांझे मसले ने कुछ अलग अलग चीज़ां ने वो अगे तो असीं इकट्ठे इहदे च मिलजुल के उहदे उत्ते गल करन दी कोशिश करिया करांगे। सब तो पहलां तां मैं जी अज तुहानूं मेहमान दे तौर ते पहलां गोरा साहब तुहाडा स्वागत करदा। बड़ी मेहरबानी जी, बहुत बड़ी वैसे तुहाडी बड़ी वधिया काविश हैगी है कि जिहदे नाल असीं दोवें पंजाबां दे सारे इशूज़ नूं समझ सकण दी कोशिश करांगे और साडे वास्ते ऑनर दी गल है कि डॉक्टर सुचा सिंह साहब साडे नाल अज जुड़े हुए ने और एक ऐसी हस्ती ने कि असीं इन्हां कोलों बहुत कुछ सीख सकते हैं। बिल्कुल बिल्कुल, और मैनूं ऑनर मिले है कि मैं तुहाडे नाल बह के इन्हां नाल कुछ गल्लां सांझियां करां और इन्हां दीआं गल्लां सुन के असीं अपने दर्शकां तक पहुँचाइए। गिल साहब, सब तो पहलां तुहाडा जी स्वागत जी आया कि तुहानूं इस प्रोग्राम दे विच। बहुत बहुत शुक्रिया तुहाडा। मैं प्रोग्राम के शुरू च दसना चाहना कि मैनू बेहद खुशी है ये शामिल होकर जिहड़ा पहला प्रोग्राम है, इस करके कि मैं 2010 दे विच एक किताब अपने साथियों रल के लिखी सी इंफ्रास्ट्रक्चर लिंकेज बिटवीन टू पंजाब जी। तो मेरी इंस्टीट्यूट जिते मैं काम करदा असी टू पंजाब सेंटर भी उत्थे बनाया तो वो तहत असी कोई काम करने की कोशिश भी की। तो यह असी कोशिश की कि दो पंजाब के जोड़े किसान ने फार्मरस ने उन्होंने आपस में आदान प्रदान किया जाए, इस तरह ट्रेडर जोड़े ने उन्होंने बुलाया जाए, जर्नलिस्टा बुलाया जाए ता कि दो पंजाब जोड़े ने उन्होंने जी सज है वह बिल्ड की जाए। तो मैनू इस करके खुशी बहुत ज़्यादा कि तुम जो प्रोग्राम अज शुरू किया वो इस मंतव न उद्देश ही शुरू किया है जी। डॉक्टर साहब, डॉक्टर साहब जदों आपां भारत ते पाकिस्तान दे रिलेशन दी गल करदे आं ते इह खट्टे मिठे अनुभव जी जदों तो आपां एक तो दो होए आ ते जिस तरह भरावां दी वंड हुंदी आ ते उस तो बाद कुछ एक घरां च दीवार खिंची जांदी आ ते थोड़ी जिहियां नाराजगियां हुंदियां, उह नाराजगियां कई वार ते सिखर ते पहुंच जांदियां ते कई वार फिर साडा प्रेम जिहड़ा उमड़ जागदा एक दूजे वारी, खास करके साडा पंजाबियां दा जिहड़ा सांझा सभ्याचार है सांझा कल्चर है जां कह लईए कि हर एक चीज़ ही साडी सांझी है। जे आपां धर्म दा वखरेवां थोड़ा जिहा छड्ड दईए ते मैनूं लगदा है कि साडे विच कोई भी ऐसा फर्क नहीं है, पर जिहड़ियां सरकारां ने दोनों पासे दीआं किसे ना किसे तरीके नाल इस तरह का माहौल क्रिएट करके रखदियां ने कि एक तरह की खिचाव जिहड़ा उत्थे हमेशा बनिया रहिंदा है, पर लोकां दा प्रैशर इस तरह का हुंदा कि आम जिहड़े सधारण लोक ने वो एक दूजे नूं मतलब अपनी बाहां च लैना चाहुंदे आ जदों पाकिस्तान जाने आ ते जिस तरह का प्यार मिलता जां उधरों आया नूं जिस तरह का लोग चा नाल अटारी बार्डर तो ही चुक लैंदे ने तो फिर कितें ना कितें सरकारां जिहड़ियां ने फिर थोड़े चिर लई ऐ लगता ठंडा हो जांदियां ने, पर ये इशू बनाई रखदियां ने किसी ना किसी तरह। पहला तो यह जिहड़ा रिलेशन है जिहदे विच पंजाब नूं बहुत वड्डा लॉस होया पार्टीशन का, अज तक आपां कह दिंदे आ कि साडे ओह जख्म रिश्ते ने जदों भी गल करदे आ पंजाब की
ਬਾਹਰ ਵਾਲੇ ਬੈਠੇ ਮਹਾਰਾਸ਼ਟਰੀਅਨ ਅਤੇ ਜਾਂ ਹੋਰ ਵੀ ਬਾਰਡਰ ਸਟੇਟਾਂ ਨੇ, ਉਹਨਾਂ ਨੂੰ ਉਸ ਤਰ੍ਹਾਂ ਦਾ ਲੋਸ ਨਹੀਂ ਹੋਇਆ ਜਿਸ ਜਿੰਨਾ ਡਿਵੀਜ਼ਨ ਦੇ ਵਿੱਚ ਪੰਜਾਬ ਨੂੰ ਅਤੇ ਬੰਗਾਲ ਨੂੰ ਹੋਇਆ ਸੀਗਾ। ਅਤੇ ਬੰਗਾਲ ਵਾਲਿਆਂ ਦਾ ਤਾਂ ਕਿਸੇ ਹੱਦ ਤੱਕ ਕਵਰ ਹੋ ਗਿਆ ਕਿ ਉਹ ਇੱਕ ਵੱਖਰਾ ਮੁਲਕ ਬਣਨ ਤੋਂ ਬਾਅਦ ਸ਼ਾਇਦ ਉਹ ਸੈਟਿਸਫਾਈ ਹੋ ਗਏ ਹੋਣ, ਪਰ ਪੰਜਾਬੀ ਦੋਵਾਂ ਪਾਸਿਆਂ ਦੇ ਜਿਸ ਤਰ੍ਹਾਂ ਵੰਡੇ ਹੋਏ ਮਹਿਸੂਸ ਕਰਦੇ ਨੇ, ਜਿਸ ਤਰ੍ਹਾਂ ਅੱਜ ਵੀ ਪੁਰਾਣੇ ਬਜ਼ੁਰਗਾਂ ਦੀਆਂ ਕਹਾਣੀਆਂ ਆਪਾਂ ਪਾਕਿਸਤਾਨ ਵਾਲੇ ਪਾਸਿਓਂ ਵੀ ਕੁਝ ਲੋਕ ਲੈ ਕੇ ਆ ਰਹੇ ਨੇ, ਕੁਝ ਇੱਧਰੋਂ ਸੁਣਦੇ ਹਾਂ, ਅਤੇ ਇਹ ਜਿਹੜਾ ਦਰਦ ਆ ਸਾਡੀ ਵੰਡ ਦਾ ਉਹ ਅੱਜ ਵੀ ਖੜਾ। ਤੁਸੀਂ ਇਹ ਸਾਰਾ ਜਿਹੜਾ ਸੈਨਾਰੀਓ, ਇਹਨੂੰ ਤੁਸੀਂ ਕਿੱਦਾਂ ਵੇਖਦੇ ਹੋ? ਪਹਿਲਾਂ ਤਾਂ ਪੋਲੀਟੀਕਲ ਟਾਈਪ ਹੀ, ਫਿਰ ਆਪਾਂ ਆਪਣੇ ਅਸਲ ਮੁੱਦੇ ਵੱਲ ਆਉਂਦੇ ਹਾਂ। ਮੈਂ ਕਹਿਣਾ ਚਾਹੁੰਦਾ ਕਿ ਜਿਹੜੀ ਵੰਡ ਦੇ ਨਾਲ ਉਸ ਤੋਂ ਬਾਅਦ ਘਟਨਾਵਾਂ ਹੋਈਆਂ, ਵੱਢ ਟੁੱਕ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਹੋਈ, ਇਹ ਬੜੇ ਦੁੱਖਦਾਈ ਤਰੀਕੇ ਦੇ ਨਾਲ ਵੰਡ ਹੋਈ ਕਿ ਇਹ ਪੀਸਫੁੱਲ ਜੇ ਵੰਡ ਹੁੰਦੀ ਤਾਂ ਸ਼ਾਇਦ ਇੰਨਾ ਦੁੱਖ ਦਰਦ ਜਿਹੜਾ ਹੈ, ਇੰਨੇ ਕੌੜੇ ਤਜਰਬੇ ਜਿਹੜੇ ਆ ਉਹ ਸਾਡੇ ਨਾ ਹੁੰਦੇ। ਪਰ ਬਾਵਜੂਦ ਇਸ ਗੱਲ ਦੇ, ਇੰਨੀ ਵੱਢ ਟੁੱਕ ਦੇ ਬਾਅਦ ਵੀ, ਮੈਂ ਸਮਝਦਾ ਕਿ ਜਿਹੜੀ ਲਾਈਫ ਲਾਈਨ ਹੈ ਦੋਵਾਂ ਪੰਜਾਬਾਂ ਦੀ, ਉਹ ਦਰਿਆਈ ਪਾਣੀ ਸੀਗੇ ਉਸ ਵਕਤ, ਕਿ ਜਿਹੜਾ ਮੇਜਰ ਨਹਿਰਾਂ ਦਾ ਕੰਪਲੈਕਸ ਸੀਗਾ ਉਹ ਪਾਕਿਸਤਾਨ ਦੇ ਵਿੱਚ ਚਲਾ ਗਿਆ। ਜਿਹੜਾ ਪੱਛਮੀ ਪੰਜਾਬ ਹੈ ਉੱਥੇ ਹੀ ਨਹਿਰਾਂ ਬਹੁਤੀਆਂ ਸੀਗੀਆਂ, 12 ਉੱਥੇ ਸੀਗੀਆਂ, ਉੱਥੋਂ ਹੀ ਕਾਫੀ ਉੱਜੜ ਕੇ ਜਿਹੜੇ ਕਿਸਾਨ ਨੇ ਇਸ ਪਾਸੇ ਆਏ ਸੀਗੇ, ਇੱਧਰੋਂ ਵੀ ਕਾਫੀ ਲੋਕ ਉਸ ਤਰ੍ਹਾਂ ਗਏ। ਲੇਕਿਨ ਜਿਹੜਾ ਇਸ ਪਾਸੇ ਵਾਲਾ ਪੰਜਾਬ ਹੈ, ਜਿਹੜਾ ਪੂਰਬੀ ਪੰਜਾਬ ਹੈ, ਚੜ੍ਹਦਾ ਪੰਜਾਬ ਜਿਹਨੂੰ ਕਹਿੰਦੇ ਆ, ਉਹਦੇ ਵਿੱਚ ਨਹਿਰਾਂ ਘੱਟ ਸੀਗੀਆਂ, ਅਤੇ ਉੱਥੇ ਲੋਕ ਜ਼ਮੀਨ ਵੀ ਜ਼ਿਆਦਾ ਛੱਡ ਕੇ ਆਏ, ਫਿਰ ਉਹ ਕੱਟ ਲੱਗਿਆ ਉਹਦੇ 'ਤੇ, 1/3 ਕੱਟ ਲੱਗਿਆ ਜਿਹੜੀ ਜ਼ਮੀਨ ਛੱਡ ਕੇ ਆਏ, ਕਿਉਂਕਿ ਆਬਾਦੀ ਦੇ ਹਿਸਾਬ ਨਾਲ ਵੰਡ ਹੋਈ ਸੀਗੀ। ਅਤੇ ਫਿਰ ਵੀ ਕੜੱਤਣ ਆਈ ਕਿ ਇੱਕ ਸੈਂਟੀਮੈਂਟ ਬਿਲਡ ਹੋ ਗਿਆ ਕਿ ਪਾਕਿਸਤਾਨ ਨੂੰ ਪਾਣੀ ਬੰਦ ਕਰ ਦਿਓ। ਲੇਕਿਨ ਉਹ ਫਿਰ ਅੰਤਰਰਾਸ਼ਟਰੀ ਜਿਹੜੀਆਂ ਸੰਸਥਾਵਾਂ ਨੇ, UNO ਹੈ, ਏਜੰਸੀਆਂ ਨੇ, ਵਰਲਡ ਬੈਂਕ ਹੈ, ਉਹਨਾਂ ਦੀ ਇੰਟਰਵੈਨਸ਼ਨ ਤੋਂ ਬਾਅਦ ਬੜੀ ਇੱਕ ਟ੍ਰੀਟੀ, ਕਾਮਯਾਬ ਟ੍ਰੀਟੀ ਜਿਹੜੀ ਹੈ ਇੰਡਸ ਵਾਟਰ ਟ੍ਰੀਟੀ ਹੋਈ 1960 ਦੇ ਵਿੱਚ, ਜਿਹਦੇ 'ਚ ਪਾਣੀਆਂ ਦੀ ਵੰਡ ਬਾਰੇ ਬੜਾ ਕੰਪਰੀਹੈਂਸਿਵ ਡਾਕੂਮੈਂਟ ਬਣਾਇਆ ਗਿਆ। ਔਰ ਉਹਦੇ ਪ੍ਰੀਐਂਬਲ ਦੇ ਵਿੱਚ ਲਿਖਿਆ ਗਿਆ ਕਿ ਇਹ ਟ੍ਰੀਟੀ ਜਿਹੜੀ ਹੈ ਇਸ ਕਰਕੇ ਕੀਤੀ ਜਾ ਰਹੀ ਹੈ ਕਿ ਦੋਵਾਂ ਮੁਲਕਾਂ ਦੇ ਵਿੱਚ ਕੋਆਪਰੇਸ਼ਨ ਵਧੇ ਔਰ ਉਹਦੇ ਨਾਲ ਵਿਕਾਸ ਹੋਵੇ, ਡਿਵੈਲਪਮੈਂਟ ਹੋਵੇ। ਸੋ ਇਹ ਡਿਵੈਲਪਮੈਂਟ ਅਤੇ ਜਿਹੜੀ ਕੋਆਪਰੇਸ਼ਨ ਨੂੰ ਸਮਰਪਿਤ ਟ੍ਰੀਟੀ ਹੈ ਜੀ। ਇਹਦੇ ਵਾਸਤੇ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਪੰਡਿਤ ਜਵਾਹਰ ਲਾਲ ਨਹਿਰੂ ਸਪੈਸ਼ਲੀ ਕਰਾਚੀ ਵਿੱਚ ਗਏ, ਅਤੇ ਏਅਰ ਮਾਰਸ਼ਲ ਮਾਰਸ਼ਲ ਅਯੂਬ ਖਾਨ ਦੇ ਨਾਲ, ਉਸ ਪਾਕਿਸਤਾਨ ਦੇ ਪ੍ਰੈਜ਼ੀਡੈਂਟ ਸਨ, ਉਹਨਾਂ ਦੋਵਾਂ ਨੇ ਦਸਖਤ ਕੀਤੇ। ਔਰ ਇਸ ਟ੍ਰੀਟੀ ਜਿਹੜੀ ਹੈ ਇਹਨੇ ਦੋ ਵੱਡੀਆਂ ਲੜਾਈਆਂ ਔਰ ਇੱਕ ਛੋਟੀ ਕਾਰਗਿਲ ਦੀ ਲੜਾਈ ਦੇ ਬਾਅਦ ਵੀ ਸਰਵਾਈਵ ਕੀਤੀ ਹੈ। ਸੋ ਇਹ ਜਿਹੜੇ ਰਿਸ਼ਤੇ ਨੇ ਮੁਲਕਾਂ ਦੇ, ਜਦੋਂ ਵੰਡ ਹੁੰਦੀ ਹੈ ਉਹ 'ਚ ਕੜੱਤਣ ਪਈ ਰਹਿੰਦੀ ਹੈ, ਲੇਕਿਨ ਇਹ ਕੜੱਤਣ ਜਿਹੜੀ ਹੈ ਬੜੀ ਦੇਰ ਬਾਅਦ ਜਾਂਦੀ ਹੈ, ਕਿਉਂਕਿ ਕੜੱਤਣ ਦਾ ਜਿਹੜਾ ਆਧਾਰ ਹੈ ਉਹ ਇਤਿਹਾਸ ਪਿਆ ਹੁੰਦਾ। ਅਤੇ ਇਸ ਕਰਕੇ ਇਹ ਮੈਂ ਸਮਝਦਾ ਕਿ ਬਾਵਜੂਦ ਵੰਡ ਦੇ ਫਿਰ ਵੀ ਪੰਜਾਬੀਆਂ ਦੇ ਵਿੱਚ ਜਿਹੜੀ ਭਾਵਕ ਸਾਂਝ ਹੈ ਜਿਹੜੀ ਅੱਜ ਵੀ ਬਹੁਤ ਨਜ਼ਰ ਆਉਂਦੀ ਹੈ। ਮੈਂ ਇੱਕ ਹੋਰ ਦਰਸ਼ਕਾਂ ਨਾਲ ਸਾਂਝੀ ਗੱਲ ਕਰਨੀ ਚਾਹੁੰਦਾ ਕਿ ਪਿਛਲੇ ਸਾਲ ਵਰਲਡ ਬੈਂਕ ਨੇ ਮੈਨੂੰ ਕਿਹਾ ਕਿ ਤੁਸੀਂ ਇੱਕ ਸਾਨੂੰ ਸਰਵੇ ਕਰਕੇ ਦਿਓ ਕਿ ਜੇ ਜਿਹੜਾ ਚੜ੍ਹਦਾ ਪੰਜਾਬ ਹੈ ਉਹਦੇ ਸਿਟੀਜ਼ਨਸ ਨੂੰ ਖੁੱਲ੍ਹ ਦਿੱਤੀ ਜਾਵੇ ਕਿ ਤੁਸੀਂ ਆਪਣੇ ਜਿਹੜੇ ਘਰ ਨੇ ਜਾ ਕੇ ਦੇਖ ਸਕੋ, ਜਿਹੜੇ ਤੁਹਾਡੇ ਬਜ਼ੁਰਗਾਂ ਦੇ ਘਰ ਨੇ, ਅਤੇ ਜਿਹੜੇ ਧਾਰਮਿਕ ਸਥਾਨ ਨੇ ਉੱਥੇ ਜਾਣ ਦੀ ਖੁੱਲ੍ਹ ਹੋਵੇ। ਅੰਗਰੇਜ਼ੀ 'ਚ ਉਹਨਾਂ ਨੇ ਕਿਹਾ ਕਿ ਜਿਹੜਾ ਇਨਸੈਸਟਰਲ ਹੋਮਸ ਐਂਡ ਰਿਲੀਜੀਅਸ ਟੂਰਿਜ਼ਮ ਜੀ, ਜੇ ਉਹਨੂੰ ਖੁੱਲ੍ਹ ਦੇ ਦਿੱਤੀ ਜਾਵੇ ਕਿੰਨੇ ਕੁ ਲੋਕ ਜਾਣਾ ਚਾਹੁੰਗੇ। ਅਤੇ ਮੈਂ ਉਹ ਜਿਹੜਾ ਸੈਂਪਲ ਬਣਾਇਆ ਉਹ 10,000 ਘਰਾਂ ਨੂੰ ਕਵਰ ਕੀਤਾ, ਪਿੰਡਾਂ ਵਿੱਚ ਵੀ ਸ਼ਹਿਰਾਂ ਵਿੱਚ ਵੀ ਅਸੀਂ ਗਏ, ਤਾਂ ਉਹਦੇ 'ਚ 80% ਲੋਕਾਂ ਨੇ ਕਿਹਾ ਕਿ ਅਸੀਂ ਉੱਧਰ ਜਾਣਾ ਚਾਹਾਂਗੇ। ਇਸੇ ਤਰ੍ਹਾਂ ਸਰਵੇ ਉਹਨਾਂ ਨੇ ਪਾਕਿਸਤਾਨ ਤੋਂ ਕਰਾਇਆ, ਜਿਹਦੇ ਬਾਰੇ ਮੇਰੇ ਕੋਲ ਅੰਕੜੇ ਨਹੀਂ, ਲੇਕਿਨ ਮੇਰਾ ਅੰਦਾਜ਼ਾ ਹੈ ਕਿ ਉੱਧਰ ਵੀ ਰਿਜ਼ਲਟ ਇਹੋ ਜਿਹੇ ਨੇ ਕਿ ਲੋਕ ਆਉਣਾ ਜਾਣਾ ਚਾਹੁੰਦੇ ਨੇ। ਲੋਕਾਂ 'ਚ ਤਾਂਘ ਬਹੁਤ ਹੈ, ਜਦੋਂ ਕਿਤੇ ਅਸੀਂ ਉੱਧਰ ਜਾਂਦੇ ਹਾਂ ਤਾਂ ਜਿਹੜੀ ਕਿਸੇ ਦੁਕਾਨਦਾਰ ਤੋਂ ਕੋਈ ਸਮਾਨ ਖਰੀਦੇ ਉਹ ਪੈਸੇ ਨਹੀਂ ਲੈਂਦਾ। ਇਸੇ ਤਰ੍ਹਾਂ ਇਸ ਪਾਸੇ ਵੀ ਆ ਕਿ ਬੜੀ ਭਾਵਕ ਸਾਂਝ ਅਜੇ ਵੀ ਮੌਜੂਦ ਹੈ, ਪਰ ਇਹ ਰਿਸ਼ਤੇ ਜਿਹੜੇ ਨੇ ਇਹਦੇ ਵਿੱਚ ਕਾਫੀ ਰੁਕਾਵਟਾਂ ਨੇ। ਜਿਵੇਂ ਤੁਸੀਂ ਪਹਿਲਾਂ ਜ਼ਿਕਰ ਕੀਤਾ ਕਿ ਗੁਜਰਾਤ ਦਾ ਬੰਦਾ ਇੱਦਾਂ ਨਹੀਂ ਸੋਚਦਾ, ਮਹਾਰਾਸ਼ਟਰ ਦਾ ਬੰਦਾ ਇਸ ਤਰ੍ਹਾਂ ਨਹੀਂ ਸੋਚਦਾ, ਕਿਉਂਕਿ ਮੈਂ ਜਦੋਂ ਦਿੱਲੀ 'ਚ ਗੱਲ ਕਰਦਾ ਤਾਂ ਉਹਨਾਂ ਲੋਕਾਂ ਦੀ ਸੋਚ ਹੋਰ ਹੈ ਅਤੇ ਸਾਡੀ ਸੋਚ ਹੋਰ ਹੈ, ਕਿਉਂਕਿ ਜਦੋਂ ਕਿਤੇ ਕੋਈ ਝਗੜਾ ਵੱਧਦਾ, ਟੈਨਸ਼ਨ ਵੱਧਦੀ ਆ, ਅਤੇ ਦੋਵਾਂ ਪੰਜਾਬਾਂ ਦੇ ਵਿੱਚ ਹੀ ਲੋਕਾਂ ਦਾ ਨੁਕਸਾਨ ਹੁੰਦਾ, ਬਾਕੀ ਥਾਵਾਂ 'ਤੇ ਨੁਕਸਾਨ ਨਹੀਂ ਹੁੰਦਾ। ਸੋ ਇਸ ਕਰਕੇ ਜਿਹੜੀ ਇੱਕ
ਧਾਰਨਾ ਬਣਨੀ ਚਾਹੀਦੀ ਹੈ। ਔਰ ਹਿੰਦੁਸਤਾਨ ਦੇ ਸੰਦਰਭ 'ਚ ਮੈਂ ਗੱਲ ਜੇ ਕਰਾਂ ਤਾਂ ਜਦੋਂ ਇਹਨਾਂ ਨੇ ਲੁੱਕ ਈਸਟ ਪਾਲਿਸੀ ਬਣਾਈ ਹੈ ਗੌਰਮੈਂਟ ਆਫ ਇੰਡੀਆ ਨੇ, ਮਨਮੋਹਨ ਸਿੰਘ ਹੁਣਾਂ ਨੇ ਉਹਨੂੰ 2005 ਦੇ ਵਿੱਚ ਉਸ ਪਾਲਿਸੀ ਡਾਕੂਮੈਂਟ ਨੂੰ ਰਿਲੀਜ਼ ਕੀਤਾ, ਉਹ 'ਚ ਲਿਖ ਕੇ ਲਿਖਤੀ ਤੌਰ 'ਤੇ ਲਿਖਿਆ ਕਿ ਜੇ ਬਰਮਾ ਨਾਲ ਜਾਂ ਈਸਟਰਨ ਏਸ਼ੀਆ ਦੇ ਮੁਲਕਾਂ ਨਾਲ ਗੱਲਬਾਤ ਕਰਨੀ ਆ ਅਤੇ ਜੋ ਪੂਰਬੀ ਸਾਡੇ ਰਾਜ ਨੇ ਉਹਨਾਂ ਨੂੰ ਕੌਨਫੀਡੈਂਸ ਲਿਆ ਜਾਏਗਾ। ਸੋ ਇਸ ਕਰਕੇ ਸਾਨੂੰ ਵੀ ਦੋਵੇਂ ਪਾਸੇ ਇਹ ਜ਼ੋਰ ਪਾਉਣਾ ਚਾਹੀਦਾ ਕਿ ਜਦੋਂ ਪਾਕਿਸਤਾਨ ਨਾਲ ਗੱਲ ਕਰਨੀ ਆ ਅਤੇ ਪੰਜਾਬ, ਹਰਿਆਣਾ, ਜੰਮੂ ਕਸ਼ਮੀਰ ਔਰ ਜਿਹੜਾ ਹੈ ਆਪਣਾ ਹਿਮਾਚਲ, ਇਹਨਾਂ ਦੇ ਮੁੱਖ ਮੰਤਰੀ ਕੰਸਲਟ ਕੀਤੇ ਜਾਣਗੇ। ਇਸੇ ਤਰ੍ਹਾਂ ਇਹਨਾਂ ਪੱਛਮੀ ਪੰਜਾਬ ਜਿਹੜਾ ਹੈ, ਲਹਿੰਦਾ ਪੰਜਾਬ ਹੈ, ਉਹਦੇ ਵਿੱਚ ਵੀ ਜਿਹੜਾ ਪੰਜਾਬ ਦੇ ਲੋਕ ਹੈ ਉਹਨਾਂ ਨੂੰ ਜੇ ਕੰਸਲਟ ਕੀਤਾ ਜਾਵੇ ਤਾਂ ਸ਼ਾਇਦ ਜਿਹੜੇ ਰਿਸ਼ਤਿਆਂ ਦੇ ਵਿੱਚ ਕੜਵਾਹਟ ਹੈ ਉਹ ਘੱਟ ਬਣੇ ਔਰ ਇਹ ਜਲਦੀ ਅਸੀਂ ਇਸ ਪਾਸੇ ਵੱਲ ਨੂੰ ਵੱਧ ਸਕੀਏ। ਬਿਲਕੁਲ ਗਿੱਲ ਸਾਹਿਬ, ਬਿਲਕੁਲ ਉਸੇ ਤਰ੍ਹਾਂ ਹੀ ਜਿਸ ਤਰ੍ਹਾਂ ਆਪਾਂ ਪਾਣੀ ਦੇ ਸਮਝੌਤਿਆਂ ਦੀ ਗੱਲ ਕਰਨ ਲੱਗੇ ਹਾਂ, ਉਸ ਡੈਲਟਾ ਨੂੰ ਜਾਂ ਉਹਨੂੰ ਆਧਾਰ ਬਣਾਉਂਦੇ ਹਾਂ, ਅਤੇ ਇਸੇ ਤਰ੍ਹਾਂ ਹੀ ਜਿਹੜੇ ਲੋਕ ਡਾਇਰੈਕਟਲੀ ਅਫੈਕਟਡ ਨੇ, ਤੁਸੀਂ ਬੜਾ ਸੋਹਣਾ ਆਈਡੀਆ ਦਿੱਤਾ ਹੈ ਕਿ ਜਿਹੜੇ ਲੋਕਾਂ ਦਾ ਸਭ ਤੋਂ ਵੱਧ ਨੁਕਸਾਨ ਪਾਰਟੀਸ਼ਨ ਕਰਕੇ ਹੋਇਆ, ਚਾਹੇ ਉਹ ਜਾਇਦਾਦਾਂ ਦੇ ਤੌਰ 'ਤੇ, ਭਾਵਕ ਤੌਰ 'ਤੇ, ਕਤਲੋਗਾਰ ਦੇ ਤੌਰ 'ਤੇ, ਕਿਹਾ ਜਾਂਦਾ ਕਿ 10 ਲੱਖ ਦੇ ਕਰੀਬ ਲੋਕ ਜਿਹੜੇ ਉਹ ਮਾਰੇ ਗਏ ਸਨ, ਔਰ ਉਹਨਾਂ 'ਚ ਬਹੁਤਾਤ ਜਿਹੜੀ ਸੀ ਸਾਡੇ ਪੰਜਾਬੀਆਂ ਦੀ ਸੀ, ਚਾਹੇ ਉਹ ਜਿਹੜੇ ਮੁਸਲਿਮ ਭਾਈਚਾਰੇ 'ਚ ਹੋਣ, ਸਿੱਖ ਭਾਈਚਾਰੇ 'ਚ ਹੋਣ, ਹਿੰਦੂ ਹੋਣ, ਇਹਦੇ ਵਿੱਚ ਕੋਈ ਸ਼ੱਕ ਨਹੀਂ ਆ ਕਿ ਸਭ ਤੋਂ ਜ਼ਿਆਦਾ ਨੁਕਸਾਨ ਸਾਡੇ ਉੱਥੇ ਉਸ ਸਮੇਂ ਲੋਕਾਂ ਦਾ ਹੋਇਆ। ਔਰ ਜਿਹੜੇ ਲੋਕ ਡਾਇਰੈਕਟਲੀ ਅਫੈਕਟਡ ਨੇ ਉਹਨਾਂ ਦੀ ਜਿਹੜੀ ਗੱਲ ਹੈ ਕਿਤੇ ਨਾ ਕਿਤੇ ਉਹਦੀ ਸੁਣਵਾਈ ਜ਼ਰੂਰ ਹੋਵੇ। ਬਹੁਤ ਵਧੀਆ ਤੁਹਾਡਾ ਆਈਡੀਆ। ਗੁਰੂ ਸਾਹਿਬ, ਤੁਸੀਂ ਇਹ 'ਤੇ ਕੀ ਵਿਚਾਰ ਦੇਣਾ ਚਾਹੋਗੇ? ਅਗਰ ਸਰਕਾਰਾਂ ਇਸ ਤਰ੍ਹਾਂ ਦਾ ਕੋਈ ਉੱਦਮ ਕਰਨ ਤਾਂ ਇਹ ਮੇਰੇ ਖਿਆਲ ਦੋਨਾਂ ਮੁਲਕਾਂ ਨੂੰ ਹੋਰ ਨੇੜੇ ਲੈ ਕੇ ਆਉਣ ਲਈ ਕਿਤੇ ਨਾ ਕਿਤੇ ਇਹ ਜਿਹੜਾ ਵਾ ਵਧੀਆ ਇੱਕ ਸਾਧਨ ਬਣ ਸਕਦਾ। ਇਹ ਗੋਰਾ ਸਾਹਿਬ, ਜਦੋਂ ਮੈਂ ਇੱਕ ਨਾ ਹੋਰ ਇੰਸੀਡੈਂਟ ਸੁਣਾਵਾਂ। ਜੀ ਜੀ ਜ਼ਰੂਰ। ਹੋਇਆ ਕਿ 2004 ਦੇ ਵਿੱਚ ਮੈਨੂੰ ਮੌਕਾ ਮਿਲਿਆ ਕਿ ਮੈਂ ਵਰਲਡ ਪੰਜਾਬੀ ਕਾਨਫਰੰਸ ਪੰਜਾਬੀ ਯੂਨੀਵਰਸਿਟੀ ਕਰਵਾਵਾਂ। ਅੱਛਾ। ਮੈਂ ਉਹਦਾ ਕੋਆਰਡੀਨੇਟਰ ਸੀਗਾ ਜੀ। ਅਤੇ ਉਦੋਂ ਅਸੀਂ ਇੱਕ ਆਈਡੀਆ ਫਲੋਟ ਕੀਤਾ ਕਿ ਦੋ ਪਾਕਿਸਤਾਨ ਜਿਹੜੇ ਮੁੱਖ ਮੰਤਰੀ ਨੇ ਪੰਜਾਬ ਦੇ, ਲਹਿੰਦੇ ਪੰਜਾਬ ਦਾ ਮੁੱਖ ਮੰਤਰੀ ਅਤੇ ਚੜ੍ਹਦੇ ਪੰਜਾਬ ਦਾ ਮੁੱਖ ਮੰਤਰੀ ਜਿਹੜਾ, ਇਹਨਾਂ ਨੂੰ ਇਕੱਠਿਆਂ ਬੁਲਾਇਆ ਜਾਏ ਪਟਿਆਲੇ। ਤੋ ਪਹਿਲੀ ਦਫ਼ਾ ਪਾਕਿਸਤਾਨ ਦੇ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਨੇ ਉਹ ਤਸ਼ਰੀਫ ਲਿਆਏ ਪਟਿਆਲੇ, ਔਰ ਅਮਰਿੰਦਰ ਸਿੰਘ ਨੇ ਉਹਨਾਂ ਦਾ ਸਵਾਗਤ ਕੀਤਾ, ਔਰ ਉੱਥੇ ਉਹਨਾਂ ਨੇ ਸਾਂਝੇ ਤੌਰ 'ਤੇ ਇੱਕ ਪੰਜਾਬੀ ਵਰਲਡ ਪੰਜਾਬੀ ਸੈਂਟਰ ਦਾ ਨੀਂਹ ਪੱਥਰ ਰੱਖਿਆ। ਸੋ ਇਹ ਉਸੇ ਭਾਵਨਾ ਦਾ ਹਿੱਸਾ ਹੈ ਜਿਹੜੀ ਤੁਸੀਂ ਗੱਲ ਕਰ ਰਹੇ ਜੀ। ਬਹੁਤ ਸੋਹਣੀਆਂ ਗੱਲਾਂ ਕੀਤੀਆਂ ਡਾਕਟਰ ਸਾਹਿਬ ਨੇ, ਮੈਂ ਬੜੇ ਗੌਰ ਨਾਲ ਸੁਣ ਰਿਹਾ ਸੀ। ਜਿਸ ਤਰ੍ਹਾਂ ਅਸੀਂ ਅਗਰ ਦੇਖੀਏ ਇਹਨਾਂ ਦੀ ਜਿਹੜੀ ਕਿਤਾਬ ਹੈ ਜਿਹਨਾਂ ਦਾ ਇਹਨਾਂ ਨੇ ਜ਼ਿਕਰ ਕੀਤਾ, ਜਿਹੜੇ ਦੋਵੇਂ ਪੰਜਾਬਾਂ ਦੇ ਇਨਫਰਾਸਟ੍ਰਕਚਰ ਨੂੰ ਸਮਝਣ ਦੀ ਇੱਕ ਕੋਸ਼ਿਸ਼ ਹੈਗੀ ਹੈ ਉਹ ਕਿਤਾਬ। ਇਨਫਰਾਸਟ੍ਰਕਚਰ ਦੇ ਨਾਲ ਨਾਲ ਮੈਂ ਗੈਸ ਕਰਨਾ ਉਹ ਦੋਵੇਂ ਪੰਜਾਬਾਂ ਦੀ ਸਾਈਕੀ ਨੂੰ ਸਮਝਣ ਦੀ ਵੀ ਇਨਡਾਇਰੈਕਟ ਇੱਕ ਕੋਸ਼ਿਸ਼ ਹੋਵੇਗੀ। ਜਿਹੜੀਆਂ ਗੱਲਾਂ ਇਹਨਾਂ ਨੇ ਕੀਤੀਆਂ ਬਹੁਤ ਸੋਹਣੀਆਂ ਗੱਲਾਂ, ਉਹਦੇ 'ਚ ਇੱਕ ਗੱਲ ਬੜੀ ਇੰਪੋਰਟੈਂਟ ਹੈ ਕਿ 47 ਜਦੋਂ ਪੰਜਾਬ ਵੰਡਿਆ ਗਿਆ, ਬਹੁਤ ਸਾਰੇ ਦੁਨੀਆ ਦੇ ਕੰਟਰੀ ਹੋਰ ਵੀ ਵੰਡੇ ਜਾਂਦੇ ਨੇ, ਲੇਕਿਨ ਅਨਫੋਰਚੁਨੇਟਲੀ ਸਾਡੀ ਜਿਹੜੀ ਕੁੜੱਤਨ ਹੈ ਉਹ ਬਲੱਡਸ਼ੈੱਡ ਦੀ ਵਜ੍ਹਾ ਨਾਲ ਹੋਈ, ਔਰ ਉਹਦੇ ਕਾਰਨ ਕੀ ਸੀ ਉਹਦੀ ਬਹਿਸ ਵਿੱਚ ਜਾਣਾ ਹੁਣ ਯੂਜ਼ਲੈਸ ਹੈਗਾ। ਲੇਕਿਨ ਇੱਕ ਗੱਲ ਜਿਹੜੀ ਮੈਨੂੰ ਹਮੇਸ਼ਾ ਫੀਲ ਹੁੰਦੀ ਰਹੀ ਹੈ ਸਿੰਸ ਆਈ ਬੋਰਨ ਅਤੇ ਈਵਨ ਲਿਵਿੰਗ ਇਨ ਕੈਨੇਡੀਅਨ ਪੰਜਾਬ, ਮੈਂ ਤਾਂ ਕੈਨੇਡੀਅਨ ਪੰਜਾਬ ਕਹਿੰਦਾ, ਓਨਟੈਰੀਓ ਜਿਹੜਾ ਸਾਡਾ ਇੱਥੇ ਪ੍ਰੋਵਿੰਸ ਹੈਗਾ, ਉਹ ਇਹ ਹੈ ਕਿ ਪੰਜਾਬੀ ਜਿਹੜਾ ਕਲਚਰ ਹੈ ਔਰ ਪੰਜਾਬੀ ਸਾਂਝ ਹੈ ਉਹ ਇੰਨੀ ਕੁ ਐਨਰਿਚ ਹੈਗੀ ਹੈ ਕਿ ਜਦੋਂ ਮੈਂ ਪੰਜਾਬੀ ਦੇ ਵਿੱਚ ਪੰਜਾਬੀ ਭਜਨ ਸੁਣਨਾ, ਬਾਈਬਲ ਨੂੰ ਪੰਜਾਬੀ ਦੇ ਵਿੱਚ ਜਦੋਂ ਮੈਂ ਉਹਦੀ ਟਰਾਂਸਲੇਸ਼ਨ ਸੁਣਨਾ, ਕੁਰਾਨ ਸ਼ਰੀਫ ਦੀ ਜਦੋਂ ਮੈਂ ਟਰਾਂਸਲੇਸ਼ਨ ਪੰਜਾਬੀ ਦੇ ਵਿੱਚ, ਸਾਡੇ ਜਿਹੜੇ ਪੰਜਾਬੀ ਦੇ ਅਕਸਰ ਜਿਹੜੇ ਮੌਲਵੀ ਨੇ ਨਾ ਤਾਂ ਜਿਹੜੀਆਂ ਫਰੇਜ਼ਿਜ਼ ਟੂ ਪ੍ਰੇਜ਼ ਪ੍ਰੋਫਿਟ ਮੁਹੰਮਦ ਨੇ ਉਹ ਵੀ ਪੰਜਾਬੀ 'ਚ ਨੇ, ਔਰ ਇਹਦੇ ਨਾਲ ਨਾਲ ਗੁਰੂ ਗ੍ਰੰਥ ਸਾਹਿਬ। ਔਰ ਜਦ ਮੈਂ ਕਹਿੰਦਾ ਕਿ ਐਡਾ ਇਨਰਿਚ ਕਲਚਰ ਕਿ ਦੁਨੀਆ ਦੇ 4 ਵੱਡੇ ਧਰਮ ਇਹਦੇ ਆਪਣੇ ਵਸੇਬ ਦੇ ਵਿੱਚ ਨਾਲ ਬਹਿ ਰਹੇ ਨੇ, ਸਿਰਫ ਜ਼ੁਬਾਨਾਂ ਦੀ ਹੱਦ ਤੱਕ ਹੀ ਨਹੀਂ ਬਲਕਿ ਤੁਸੀਂ ਪੰਜਾਬ ਦਾ ਤਸੱਵਰ ਕਰੋ 47 ਤੋਂ ਪਹਿਲੇ ਦਾ, ਜਿਹੜਾ ਅਗਰ ਅਸੀਂ ਲਹਿੰਦੇ ਪੰਜਾਬ ਦੀ ਗੱਲ ਕਰੀਏ, ਔਰ ਮੇਰਾ ਖਿਆਲ ਹੈ ਕਿ ਚੜ੍ਹਦੇ ਪੰਜਾਬ ਵਿੱਚ ਅਜੇ ਵੀ ਸਾਨੂੰ ਸਿਚੁਏਸ਼ਨ ਮਿਲ ਜਾਂਦੀ ਹੈ ਕਿ ਜਦੋਂ ਅਸੀਂ ਕ੍ਰਿਸਚਨ, ਹਿੰਦੂ, ਮੁਸਲਿਮ ਅਤੇ ਸਿੱਖ ਪੰਜਾਬੀ ਨੂੰ ਇੱਕ ਦੂਜੇ ਦੇ ਨਾਲ ਕੰਧੇ ਨਾ ਕੰਧਾ ਮਿਲਾ ਕੇ ਜਾਂਦਾ ਵੇਖਦੇ ਹਾਂ। ਇਹ ਸਾਡੀ ਖੁਆਇਸ਼ ਹੁੰਦੀ ਹੈ ਪਾਕਿਸਤਾਨੀ ਪੰਜਾਬੀਆਂ ਦੀ, ਖਾਸ ਤੌਰ 'ਤੇ ਜਿਹੜੇ ਪ੍ਰੋਗਰੈਸਿਵ ਐਲੀਮੈਂਟਸ ਨੇ, ਕਿ ਉਹ ਲਹਿੰਦੇ ਪੰਜਾਬ ਵਿੱਚ ਵੀ ਰੱਬ ਕਰੇ ਕਿ ਐਸੀ ਹੀ ਸਿਚੁਏਸ਼ਨ ਕੋਈ ਬਣੇ। ਮਗਰ ਇਹਦੇ ਨਾਲ ਨਾਲ ਜਿਹੜੀ ਸਿਚੁਏਸ਼ਨ ਹੈ, ਖਾਸ ਤੌਰ 'ਤੇ ਜਿਹੜਾ ਤੁਹਾਡਾ
ਮੁੱਦਾ ਹੈ ਉਹ ਇੰਡਸ ਵਾਟਰ ਟ੍ਰੀਟੀ ਦੇ ਹਵਾਲੇ ਨਾਲ। ਡਾਕਟਰ ਸਾਹਿਬ ਨੇ ਬੜੀ ਇੰਪੋਰਟੈਂਟ ਗੱਲ ਕੀਤੀ ਕਿ ਦੋ ਵੱਡੀਆਂ ਜੰਗਾਂ ਅਤੇ ਇੱਕ ਛੋਟੀ ਜੰਗ ਜੀ ਸਰਵਾਈਵ ਕਰ ਗਈ ਹੈ ਟ੍ਰੀਟੀ, ਔਰ ਵਾਟਰ ਦਾ ਜਿਹੜਾ ਮਸਲਾ ਹੈਗਾ, ਵਾਟਰ ਤੋਂ ਬਗੈਰ ਕੋਈ ਵੀ ਜੀ ਜਿਹੜਾ ਹੈਗਾ, ਸਿਰਫ ਹਿਊਮਨ ਬੀਂਗ ਹੀ ਨਹੀਂ ਕੋਈ ਵੀ ਸੋਲ, ਉਹ ਸਰਵਾਈਵ ਨਹੀਂ ਕਰ ਸਕਦਾ ਹੈਗਾ। ਯੂਨਾਈਟਿਡ ਨੇਸ਼ਨਸ ਦਾ ਜਿਹੜਾ ਲੇਟ 50s ਦੇ ਵਿੱਚ ਦੋਵੇਂ ਮੁਲਕਾਂ ਨੂੰ ਜਿਹੜਾ ਇਹ ਕਹਿਣਾ ਹੈਗਾ ਸੀ ਕਿ ਬਈ ਤੁਸੀਂ ਕਿਸੇ ਟ੍ਰੀਟੀ ਦੇ ਉੱਤੇ ਪਹੁੰਚੋ, ਅਤੇ ਉਹ ਸਿਚੁਏਸ਼ਨ ਜਿਹੜੀ ਬਣੀ, ਅਸੀਂ ਉਹ ਡਾਕਟਰ ਸਾਹਿਬ ਕੋਲ ਜ਼ਰੂਰ ਸਿੱਖਾਂਗੇ ਅੱਜ ਕਿ ਉਹ ਟ੍ਰੀਟੀ ਇਸ ਵੇਲੇ ਕਿਸ ਪੋਜੀਸ਼ਨ ਵਿੱਚ, ਜਦੋਂ ਕਿ ਮੋਦੀ ਸਾਹਿਬ ਨੇ ਜਦੋਂ ਉਰੀ ਦਾ ਮਸਲਾ ਹੋਇਆ ਅਤੇ ਉਹਨਾਂ ਨੇ ਇੱਕ ਸਟੇਟਮੈਂਟ ਦਿੱਤੀ ਕਿ ਅਸੀਂ ਪਾਕਿਸਤਾਨ ਦਾ ਪਾਣੀ ਬੰਦ ਕਰ ਦਾਂਗੇ, ਟ੍ਰੀਟੀ ਮੈਟਰ ਨਹੀਂ ਕਰਦੀ। ਮੈਂ ਉਹਦੇ 'ਚ ਮੋਦੀ ਸਾਹਿਬ ਨੂੰ ਕੋਈ ਬਲੇਮ ਨਹੀਂ ਕਰਦਾ ਗਾ, ਅਨਫੋਰਚੁਨੇਟਲੀ ਸਰਕਮਸਟਾਂਸਿਸ ਹੀ ਇੰਨੇ ਕੁ ਕ੍ਰਿਟੀਕਲ ਨੇ ਕਿ ਉਹ ਕੋਈ ਵੀ ਲੀਡਰ ਕਿਸੇ ਪਾਸੇ ਦਾ, ਜਦੋਂ ਕੀ ਕਹਿੰਦੇ ਨੇ ਕਿ ਪਿਆਰ ਅਤੇ ਜੰਗ 'ਚ ਫਿਰ ਹਰ ਚੀਜ਼ ਜਾਇਜ਼ ਹੁੰਦੀ ਹੈ। ਉਹਦੇ ਪਿੱਛੇ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਚੱਲ ਰਹੀਆਂ ਹੁੰਦੀਆਂ ਜੀ, ਉਸ ਸਮੇਂ ਦੀ ਉੱਥੇ ਇਲੈਕਸ਼ਨ ਕਈ ਕੁਝ, ਬਹੁਤ ਚੀਜ਼ਾਂ ਨੂੰ ਧਿਆਨ 'ਚ ਰੱਖ ਕੇ ਸਾਡੇ ਪੋਲੀਟੀਸ਼ੀਅਨ ਜਿਹੜੇ ਨੇ ਉਹ ਕੰਮ ਕਰਦੇ ਨੇ, ਉਹਨਾਂ ਵਾਸਤੇ ਸ਼ਾਇਦ ਉਸ ਸਮੇਂ ਸ਼ਾਇਦ ਦੇਸ਼ ਦੇ ਹਿੱਤ ਨਾਲੋਂ ਜ਼ਿਆਦਾ ਉਹਨਾਂ ਦੇ ਪਾਰਟੀ ਦੇ ਹਿੱਤ ਵੀ ਸਾਹਮਣੇ ਹੁੰਦੇ ਨੇ। ਮੈਨੂੰ ਲੱਗਦਾ ਕਿ ਜਦੋਂ ਪੰਜਾਬ ਦੀ ਇਲੈਕਸ਼ਨ 'ਚ ਮੋਦੀ ਸਾਹਿਬ ਆਏ ਸੀਗੇ, ਇਲੈਕਸ਼ਨ ਨੈਸ਼ਨਲ ਇਲੈਕਸ਼ਨ ਦੀ ਵੇਲੇ ਦੀ ਗੱਲ ਆ, ਉਦੋਂ ਵੀ ਉਹਨਾਂ ਨੇ ਪੰਜਾਬੀਆਂ ਨੂੰ ਇਹ ਕਿਹਾ ਸੀ ਤੁਸੀਂ ਫਿਕਰ ਨਾ ਕਰੋ, ਅਸੀਂ ਤੁਹਾਨੂੰ ਜਿਹੜਾ ਇੰਡਸ ਟ੍ਰੀਟੀ ਨੂੰ ਰੱਦ ਕਰਕੇ ਪਾਣੀ ਡਾਇਵਰਟ ਕਰਕੇ ਪੰਜਾਬ ਨੂੰ ਪੂਰਾ ਖੁਸ਼ਹਾਲ ਕਰ ਦਿਆਂਗੇ, ਅਤੇ ਲੋਕ ਇੰਨੇ ਨਾਲ ਖੁਸ਼ ਹੋ ਜਾਂਦੇ ਆ। ਕਰਨਾ ਕਿਸੇ ਨੇ ਨਹੀਂ ਹੁੰਦਾ, ਉਹ ਤਾਂ ਇੱਕ ਤਰੀਕਾ ਹੈ ਉਹਨਾਂ ਦਾ ਲੋਕਾਂ ਨੂੰ ਆਪਣੇ ਲੋਕਾਂ ਨੂੰ ਖੁਸ਼ ਕਰਕੇ ਕੁਛ ਨਾ ਕੁਛ ਇਸ ਤਰ੍ਹਾਂ ਦੀ ਫੇਵਰ ਲੈਣ ਦਾ। ਸੋ ਡਾਕਟਰ ਸਾਹਿਬ, ਆਪਾਂ ਜੇ ਦੁਬਾਰਾ ਆਪਾਂ ਸ਼ੁਰੂਆਤ 'ਤੇ ਜਾਈਏ ਇੰਡਸ ਟ੍ਰੀਟੀ ਦੀ, ਮੈਂ ਅੱਜ ਦੇਖ ਰਿਹਾ ਸੀਗਾ ਕਿ ਮੈਨੂੰ ਪਤਾ ਸੀ ਅੱਜ ਆਪਾਂ ਪ੍ਰੋਗਰਾਮ ਕਰਨਾ ਹੈ, ਬ੍ਰਿਟਿਸ਼ ਨੇ ਜਦੋਂ ਇੰਡੀਆ ਛੱਡਿਆ ਅਤੇ ਉਸ ਤੋਂ ਬਾਅਦ ਫੌਰੀ ਤੌਰ 'ਤੇ ਕਸ਼ਮੀਰ ਵਾਲੇ ਇਸ਼ੂ ਦੇ ਉੱਤੇ ਬੜੀ ਇੱਕ ਕਿਸਮ ਦੀ ਖਿੱਚੋਤਾਣ ਬਣੀ ਹੋਈ ਸੀਗੀ, ਉਹਨਾਂ ਦਿਨਾਂ ਦੇ ਵਿੱਚ ਇੱਕ ਰਾਈਟਰ US ਤੋਂ ਜਾਂਦਾ ਜੀ ਉੱਥੇ, ਤੁਸੀਂ ਤਾਂ ਜ਼ਰੂਰ ਇੱਥੇ ਕੰਮ ਕੀਤਾ ਹੋਏਗਾ, ਉਹ ਇੱਕ ਆਰਟੀਕਲ ਲਿਖਦਾ ਉੱਥੇ ਜਾਣ ਤੋਂ ਬਾਅਦ, ਅਤੇ ਆਰਟੀਕਲ ਉਹਦੇ ਵਿੱਚੋਂ ਜਿਹੜਾ ਉਹਦਾ ਮੈਗਜ਼ੀਨ ਹੈ ਫਿਰ ਉਹਨੂੰ ਉਹ ਸਪੋਂਸਰ ਕਰਦਾ ਕਿ ਤੂੰ ਉੱਥੇ ਜਾ ਕੇ ਗਰਾਊਂਡ 'ਤੇ ਦੇਖ ਕੇ ਪੋਜੀਸ਼ਨ ਕੀ ਆ। ਉਹਨੇ ਜਦੋਂ ਜਾ ਕੇ ਉੱਥੇ ਸਾਰਾ ਕੁਝ ਵੇਖਿਆ ਅਤੇ ਉਹਨੇ ਆ ਕੇ ਆਰਟੀਕਲ ਦੁਬਾਰਾ ਲਿਖੇ, ਉਹ US ਤੋਂ ਗਿਆ ਜੀ, ਵੈਸੇ ਬ੍ਰਿਟਿਸ਼ ਦੇ ਨਹੀਂ ਸੀਗੇ, US ਤੋਂ, ਅਤੇ ਉਹਦੇ ਵਿੱਚ ਉਹਨਾਂ ਨੇ ਇਹ ਕਿਹਾ ਕਿ ਜਿਹੜੀ ਬੜੀ ਉੱਥੇ ਖਤਰਨਾਕ ਪੋਜੀਸ਼ਨ ਬਣੀ ਹੋਈ ਆ ਕਸ਼ਮੀਰ ਇਸ਼ੂ ਨੂੰ ਲੈ ਕੇ, ਇਸ ਕਰਕੇ ਇਹਨਾਂ ਹਾਲਾਤਾਂ ਦੇ ਵਿੱਚ ਮੇਰਾ ਕੋਈ ਰੋਲ ਉੱਥੇ ਜ਼ਿਆਦਾ ਪੋਜ਼ੀਟਿਵ ਨਹੀਂ ਹੋ ਸਕਦਾ, ਇਹਦੇ ਲਈ ਬੈਟਰ ਆ ਕਿ ਕੋਈ, ਉਹਨੇ ਸੁਜੈਸਟ ਹੀ ਕੀਤਾ ਸੀ ਰਾਦਰ ਕਿ ਵਰਲਡ ਬੈਂਕ 'ਚ ਆਪਣੀ ਜਿਹੜਾ ਉਹ ਆਪਣਾ ਗੁੱਡ ਆਫਿਸ ਜਿਹੜਾ ਉਹਨੂੰ ਯੂਜ਼ ਕਰੇ, ਅਤੇ ਉਹਨੂੰ ਲੈ ਕੇ ਫਿਰ ਵਰਲਡ ਬੈਂਕ ਦੀ ਇੰਟਰੀ ਹੋਈ। ਇਹ ਥੋੜ੍ਹਾ ਜਿਹਾ ਸਾਨੂੰ ਡਿਟੇਲ 'ਚ ਸਮਝਾਓ ਕਿ ਵਰਲਡ ਬੈਂਕ ਦਾ ਰੋਲ ਕੀ ਸੀਗਾ, ਵਰਲਡ ਬੈਂਕ ਨੇ, ਕਿਉਂਕਿ ਇੰਡੀਆ ਹਮੇਸ਼ਾ ਅੱਜ ਵੀ ਇਹ ਗੱਲ ਕਹਿੰਦਾ ਅਤੇ ਉਦੋਂ ਵੀ ਇਹਨੇ ਗੱਲ ਸਟੈਂਡ ਇਹੀ ਸੀ ਇੰਡੀਆ ਦਾ ਕਿ ਅਸੀਂ ਤੀਜੀ ਧਿਰ ਨੂੰ ਨਹੀਂ ਪਾਉਣਾ, ਬਾਈਲੈਟਰਲ ਗੱਲ ਕਰਾਂਗੇ, ਉਸ ਸਮੇਂ ਵੀ ਇਹ ਸਟੈਂਡ ਸੀਗਾ, ਪਰ ਬਾਅਦ ਵਿੱਚ ਵਰਲਡ ਬੈਂਕ ਨੂੰ ਉਹਨਾਂ ਨੇ ਅਸੈਪਟ ਕੀਤਾ ਅਤੇ ਬੜੇ ਵਧੀਆ ਤਰੀਕੇ ਨਾਲ ਇਹ ਜਿਹੜੀ ਆ ਟ੍ਰੀਟੀ ਇਹ ਨਿਪਰੇ ਚੜ੍ਹੀ। ਇਹਦੀ ਥੋੜ੍ਹੀ ਜਿਹੀ ਬੈਕਗ੍ਰਾਊਂਡ ਸਾਨੂੰ ਦੱਸੋ। ਵਰਲਡ ਬੈਂਕ ਨੂੰ ਨਾ ਤੁਸੀਂ ਤੀਜੀ ਧਿਰ ਨਹੀਂ ਸਮਝ ਸਕਦੇ, ਹਾਂਜੀ, ਕਿ ਵਰਲਡ ਬੈਂਕ ਜਿਹੜਾ ਵਰਲਡ ਇੰਸਟੀਟਿਊਸ਼ਨ ਹੈ ਜਿਹਦੇ 'ਚ ਵਰਲਡ ਦੇ ਸਾਰੇ ਕੰਟਰੀ ਆਲਮੋਸਟਲੀ ਮੈਂ, ਪਾਕਿਸਤਾਨ ਵੀ ਮੈਂਬਰ ਹੈ, ਇੰਡੀਆ ਵੀ ਮੈਂਬਰ ਹੈਗਾ, ਅਤੇ ਇਹ ਸੰਸਥਾ ਪੋਲੀਟੀਕਲ ਨਹੀਂ ਹੈ। ਇਹਦੇ ਬਾਰੇ ਬੇਸ਼ੱਕ ਇਹਦੇ ਬਾਇਸਿਸ ਪੋਲੀਟੀਕਲ ਹੋ ਸਕਦੇ ਨੇ, ਲੇਕਿਨ ਬਾਈ ਐਂਡ ਲਾਰਜ ਇਹ ਟੈਕਨੀਕਲ ਤਰ੍ਹਾਂ ਦੀ ਇੰਸਟੀਟਿਊਸ਼ਨ ਜਾਣੀ ਜਾਂਦੀ ਹੈ। ਵਰਲਡ ਬੈਂਕ ਦਾ ਜਿਹੜਾ ਓਰੀਜਨਲ ਨਾਂ ਹੈ ਇੰਟਰਨੈਸ਼ਨਲ ਬੈਂਕ ਫਾਰ ਰੀਕਨਸਟਰਕਸ਼ਨ ਐਂਡ ਡਿਵੈਲਪਮੈਂਟ, ਸੋ ਜਿਹਦਾ ਮਤਲਬ ਹੈ ਕਿ ਇਹ ਬੈਂਕ ਲਾਰਜਲੀ ਆਰਥਿਕ ਸਮਾਜਿਕ ਡਿਵੈਲਪਮੈਂਟ ਵਾਸਤੇ ਵਰਲਡ ਵਿੱਚ ਬਣਿਆ ਹੈਗਾ, ਅਤੇ ਉਸ ਸੰਦਰਭ ਦੇ ਵਿੱਚ ਜਿਹੜੀ ਵਰਲਡ ਬੈਂਕ ਦਾ ਇੱਕ ਰੋਲ ਲੋਕਾਂ ਨੂੰ ਕਰਜ਼ੇ ਦੇਣ ਤੋਂ ਇਲਾਵਾ ਕਿ ਟੈਕਨੀਕਲ ਇਨਪੁੱਟ ਦੇਣ ਦਾ ਰੋਲ ਹੈ, ਕਿ ਜਿੱਥੇ ਕਿਤੇ ਟੈਕਨੀਕਲੀ ਮੁਲਕਾਂ ਦੇ ਕੋਲ ਘਾਟ ਹੈ ਕਈਆਂ ਚੀਜ਼ਾਂ ਦੀ, ਉਹ ਇਨਪੁੱਟ ਦੇ ਕੇ ਅਤੇ ਸਮੱਸਿਆਵਾਂ ਦੇ ਹੱਲ ਵਾਸਤੇ ਕਰਦਾ, ਅਤੇ ਵਰਲਡ ਬੈਂਕ ਉਹ ਰੋਲ ਪਲੇ ਕਰ ਰਿਹਾ ਸੀਗਾ। ਸੋ ਇਸ ਕਰਕੇ ਮੈਂ ਕਹਿੰਦਾ ਕਿ ਥਰਡ ਪਾਰਟੀ ਦੀ ਇੰਟਰਵੈਂਸ਼ਨ ਨਾਲੋਂ ਇਹਨੂੰ ਉਸ ਸੰਦਰਭ ਦੇ ਵਿੱਚ ਵੇਖਣਾ ਜ਼ਰੂਰੀ ਆ। ਅਤੇ ਵਰਲਡ ਬੈਂਕ ਨੇ ਦੋਵਾਂ ਮੁਲਕਾਂ ਨੂੰ ਕਿਹਾ ਕਿ ਤੁਹਾਡੀ ਆਪਣੀ ਵਿਕਾਸ ਵਾਸਤੇ ਦੋਵਾਂ ਮੁਲਕਾਂ ਦੇ ਵਾਸਤੇ ਜ਼ਰੂਰੀ ਆ ਕਿ ਤੁਸੀਂ ਇਹ ਮਸਲਾ ਜਿਹੜਾ ਇਹਨੂੰ ਪੱਕੇ ਤੌਰ 'ਤੇ ਹੱਲ ਕਰੋ, ਪਾਣੀ ਦਾ ਮਸਲਾ, ਅਤੇ ਪਾਣੀ ਤੋਂ ਬਿਨਾਂ ਨਾ ਪੂਰਬੀ ਚੜ੍ਹਦੇ ਪੰਜਾਬ ਦੀ ਨਾ ਲਹਿੰਦੇ ਪੰਜਾਬ ਦੀ ਜਿਹੜੀ ਐਗਰੀਕਲਚਰ ਨੂੰ ਬਚਾਇਆ ਜਾ ਸਕਦਾ। ਸੋ ਇਸ ਕਰਕੇ ਇਹ ਨੈਗੋਸ਼ੀਏਸ਼ਨ 4-5 ਸਾਲ ਚੱਲੀਆਂ ਨੇ। ਉਹਦੇ 'ਚ ਦੋਵਾਂ ਮੁਲਕਾਂ ਨੂੰ ਕਿਹਾ ਗਿਆ ਕਿ ਤੁਸੀਂ ਆਪਣਾ ਦੱਸੋ ਕਿ ਤੁਹਾਡੀਆਂ ਰਿਕੁਆਇਰਮੈਂਟ ਕਿਹੋ ਜਿਹੀਆਂ ਨੇ ਪਾਣੀ ਦੀਆਂ, ਤੁਸੀਂ ਪਾਣੀ ਨੂੰ ਕਿੰਨਾ ਕੁ ਸੰਭਾਲ ਸਕਦੇ ਜੇ, ਕਿੰਨਾ ਕੁ ਵਰਤ ਸਕਦੇ ਜੇ, ਔਰ ਕਿੱਥੇ ਕਿੱਥੇ ਵਰਤੋਗੇ। ਤੋ ਹਿੰਦੁਸਤਾਨ ਨੇ ਵੀ ਆਪਣਾ ਕੇਸ ਤਿਆਰ ਕੀਤਾ, ਪਾਕਿਸਤਾਨ ਨੇ ਵੀ ਕੇਸ ਤਿਆਰ ਕੀਤਾ,
ਤਾਂ ਅਲਟੀਮੇਟਲੀ ਇਸ ਗੱਲ 'ਤੇ ਸਹਿਮਤੀ ਹੋ ਗਈ ਕਿ ਜਿਹੜੇ ਚੜ੍ਹਦੇ ਪੰਜਾਬ ਦੇ ਵਿੱਚ ਤਿੰਨ ਦਰਿਆ ਨੇ, ਸਤਲੁਜ, ਰਾਵੀ ਅਤੇ ਬਿਆਸ ਜੀ, ਇਹ ਹਿੰਦੁਸਤਾਨ ਨੂੰ ਦਿੱਤੇ ਜਾਣ, ਅਤੇ ਲਹਿੰਦੇ ਪੰਜਾਬ 'ਚ ਵਿੱਚ ਤਿੰਨ ਦਰਿਆ ਜਿਹੜੇ ਨੇ ਜੇਹਲਮ, ਚਨਾਬ ਅਤੇ ਸਿੰਧ ਜਿਹੜਾ ਉਹ ਲਹਿੰਦੇ ਪੰਜਾਬ ਨੂੰ ਦਿੱਤੇ ਜਾਣ। ਅਤੇ ਇਹ ਇਸ ਕਰਕੇ ਜਿਹੜਾ ਹੈਗਾ ਸਹਿਮਤੀ ਬਣਾ ਕੇ ਅਤੇ ਇੱਕ ਟ੍ਰੀਟੀ ਜਿਹੜੀ ਆ ਉਹ ਸਾਈਨ ਕੀਤੀ ਗਈ। ਮੈਂ ਤੁਹਾਨੂੰ ਇੱਕ ਹੋਰ ਇਸ ਰੀਜਨ ਦੇ ਹਿਸਾਬ ਨਾਲ ਗੱਲ ਕਹਿਣੀ ਚਾਹੁੰਦਾ ਕਿ ਚਾਈਨਾ ਇੱਕ ਵਾਹਦ ਐਸਾ ਮੁਲਕ ਹੈ ਕਿ ਜੋ ਆਪਣੇ ਜਿਹੜੇ ਛੋਟੇ ਮੁਲਕ ਨੇ ਉਹਨਾਂ ਨਾਲ ਕਿਸੇ ਨਾ ਕੋਈ ਪਾਣੀ ਦੀ ਟ੍ਰੀਟੀ ਨਹੀਂ ਕਰਦਾ, ਭਾਵੇਂ ਮੇਕਾਂਗ ਡੈਲਟਾ ਵਾਲੀ ਗੱਲ ਹੋਵੇ ਜਿਹ 'ਚ ਕਈ ਦੇਸ਼ ਇਨਵੋਲਵਡ ਨੇ, ਕੰਬੋਚੀਆ ਹੈ, ਵੀਤਨਾਮ ਹੈ ਔਰ ਬਰਮਾ ਹੈ, ਇਹਨਾਂ ਦੇ ਵਿੱਚੋਂ ਥਾਈਲੈਂਡ ਹੈ, ਇਹਨਾਂ 'ਚੋਂ ਦਰਿਆ ਪਾਸ ਕਰਦਾ ਹੈ। ਔਰ ਇਸੇ ਤਰ੍ਹਾਂ ਹੀ ਜਿਹੜਾ ਬ੍ਰਹਮਪੁੱਤਰ ਦਰਿਆ ਹੈ ਇਹਨਾਂ 'ਤੇ ਬੰਨ ਬਣਾਈ ਜਾ ਰਿਹਾ ਲੇਕਿਨ ਟ੍ਰੀਟੀ ਦੀ ਗੱਲ ਨਹੀਂ ਕਰਦਾ। ਇਸੇ ਤਰ੍ਹਾਂ ਕਦੀ ਕਈ ਵਾਰੀ ਕਿਹਾ ਜਾਂਦਾ ਕਿ ਉਹ ਜਿਹੜੀ ਮਾਨਸਰੋਵਰ ਲੇਕ ਹੈ ਜਿਹ 'ਚੋਂ ਸਤਲੁਜ ਦਰਿਆ ਨਿਕਲਦਾ ਅਤੇ ਇੰਡਸ ਦਰਿਆ ਨਿਕਲਦਾ, ਉਹਦਾ ਪਾਣੀ ਵੀ ਡਿਵਰਟ ਕਰਨ ਦੀ ਕੋਸ਼ਿਸ਼ ਕਰ ਰਿਹਾ ਲੇਕਿਨ ਟ੍ਰੀਟੀ ਨਹੀਂ ਕਰਦਾ, ਸਿਰਫ ਇੱਕ ਰਸ਼ੀਆ ਨਾਲ ਉਹਦੀ ਟ੍ਰੀਟੀ ਹੈ। ਇਸੇ ਤਰ੍ਹਾਂ ਸੈਂਟਰਲ ਏਸ਼ੀਆ ਦੇ ਜਿੰਨੇ ਮੁਲਕ ਨੇ ਉਹ ਟ੍ਰੀਟੀ ਨਾ ਕਰਨ ਕਰਕੇ ਆਪਸ ਵਿੱਚ ਝਗੜੀ ਜਾ ਰਹੇ ਨੇ। ਮੈਂ ਇਸ ਕਰਕੇ ਕ੍ਰੈਡਿਟ ਦੇਣਾ ਚਾਹੁੰਦਾ ਦੋਵਾਂ ਮੁਲਕਾਂ ਨੂੰ ਕਿ ਬਾਵਜੂਦ ਇੰਨੀ ਟੈਨਸ਼ਨ ਦੇ, ਲੜਾਈਆਂ ਦੇ, ਇਹਨਾਂ ਨੇ ਇੱਕ ਬੜੀ ਕਾਮਯਾਬ ਟ੍ਰੀਟੀ ਕੀਤੀ ਔਰ ਸਾਊਥ ਏਸ਼ੀਆ 'ਚ ਮਿਸਾਲ ਪੈਦਾ ਕੀਤੀ ਕਿ ਪਾਣੀ ਦਾ ਜਿਹੜਾ ਮਸਲਾ ਹੈ ਉਹਨੂੰ ਇੱਕ ਸਮਝੌਤੇ ਨਾਲ ਹੱਲ ਕੀਤਾ ਜਾ ਸਕਦਾ। ਔਰ ਇਹ ਟ੍ਰੀਟੀ ਜਿਹੜੀ ਹੈ ਉਹਦੇ 'ਚ ਪਾਸ ਕਰਨ 'ਚ ਇੰਨੀ ਵਰਲਡ ਬੈਂਕ ਨੇ ਰੋਲ ਪਲੇ ਕੀਤਾ, ਹਿੰਦੁਸਤਾਨ ਨੂੰ ਮਨਾਇਆ ਕਿ ਤੁਸੀਂ ਕਿੰਨੇ ਲੱਖ ਜਿਹੜੇ ਪਾਉਂਡ ਨੇ ਪਾਕਿਸਤਾਨ ਨੂੰ ਦਿਓ, ਨਾਲ ਉਹਨਾਂ ਨੇ ਕਮਿਟ ਕੀਤਾ ਕਿ ਕਿੰਨੇ ਲੱਖ ਡਾਲਰ ਜਿਹੜੇ ਆ ਉਹ ਵਰਲਡ ਬੈਂਕ ਪਾਕਿਸਤਾਨ ਨੂੰ ਲੋਨ ਦੇਵੇਗਾ ਤਾਂ ਕਿ ਨਹਿਰਾਂ ਦਾ ਰੀਡਿਜ਼ਾਈਨ ਕਰਕੇ ਸਿਸਟਮ ਨੂੰ ਪਲੇਸ 'ਤੇ ਰੱਖਿਆ ਜਾਏ ਔਰ ਨਾ ਪਾਕਿਸਤਾਨ ਦੀ ਐਗਰੀਕਲਚਰ ਪੰਜਾਬ ਦੀ ਸਫ਼ਰ ਕਰੇ ਨਾ ਹਿੰਦੁਸਤਾਨ ਦੀ ਐਗਰੀਕਲਚਰ ਸਫ਼ਰ ਕਰੇ। ਸੋ ਇਹ ਜਿਹੜੀ ਮਿਸਾਲ ਹੈ ਟ੍ਰੀਟੀ ਕਰਕੇ ਮਸਲਿਆਂ ਨੂੰ ਹੱਲ ਕਰਨ ਦੀ, ਮੈਂ ਸਮਝਦਾ ਕਿ ਆਉਣ ਵਾਲੇ ਸਮੇਂ 'ਚ ਹਿੰਦੁਸਤਾਨ ਅਤੇ ਪਾਕਿਸਤਾਨ ਦੇ ਵਿੱਚ ਬੁਨਿਆਦੀ ਤੌਰ 'ਤੇ ਰਿਸ਼ਤਿਆਂ ਨੂੰ ਠੀਕ ਕਰਨ ਦੀ ਬੈਸਟ ਐਗਜ਼ਾਮਪਲ ਹੋ ਸਕਦੀ ਆ। ਜਿੱਥੋਂ ਤੱਕ ਮੋਦੀ ਸਾਹਿਬ ਦਾ ਮਸਲਾ ਉਠਾਇਆ ਕਿ ਤੁਸੀਂ ਉਹਨਾਂ ਨੇ ਕਿਹਾ, ਉਹ ਮੈਂ ਸਮਝਦਾ ਕਿ ਇੱਕ ਪ੍ਰੋਵੋਕੇਸ਼ਨ ਦੀ ਸਿਚੁਏਸ਼ਨ 'ਚ ਦਿੱਤਾ ਹੋਇਆ ਬਿਆਨ ਹੈ। ਇੱਕ ਤਾਂ ਜਿਹੜੇ ਦਰਿਆ ਪਾਕਿਸਤਾਨ ਨੂੰ ਅਲਾਟ ਕੀਤੇ ਨੇ ਉਹਦੇ 'ਚ ਕੋਈ ਟੈਕਨੀਕਲੀ ਅੱਜ ਦੇ ਸਮੇਂ 'ਚ ਇਹ ਸੰਭਵ ਨਹੀਂ ਕਿ ਉਹਨਾਂ ਦਾ ਪਾਣੀ ਇੱਧਰ ਨੂੰ ਡਿਵਰਟ ਕੀਤਾ ਜਾ ਸਕੇ। ਸਿੰਧ ਦਾ ਪਾਣੀ ਨਹੀਂ ਡਿਵਰਟ ਕੀਤਾ ਜਾ ਸਕਦਾ, ਦੂਜਿਆਂ ਦੋ ਦਰਿਆਵਾਂ ਦਾ ਪਾਣੀ ਇੱਧਰ ਡਿਵਰਟ ਨਹੀਂ ਕੀਤਾ ਜਾ ਸਕਦਾ। ਸੋ ਜੇ ਕਰਨਾ ਤਾਂ ਕਈ ਸਾਲ ਲੱਗਣਗੇ। ਸੋ ਇਸ ਕਰਕੇ ਉਹ ਇੱਕ ਪ੍ਰੋਵੋਕੇਸ਼ਨ ਦੇ ਵਿੱਚ ਦਿੱਤਾ ਬਿਆਨ ਹੈ। ਉਸ ਤੋਂ ਬਾਅਦ ਜਦੋਂ ਇਹ ਕੁਛ ਡੈਮਾਂ ਦੇ ਕਰਕੇ ਪਾਕਿਸਤਾਨ ਅਤੇ ਹਿੰਦੁਸਤਾਨ ਦੇ ਵਿੱਚ ਮਤਭੇਦ ਸੀਗੇ ਅਤੇ ਕੇਸ ਇੰਟਰਨੈਸ਼ਨਲ ਕੋਰਟ ਆਫ ਜਸਟਿਸ ਨੇ ਸੈਟਲ ਕੀਤਾ ਅਤੇ ਦੋਵਾਂ ਮੁਲਕਾਂ ਨੇ ਕਿਹਾ ਕਿ ਸਾਨੂੰ ਮਨਜ਼ੂਰ ਆ ਜਿਹੜੀ ਜਸਟਿਸ ਦਾ ਕੋਰਟ ਆਫ ਜਸਟਿਸ ਦਾ ਫੈਸਲਾ ਹੈਗਾ। ਸੋ ਇਹ ਬੁਨਿਆਦੀ ਤੌਰ 'ਤੇ ਦੋਵੇਂ ਮੁਲਕ ਜਿਹੜੇ ਨੇ ਉਹ ਇਸ ਗੱਲ ਨੂੰ ਮੰਨਦੇ ਨੇ ਕਿ ਜੇ ਸਾਡੇ 'ਚ ਡਿਸਪਿਊਟ ਹੋਏ ਤਾਂ ਇੰਟਰਨੈਸ਼ਨਲ ਕੋਰਟ ਆਫ ਜਸਟਿਸ ਜਾ ਕੇ ਅਸੀਂ ਉਹਦੇ ਤੋਂ ਫੈਸਲਾ ਲੈ ਸਕਦੇ ਹਾਂ। ਸੋ ਇਹ ਟ੍ਰੀਟੀ ਦੀ ਸਟਰੈਂਥ ਹੈ ਮੇਰੇ ਹਿਸਾਬ ਨਾਲ। ਗੁਰੂ ਸਾਹਿਬ ਜਿਹੜੀ ਪ੍ਰੋਵੋਕੇਸ਼ਨ ਦੀ ਗੱਲ ਕਰ ਰਹੇ ਮੋਦੀ ਸਾਹਿਬ ਵਾਲੀ, ਜਦੋਂ ਉੜੀ ਵਾਲੀ ਘਟਨਾ ਹੋਈ ਤਾਂ ਮੋਦੀ ਸਾਹਿਬ ਦਾ ਇਹ ਬਿਆਨ ਆਇਆ ਅਤੇ ਫੌਰੀ ਤੌਰ 'ਤੇ ਪਾਕਿਸਤਾਨ ਨੇ ਵੀ ਰਿਐਕਟ ਕੀਤਾ ਸੀਗਾ ਕਿ ਜਿਹੜਾ ਸਿੰਧ ਦਰਿਆ ਜਿਹੜਾ ਇੰਡਸ ਦੀ ਗੱਲ ਕਰ ਰਹੇ ਹਾਂ ਉਹਦਾ ਬੇਸਨ ਸਟਾਰਟ ਹੁੰਦਾ ਤਿੱਬਤ ਤੋਂ ਅਤੇ ਫਿਰ ਚਾਈਨਾ ਸਾਡੀ ਫਰੈਂਡਸ਼ਿਪ ਆ ਅਤੇ ਅਸੀਂ ਫਿਰ ਉੱਥੋਂ ਬੰਦ ਕਰ ਲਵਾਂਗੇ ਤੁਹਾਡਾ ਪਾਣੀ ਜਿਹੜਾ ਥੋੜ੍ਹਾ ਬਹੁਤ ਤੁਸੀਂ ਅੱਗੇ ਬਣਾ ਰਹੇ ਹੋ ਉਹ ਵੀ ਕਰ ਦੇਵਾਂਗੇ। ਯਾਨੀ ਕਿ ਮੈਨੂੰ ਕਿਤੇ ਕਿਤੇ ਲੱਗਦਾ ਹੈ ਕਿ ਚਾਈਨਾ ਅਤੇ ਭਾਰਤ ਅਤੇ ਉਹਦੇ ਜਿਹੜੇ ਤਿਕੋਨੇ ਸੰਬੰਧ ਹੈ ਨਾ ਸਾਡੇ ਜੀ, ਉਹ ਵੀ ਸਾਡੀਆਂ ਸਮੱਸਿਆਵਾਂ ਦਾ ਕਿਤੇ ਨਾ ਕਿਤੇ, ਜਿੱਦਾਂ ਡਾਕਟਰ ਸਾਹਿਬ ਨੇ ਇਸ਼ਾਰਾ ਵੀ ਕੀਤਾ ਹੈ ਕਿ ਉਹ ਕਾਰਨ ਬਣਦੇ ਨੇ, ਹਾਲਾਂਕਿ ਜਿਹੜੀ ਭਾਵਨਾਤਮਕ ਏਕਤਾ ਸਾਡੀ ਆ, ਜਿੱਦਾਂ ਦੀ ਸਾਡੀ ਸਾਂਝ ਆ, ਉਹ ਸ਼ਾਇਦ ਚਾਈਨਾ ਨਾਲ ਉਸ ਪੱਧਰ ਦੀ ਸਾਡੀ ਸ਼ਾਇਦ ਉਹ ਸੱਭਿਆਚਾਰਕ ਸਾਂਝ ਵੀ ਨਹੀਂ ਹੈ, ਬਣ ਵੀ ਨਹੀਂ ਸਕਦੀ ਕਿਉਂਕਿ ਕਲਚਰ ਸੀ ਬਿਲਕੁਲ ਡਿਫਰੈਂਟ ਹੈਗਾ। ਅਨਫੋਰਚੂਨੇਟਲੀ ਜਿਹੜੇ ਪੋਲੀਟੀਕਲ ਇੰਟਰਨੈਸ਼ਨਲ ਸਿਨੈਰੀਓ ਜਾਂ ਜਿਹੜਾ ਰੀਜਨਲ ਪੋਲੀਟੀਕਲ ਸਿਨੈਰੀਓ ਉਹਦੇ ਵਿੱਚ ਹੈਗਾ ਕਿ ਪਾਕਿਸਤਾਨ ਚਾਈਨਾ ਨੂੰ ਆਪਣਾ ਇੱਕ ਅਲਾਇੰਸ ਬਣਾ ਲੈਣ, ਇਹ ਸਮਝਦੇ ਹੋਏ ਕਿ ਸ਼ਾਇਦ ਚਾਈਨਾ ਦੇ ਇੰਡੀਆ ਦੇ ਨਾਲ ਕੁਛ ਇਸ਼ੂਜ਼ ਦੇ ਉੱਤੇ ਕੋਲਡ ਰਿਲੇਸ਼ਨਸ ਨੇ, ਇਹ ਤਾਂ ਪੋਲੀਟੀਕਲ ਜਿਹੜੇ ਨੇ ਨਾ ਗਿੰਬਿਕਸ ਚੱਲਦੇ ਨੇ। ਲੇਕਿਨ ਜਿਹੜੀ ਡਾਕਟਰ ਸਾਹਿਬ ਨੇ ਪਿੱਛੇ ਗੱਲ ਕਹੀ ਕਿ ਇਹਨਾਂ ਨੇ ਕਿਹਾ ਕਿ ਗੱਲ ਹੈਗੀ ਹੈ ਕਿ ਜਿਹੜੇ ਦੋਵੇਂ ਕੰਟਰੀ ਨੇ ਉਹਨਾਂ ਨੂੰ ਇੱਕ ਦੂਜੇ ਦੇ ਨਾਲ ਚੱਲਣਾ ਹੋਵੇਗਾ। ਔਰ ਮੈਂ ਇਹਨਾਂ ਨੇ ਕਿਹਾ ਕਿ ਮੈਂ ਕ੍ਰੈਡਿਟ ਦੇਣਾ ਕਿ ਇੰਨੇ ਮੁਸ਼ਕਲ ਹਾਲਾਤ ਦੇ ਬਾਵਜੂਦ ਟ੍ਰੀਟੀ ਚੱਲ ਰਹੀ। ਅਤੇ ਮੈਂ ਡਾਕਟਰ ਸਾਹਿਬ ਅਸੀਂ ਤੁਹਾਡੇ ਕੋਲ ਜਾਣਨਾ ਚਾਹੁੰਦੇ ਕਿ ਤੁਹਾਨੂੰ ਫਿਊਚਰ ਕੀ ਨਜ਼ਰ ਆ ਰਿਹਾ ਇਸ ਟ੍ਰੀਟੀ ਦਾ? ਗੱਲ ਇਹ ਆ ਕਿ ਹੁਣ ਸਾਰੀ ਦੁਨੀਆ ਦੇ ਵਿੱਚ ਜਿਹੜੀ ਕਲਾਈਮੇਟ ਚੇਂਜ ਜਿਹੜੀ ਆ ਉਹਨੂੰ ਲੈ ਕੇ ਬੜੀ ਚਿੰਤਾ ਦਾ ਵਿਸ਼ਾ ਬਣਿਆ ਕਿ ਜੇ 1% ਟੈਂਪਰੇਚਰ ਵੱਧ ਗਿਆ ਪਿਛਲੀ ਸਦੀ ਦੇ ਨਾਲੋਂ ਹੁਣ, ਤਾਂ ਉਹਦੇ ਨਾਲ ਕਾਫੀ ਜ਼ਿਆਦਾ
ਛੋਟੇ ਮੁਲਕ ਜਿਹੜੇ ਨੇ ਜਿਵੇਂ ਬੰਗਲਾਦੇਸ਼ ਬਾਰੇ ਆ ਇਹ ਸਮੁੰਦਰ ਦੇ ਵਿੱਚ ਡੁੱਬ ਜਾਣਗੇ ਅਤੇ ਸਾਡਾ ਜਿਹੜਾ ਖਿੱਤਾ ਹੈ ਜਿਹ 'ਚ ਸਾਰੇ ਦਾ ਸਾਰਾ ਪਾਕਿਸਤਾਨ ਅਤੇ ਨਾਰਥ ਹੀ ਵੈਸਟ ਇੰਡੀਆ ਜਿਹੜਾ ਉਹਦੇ 'ਚ ਜਿਹੜੀ ਵੀਟ ਦੀ ਪ੍ਰੋਡਕਸ਼ਨ ਹੈ ਉਹ 10-15% ਫਾਲ ਕਰ ਸਕਦੀ ਹੈ ਜੇ ਅਸੀਂ ਕੋਈ ਠੀਕ ਸਟੈਪ ਨਾ ਚੁੱਕੇ ਅਤੇ ਮੈਂ ਸਮਝਦਾ ਕਿ ਇਨਵਾਇਰਮੈਂਟ ਦਾ ਮੁੱਦਾ ਐਸਾ ਹੈ ਕਿ ਜਿਹਨੂੰ ਨਾ ਪਾਕਿਸਤਾਨ ਇਕੱਲਿਆਂ ਸੈਟਲ ਕਰ ਸਕਦਾ ਨਾ ਹਿੰਦੁਸਤਾਨ ਇਕੱਲਿਆਂ ਸੈਟਲ ਕਰ ਸਕਦਾ ਇਸ ਕਰਕੇ ਸਾਡੇ ਜਿਹੜੇ ਫਿਊਚਰ ਦੇ ਵਿੱਚ ਕੋਆਪਰੇਸ਼ਨ ਇਸ ਕਰਕੇ ਵੀ ਬਹੁਤ ਜ਼ਰੂਰੀ ਆ ਕਿ ਜੇ ਅਸੀਂ ਕਲਾਈਮੇਟ ਦੇ ਜਿਹੜੇ ਬੁਰੇ ਅਸਰ ਨੇ ਉਹਨਾਂ ਤੋਂ ਬਚਣਾ ਹੈ ਤਾਂ ਅਸੀਂ ਰਲ ਕੇ ਕੰਮ ਕਰੀਏ ਮੈਂ ਤੁਹਾਨੂੰ ਮਿਸਾਲ ਦੇਣੀ ਚਾਹੁੰਦਾ ਕਿ ਜਦੋਂ ਅਸੀਂ ਪਰਾਲੀ ਸਾੜਦੇ ਹਾਂ ਜਾਂ ਅਸੀਂ ਕਣਕ ਦਾ ਨਾੜ ਸਾੜਦੇ ਹਾਂ ਤਾਂ ਹਵਾ ਦੇ ਮੂਵਮੈਂਟ ਨੂੰ ਕੋਈ ਰੋਕ ਸਕਦਾ ਜੇ ਪੁਰਾ ਚੱਲੇਗਾ ਤਾਂ ਸਾਡਾ ਧੂੰਆਂ ਤੁਹਾਡੇ ਵੱਲ ਨੂੰ ਚੱਲੇਗਾ ਜੇ ਪੱਛੋਂ ਚੱਲੇਗੀ ਤਾਂ ਪਾਕਿਸਤਾਨ ਦਾ ਧੂੰਆਂ ਸਾਡੇ ਵੱਲ ਨੂੰ ਆਏਗਾ ਇਸ ਤਰ੍ਹਾਂ ਥਰਮਲ ਪਲਾਂਟ ਲੱਗੇ ਨੇ ਉਹਨਾਂ ਦਾ ਅਸਰ ਦੂਜੇ ਪਾਸੇ ਹੁੰਦਾ ਇਸ ਕਰਕੇ ਜਿਹੜੇ ਆਉਣ ਵਾਲੇ ਸਮਿਆਂ ਦੇ ਵਿੱਚ ਜਿਹੜਾ ਸਭ ਤੋਂ ਵੱਧ ਖਤਰਾ ਹੈ ਹਿਊਮਨ ਰੇਸ ਨੂੰ ਉਹ ਕਲਾਈਮੇਟ ਚੇਂਜ ਤੋਂ ਹੈ ਅਤੇ ਉਹਦਾ ਜਿਹੜਾ ਹੱਲ ਹੈ ਉਹ ਕੋਈ ਮੁਲਕ ਇਕੱਲਾ ਨਹੀਂ ਕਰ ਸਕਦਾ ਇਸੇ ਕਰਕੇ ਪੈਰਿਸ ਦੇ ਵਿੱਚ ਪਿੱਛੇ ਜਿਹੜਾ ਐਗਰੀਮੈਂਟ 2016 'ਚ ਹੋਇਆ ਕਿ ਅਸੀਂ ਕੋਸ਼ਿਸ਼ ਕਰੀਏ ਕਿ 1 ਡਿਗਰੀ ਤੋਂ ਥੱਲੇ ਥੱਲੇ ਟੈਂਪਰੇਚਰ ਰਹੇ ਵਧੇ ਨਾ ਅਤੇ ਇਸ ਕਰਕੇ ਬਹੁਤ ਸਾਰੇ ਮੁਲਕਾਂ ਨੂੰ ਰਲ ਕੇ ਕੰਮ ਕਰਨਾ ਪਏਗਾ ਕਿਸ ਲੈਵਲ 'ਤੇ ਪਹਿਲਾ ਹੈ ਕਿ ਸਾਨੂੰ ਟੈਕਨੋਲੋਜੀ ਸ਼ੇਅਰ ਕਰਨੀ ਪਏਗੀ ਜਿਹਦੇ ਨਾਲ ਅਸੀਂ ਉਹ ਕਲਾਈਮੇਟ ਚੇਂਜ ਜਿਹੜੀ ਹੈ ਉਹਦੇ ਬੁਰੇ ਅਸਰਾਂ ਤੋਂ ਬਚ ਸਕਦੇ ਹਾਂ ਜੇ ਵਿਕਸਿਤ ਮੁਲਕਾਂ ਕੋਲ ਟੈਕਨੋਲੋਜੀ ਹੈ ਤਾਂ ਸਾਨੂੰ ਸਸਤੀ ਦੇਣ ਜੇ ਡਿਵੈਲਪਿੰਗ ਕੰਟਰੀ ਦੇ ਕੋਲ ਟੈਕਨੋਲੋਜੀ ਹੈ ਤਾਂ ਅਸੀਂ ਸ਼ੇਅਰ ਕਰ ਸਕਦੇ ਹਾਂ ਜਿਵੇਂ ਐਨਰਜੀ ਹੈ ਐਨਰਜੀ ਕਲੀਨ ਐਨਰਜੀ ਜਿਹੜੀ ਆ ਉਹਦੇ ਨਾਲ ਜਿਹੜਾ ਟੈਂਪਰੇਚਰ ਨਹੀਂ ਵੱਧਦਾ ਜਿਹ 'ਚ ਸੋਲਰ ਐਨਰਜੀ ਹੈ ਹਾਈਡਰੋ ਇਲੈਕਟ੍ਰੀਸਿਟੀ ਦੀ ਐਨਰਜੀ ਹੈ ਉਹ ਸ਼ੇਅਰ ਕਰੀਏ ਫਿਰ ਸੁਜੈਸ਼ਨ ਇਹ ਆਉਂਦੀ ਆ ਕਿ ਅਸੀਂ ਪਾਵਰ ਗ੍ਰਿੱਡ ਬਣਾਈਏ ਸਾਊਥ ਏਸ਼ੀਆ ਪਾਵਰ ਗ੍ਰਿੱਡ ਬਣਾਈਏ ਜੇ ਪਾਕਿਸਤਾਨ ਹਿੰਦੁਸਤਾਨ ਨੇਪਾਲ ਬੰਗਲਾਦੇਸ਼ ਭੂਟਾਨ ਔਰ ਮਿਆਂਮਾਰ ਇਹ ਸਾਰਿਆਂ ਨੂੰ ਸ਼ਾਮਿਲ ਕਰਕੇ ਅਤੇ ਇੱਕ ਗ੍ਰਿੱਡ ਬਣਾਈਏ ਕਿਉਂਕਿ ਵਰਖਾ ਦਾ ਜਿਹੜਾ ਸੀਜ਼ਨ ਆ ਵੇਰੀ ਕਰਦਾ ਹੈ ਜਿਵੇਂ ਮੌਨਸੂਨ ਹੈ ਉਹ 2 ਮਹੀਨੇ ਪਹਿਲਾਂ ਜਿਹੜੀ ਆ ਬੰਗਾਲ ਵਿੱਚ ਆ ਜਾਂਦੀ ਆ ਅਤੇ ਉੱਥੇ ਬਿਜਲੀ ਦੀ ਜਿਹੜੀ ਡਿਮਾਂਡ ਬੜੀ ਘੱਟ ਜਾਂਦੀ ਆ ਅਤੇ ਭੂਟਾਨ 'ਚ ਵੀ ਘੱਟ ਜਾਂਦੀ ਆ ਉਦੋਂ ਪਾਕਿਸਤਾਨ ਵਿੱਚ ਵੀ ਅਤੇ ਜਿਹੜਾ ਨਾਰਥ ਵੈਸਟ ਇੰਡੀਆ ਜਿਹੜਾ ਇੱਥੇ ਬੜੀ ਬਿਜਲੀ ਦੀ ਅਕਿਊਟ ਸ਼ਾਰਟੇਜ ਹੁੰਦੀ ਆ ਅਤੇ ਜਦੋਂ ਸਰਦੀਆਂ ਆਉਂਦੀਆਂ ਨੇ ਜਿਹੜੇ ਸਾਡੀ ਹਿੱਲ ਸਟੇਟਸ ਨੇ ਜਿਵੇਂ ਉੱਤਰਾਖੰਡ ਹੈ ਹਿਮਾਚਲ ਪ੍ਰਦੇਸ਼ ਹੈ ਜੰਮੂ ਕਸ਼ਮੀਰ ਹੈ ਉਹਦੇ 'ਚ ਗਰਮੀਆਂ 'ਚ ਬਿਜਲੀ ਦੀ ਬੜੀ ਘੱਟ ਡਿਮਾਂਡ ਹੁੰਦੀ ਆ ਉੱਥੇ ਸਰਦੀਆਂ ਦੀ ਡਿਮਾਂਡ ਹੁੰਦੀ ਹੈ ਅਤੇ ਇੱਥੇ ਇਹ ਜਿਹੜੀ ਕਰੀਏ ਇੱਦਾਂ ਦੀ ਵੇਰੀਏਸ਼ਨ ਨੂੰ ਧਿਆਨ 'ਚ ਰੱਖੀਏ ਤਾਂ ਹਿੰਦੁਸਤਾਨ ਨੂੰ ਅਤੇ ਪਾਕਿਸਤਾਨ ਨੂੰ ਅਗਲੇ 30 ਸਾਲ ਵਾਸਤੇ ਕੋਈ ਥਰਮਲ ਪਲਾਂਟ ਲਾਉਣ ਦੀ ਲੋੜ ਨਹੀਂ ਹੈ ਉਹ ਨੇਪਾਲ ਤੋਂ ਅਤੇ ਆਪਣਾ ਭੂਟਾਨ ਤੋਂ ਬਿਜਲੀ ਜਿਹੜੀ ਆ ਉੱਥੇ ਪੈਦਾ ਕਰਕੇ ਇਹਨਾਂ 'ਚ ਵੰਡੀ ਜਾ ਸਕਦੀ ਆ ਸੋ ਕਲਾਈਮੇਟ ਚੇਂਜ ਜਿਹੜੀ ਆ ਇਹਨੂੰ ਜੇ ਚੈਲੇਂਜ ਨੂੰ ਮੀਟ ਕਰਨਾ ਤਾਂ ਸਾਡੇ ਕੋਈ ਆਪਸ਼ਨ ਨਹੀਂ ਕਿ ਇਸ ਤੋਂ ਇਲਾਵਾ ਕਿ ਅਸੀਂ ਰਲ ਕੇ ਕੰਮ ਕਰੀਏ ਬਿਲਕੁਲ ਬਹੁਤ ਵਧੀਆ ਆਈਡੀਆ ਤੁਸੀਂ ਦਿੱਤਾ ਕਿ ਨੇਪਾਲ ਭੂਟਾਨ ਅਤੇ ਪਾਕਿਸਤਾਨ ਨੂੰ ਵੀ ਸ਼ਾਮਿਲ ਕੀਤਾ ਮੇਰੇ ਖਿਆਲ ਜਿਹੜਾ ਵਿਦ ਇਨ ਇੰਡੀਆ ਜਿਹੜਾ ਇਨਫਰਾਸਟ੍ਰਕਚਰ ਬਣਿਆ ਹੋਇਆ ਹੈ ਪਾਵਰ ਦਾ ਉਹਦਾ ਤਾਂ ਨੈਸ਼ਨਲ ਗ੍ਰਿੱਡ ਹੈ ਆਪਣਾ ਨਹੀਂ ਨੈਸ਼ਨਲ ਨਹੀਂ ਜਿਹੜਾ ਹਿੰਦੁਸਤਾਨ ਦਾ ਜਿਹੜਾ ਪਾਵਰ ਗ੍ਰਿੱਡ ਹੈ ਉਹ ਬੰਗਲਾਦੇਸ਼ ਦੇ ਪਾਵਰ ਗ੍ਰਿੱਡ ਨਾਲ ਜੁੜਿਆ ਹੋਇਆ ਹਿੰਦੁਸਤਾਨ ਦਾ ਪਾਵਰ ਗ੍ਰਿੱਡ ਨੇਪਾਲ ਨਾਲ ਜੁੜਿਆ ਹੋਇਆ ਭੂਟਾਨ ਨਾਲ ਵੀ ਜੁੜਿਆ ਹੋਇਆ ਅਤੇ ਪਾਕਿਸਤਾਨ ਦਾ ਪਾਵਰ ਗ੍ਰਿੱਡ ਇਰਾਨ ਨਾਲ ਜੁੜਿਆ ਹੋਇਆ ਅਤੇ ਸਿਰਫ ਗੈਪ ਵਿੱਚ ਹਿੰਦੁਸਤਾਨ ਅਤੇ ਪਾਕਿਸਤਾਨ ਦੇ ਪਾਵਰ ਗ੍ਰਿੱਡ ਦੀ ਆ ਜਿਹੜਾ ਇੱਕ ਫੀਸੀਬਿਲਿਟੀ ਸਟੱਡੀ ਹੋ ਚੁੱਕੀ ਆ ਪੱਟੀ ਤੋਂ ਕਸੂਰ ਵਾਲੀ ਸਾਈਡ ਨੂੰ ਉੱਥੇ ਬਿਲਕੁਲ ਕੋਈ ਦਰਿਆ ਨਹੀਂ ਰਸਤੇ 'ਚ ਪੈਂਦਾ ਇਹ ਵਰਲਡ ਬੈਂਕ ਨੇ ਸਰਵੇ ਵੀ ਕਰਾਇਆ ਹੈਗਾ ਅਤੇ ਉਹ ਫੰਡਿੰਗ ਵੀ ਕਰਨ ਨੂੰ ਤਿਆਰ ਹੈਗਾ ਲੇਕਿਨ ਦੋਵਾਂ ਮੁਲਕਾਂ ਦੇ ਸਿਕਿਉਰਿਟੀ ਰੀਜ਼ਨਸ ਕਰਕੇ ਇਹਦੀ ਜਿਹੜੀ ਮਨਜ਼ੂਰੀ ਨਹੀਂ ਦਿੱਤੀ ਜੇ ਕਰ ਲਿਆ ਜਾਵੇ ਤਾਂ ਪਾਵਰ ਗ੍ਰਿੱਡ ਬਣਾਉਣਾ ਕੋਈ ਔਖਾ ਕੰਮ ਨਹੀਂ ਹੈ ਡਾਕਟਰ ਸਾਹਿਬ ਇੱਥੇ ਮੈਂ ਇੱਕ ਗੱਲ ਤੁਹਾਡੇ ਕੋਲੋਂ ਜਾਣਨਾ ਚਾਹੁੰਦਾ ਤੁਸੀਂ ਚੁੱਕ ਕੇ ਦੋਵੇਂ ਪੰਜਾਬਾਂ ਦੇ ਇਨਫਰਾਸਟ੍ਰਕਚਰ ਨੂੰ ਕਾਫੀ ਸਮਝਦੇ ਜੇ ਔਰ ਤੁਸੀਂ ਰੀਸੈਂਟਲੀ ਪਾਕਿਸਤਾਨੀ ਪੰਜਾਬ ਦੇ 3 ਵਿਜ਼ਿਟ ਵੀ ਕੀਤੇ ਨੇ 11/2012-2013 ਦੇ ਵਿੱਚ ਔਰ ਤੁਸੀਂ ਅਕੈਡੈਮਿਕਸ ਨੂੰ ਵੀ ਮਿਲੇ ਤੁਸੀਂ ਗਵਰਨਮੈਂਟ ਆਫਿਸ਼ਲਸ ਨੂੰ ਵੀ ਮਿਲੇ ਤੁਹਾਨੂੰ ਉਹਨਾਂ ਮੀਟਿੰਗਸ ਦੀ ਬੇਸ ਦੇ ਉੱਤੇ ਕੋਈ ਚਾਂਸ ਲੱਗਦਾ ਕਿ ਜਿਹੜੇ ਸਾਡੇ ਪੋਲੀਟੀਕਲ ਰੀਜ਼ਨਸ ਦੀ ਵਜ੍ਹਾ ਨਾਲ ਅਸੀਂ ਪਾਵਰ ਗ੍ਰਿੱਡ ਆਪਸ ਵਿੱਚ ਨਹੀਂ ਕੁਨੈਕਟ ਕਰ ਪਾ ਰਹੇ ਹੈਗੇ ਜਿਹੜਾ ਸਾਡਾ ਗੈਪ ਹੈਗਾ ਤੁਸੀਂ ਦੱਸਿਆ ਕਿ ਇਰਾਨ ਨਾਲ ਪਾਕਿਸਤਾਨ ਹੈਗਾ ਇੱਧਰ ਇੰਡੀਆ ਦੇ ਨਾਲ ਆਲਮੋਸਟ ਸਾਰੇ ਸਾਰ ਕੰਟਰੀ ਜਿਹੜੀ ਆਰਗਨਾਈਜੇਸ਼ਨ ਬਣਾਈ ਸੀ ਹੈ ਐਕਸੈਪਟ ਪਾਕਿਸਤਾਨ ਜਿਵੇਂ ਅਸੀਂ ਦੇਖਦੇ ਹਾਂ ਹੁਣ ਸੈਟੇਲਾਈਟ ਦਾ ਜਿਵੇਂ ਆਪਣਾ ਮੋਦੀ ਸਾਹਿਬ ਨੇ ਇੰਡੀਅਨ ਗਵਰਨਮੈਂਟ ਨੇ ਕੀਤਾ ਤਾਂ ਪਾਕਿਸਤਾਨ ਨੂੰ ਇਨਵਾਈਟ ਕੀਤਾ ਲੇਕਿਨ ਪਾਕਿਸਤਾਨ ਨੇ ਕਿਹਾ ਕਿ ਅਸੀਂ ਨਹੀਂ ਸ਼ਾਮਿਲ ਹੋਵਾਂਗੇ ਇਸੇ ਤਰੀਕੇ ਨਾਲ ਇੱਕ ਪ੍ਰੋਜੈਕਟ ਦੇ ਵਿੱਚ ਪਾਕਿਸਤਾਨ
ਚਾਈਨਾ ਨਾਲ ਚਲਾ ਗਿਆ ਔਰ ਇੰਡੀਆ ਨਾ ਜਾ ਸਕਿਆ ਕਿਉਂਕਿ ਸਾਡੀ ਅਨਫੋਰਚੁਨੇਟਲੀ ਜਿਹੜੀ ਇੱਕੋ ਹੀ ਕਲਚਰ ਦੇ ਇੱਕੋ ਹੀ ਸੱਭਿਆਚਾਰ ਦੇ ਸੀ ਜਿਹੜੇ ਲੋਕ ਆ ਦੋਵੇਂ ਪਾਸਿਆਂ ਦੇ ਅਸੀਂ ਪੋਲੀਟੀਕਲੀ ਬਹੁਤ ਜ਼ਿਆਦਾ ਡਿਵਾਈਡਡ ਹੋਏ ਪੈ ਗਏ ਮੈਂ ਤਾਂ ਇੱਕ ਹੋਰ ਗੱਲ ਕਹਿੰਦਾ ਹਾਂ ਕਿ ਜਿਹੜਾ ਹਿੰਦੁਸਤਾਨ ਦਾ ਟ੍ਰੇਡ ਹੈ ਸੈਂਟਰਲ ਏਸ਼ੀਆ ਨਾਲ ਉਹ ਤਾਂ ਹੀ ਸੰਭਵ ਹੈ ਜੇ ਪਾਕਿਸਤਾਨ ਜਿਹੜਾ ਟ੍ਰਾਂਜ਼ਿਟ ਫੈਸਿਲਿਟੀ ਦੇਵੇ ਤਾਂ ਲੇਕਿਨ ਪਾਕਿਸਤਾਨ ਨੇ ਅਜੇ ਟ੍ਰਾਂਜ਼ਿਟ ਫੈਸਿਲਿਟੀ ਦੇਣੀ ਆ ਟ੍ਰੇਡ ਵਾਘਾ ਤੋਂ 2004 ਤੋਂ ਚੱਲਿਆ ਅਤੇ ਇਸ ਵੇਲੇ ਪਾਕਿਸਤਾਨ ਨਾਲ ਜਿਹੜਾ ਹਿੰਦੁਸਤਾਨ ਦਾ ਕੁੱਲ ਟ੍ਰੇਡ ਆ ਉਹਦਾ 25% ਹੋਇਆ ਵਾਘਾ ਬਾਰਡਰ ਟ੍ਰੇਡ ਹੋ ਰਿਹਾ ਅਤੇ ਮੈਂ ਆਸ ਕਰਦਾ ਕਿ ਆਉਣ ਵਾਲੇ ਦਿਨਾਂ 'ਚ ਇਹ ਸੰਭਵ ਹੈ ਕਿ ਟ੍ਰਾਂਜ਼ਿਟ ਫੈਸਿਲਿਟੀ ਮਿਲ ਜਾਏਗੀ ਵਾਇਆ ਵਾ ਅਫਗਾਨਿਸਤਾਨ ਹਿੰਦੁਸਤਾਨ ਟ੍ਰੇਡ ਇਹ ਸ਼ਾਰਟੈਸਟ ਰੂਟ ਬਣਦਾ ਹੈ ਰੇਲਵੇ ਵੀ ਉੱਧਰ ਲਿਜਾਈ ਜਾ ਸਕਦੀ ਹੈ ਕਿਉਂਕਿ ਪਾਕਿਸਤਾਨ ਦੇ ਜਿਹੜੇ ਅਫਗਾਨਿਸਤਾਨ ਦੇ ਬਾਰਡਰ ਤੱਕ ਰੇਲਵੇ ਲਾਈਨ ਜਾਂਦੀ ਆ ਅੱਗੇ ਕਨੈਕਟ ਕੀਤਾ ਜਾ ਸਕਦਾ ਹੈ ਅਤੇ ਔਰ ਸੈਂਟਰਲ ਏਸ਼ੀਆ ਦੇ ਰੇਲਵੇ ਨੈੱਟਵਰਕ ਨਾਲ ਜੁੜਿਆ ਜਾ ਸਕਦਾ ਔਰ ਬਹੁਤ ਸਾਰਾ ਸਮਾਨ ਜਿਹੜਾ ਉਹ ਅੰਮ੍ਰਿਤਸਰ ਤੋਂ ਸ਼ਾਇਦ ਕਲਕੱਤੇ ਕੋਲਕਾਤਾ ਜਾਂ ਮੁੰਬਈ ਦੀ ਬੰਦਰਗਾਹ 'ਤੇ ਭੇਜਣਾ ਜ਼ਿਆਦਾ ਟਾਈਮ ਲੱਗੇ ਅਤੇ ਇੱਧਰ ਥੋੜ੍ਹੇ ਸਮੇਂ 'ਚ ਭੇਜਿਆ ਜਾ ਸਕਦਾ ਅਤੇ ਮੈਂ ਪਾਕਿਸਤਾਨ ਦੇ ਵਿੱਚ ਵੀ ਗੱਲ ਕੀਤੀ ਸੀਗੀ ਕਿ ਜੇ ਟ੍ਰਾਂਜ਼ਿਟ ਫੈਸਿਲਿਟੀ ਦੇਵੇ ਪਾਕਿਸਤਾਨ ਅਤੇ ਹਿੰਦੁਸਤਾਨ ਪਾਕਿਸਤਾਨ ਨੂੰ ਟ੍ਰਾਂਜ਼ਿਟ ਫੈਸਿਲਿਟੀ ਦੇ ਕੇ ਆਪਣਾ ਟ੍ਰੇਡ ਜਿਹੜਾ ਰੇਲਵੇ ਰਾਹੀਂ ਨੇਪਾਲ ਨਾਲ ਅਤੇ ਬੰਗਲਾਦੇਸ਼ ਨਾਲ ਅਤੇ ਭੂਟਾਨ ਨਾਲ ਕਰ ਸਕਦਾ ਤਾਂ ਇਹ ਦੋਵਾਂ ਮੁਲਕਾਂ 'ਚ ਕਾਫੀ ਸੁਖਾਵੇਂ ਮਾਹੌਲ ਬਣ ਸਕਦੇ ਆ ਅਤੇ ਇਸ ਤੋਂ ਇਲਾਵਾ ਪਾਕਿਸਤਾਨ ਦੀ ਜਿਹੜਾ ਰੈਵਨਿਊ ਹੈ ਉਹ 'ਚ ਟ੍ਰਾਂਜ਼ਿਟ ਫੀਸ ਦੇ ਨਾਲ ਹੀ 20-25% ਵਾਧਾ ਹੋ ਸਕਦਾ ਸੋ ਇਹ ਇਕਨੋਮਿਕਸ ਹੈ ਇਹ ਇਕਨੋਮਿਕਸ ਜਿਹੜੀ ਆ ਜਿੰਨੀ ਦੇਰ ਤੱਕ ਐਕਸਪਰਟ ਜਿਹੜੇ ਨੇ ਉਹ ਸਾਡੇ ਪੋਲੀਟੀਸ਼ੀਅਨ ਨੂੰ ਬਿਊਰੋਕਰੇਟਸ ਨੂੰ ਐਜੂਕੇਟ ਨਹੀਂ ਪ੍ਰੋਪਰਲੀ ਕਰਦੇ ਉਨੀ ਦੇਰ ਤੱਕ ਇਹ ਇਕਨੋਮਿਕ ਆਰਗੂਮੈਂਟ ਕਾਠ ਨਹੀਂ ਕਰਦੀ ਅਤੇ ਇਹਦੇ ਨਾਲ ਜਿਹੜੇ ਸਾਡੇ ਸਿਕਿਉਰਿਟੀ ਦੇ ਮਸਲੇ ਨੇ ਜਿਹਦੇ ਕਰਕੇ ਦੋ ਮੁਲਕ ਜਿਹੜੇ ਨੇ ਆਪਸ ਨੂੰ ਇੱਕ ਦੂਜੇ ਨੂੰ ਦੁਸ਼ਮਣ ਸਮਝਦੇ ਨੇ ਜਿਹਦੇ ਕਰਕੇ ਸਾਰਕ ਜਿਹੜੀ ਆ ਪ੍ਰੋਪਰਲੀ ਲਾਂਚ ਨਹੀਂ ਹੋ ਰਹੀ ਉਹਦੇ ਵਾਸਤੇ ਜ਼ਰੂਰੀ ਆ ਕਿ ਹਿੰਦੁਸਤਾਨ ਅਤੇ ਪਾਕਿਸਤਾਨ ਜਿਹੜਾ ਉਹ ਆਪਸ ਵਿੱਚ ਮਿਲ ਕੇ ਆਪਣੇ ਜਿਹੜੇ ਮਸਾਇਲ ਨੇ ਉਹਨਾਂ ਨੂੰ ਹੱਲ ਕਰਨ ਬਜਾਏ ਕਿ ਕਿਸੇ ਤੀਜੇ ਮੁਲਕ ਦੀ ਮਾਧਿਅਮਤਾ ਨੂੰ ਇਨਵਾਈਟ ਕਰਨ ਤੀਸਰੇ ਬੰਦੇ ਨੂੰ ਕਹਿਣ ਕਿ ਬਾਂਦਰ ਵੰਡ ਕਰ ਤੋਂ ਬਾਂਦਰ ਵੰਡ ਦੇ ਵਿੱਚ ਦੋਵਾਂ ਮੁਲਕਾਂ ਦਾ ਨੁਕਸਾਨ ਹੋਵੇ ਤੀਜੀ ਧਿਰ ਦਾ ਫਾਇਦਾ ਹੋ ਜੇ ਇਹ ਅਵਾਇਡ ਕਰਕੇ ਸਿੱਧੀ ਗੱਲਬਾਤ ਰਾਹੀਂ ਮੈਂ ਸਮਝਦਾ ਕਿ ਸਿੱਧੀ ਟੇਬਲ 'ਤੇ ਹੀ ਅਲਟੀਮੇਟਲੀ ਸੈਟਲ ਹੋਣਾ ਜਿੰਨੀਆਂ ਮਰਜ਼ੀ ਵੱਡੀਆਂ ਜੰਗਾਂ ਹੋਈਆਂ ਫਸਟ ਵਰਲਡ ਵਾਰ ਹੋਈ ਸੈਕਿੰਡ ਵਰਲਡ ਵਾਰ ਹੋਈ ਅਲਟੀਮੇਟਲੀ ਟੇਬਲ 'ਤੇ ਬੈਠ ਕੇ ਨੈਗੋਸ਼ੀਏਟਿੰਗ ਟੇਬਲ 'ਤੇ ਸੈਟਲ ਗੱਲਾਂ ਹੁੰਦੀਆਂ ਨੇ ਅਤੇ ਇਹ ਹੋਣਗੀਆਂ ਇਟ ਵਿਲ ਟੇਕ ਸਲੋ ਪ੍ਰੋਸੈਸ ਲੌਂਗ ਟਾਈਮ ਲੱਗੇਗਾ ਲੇਕਿਨ ਮੈਨੂੰ ਆਸ ਆ ਕਿ ਇਹ ਠੀਕ ਹੋਏਗਾ ਕੰਮ ਡਾਕਟਰ ਸਾਹਿਬ ਜਿਹੜੀ ਤੁਸੀਂ ਇਕੋਨਮੀ ਦੀ ਗੱਲ ਕਰ ਰਹੇ ਹੋ ਜਾਂ ਜਿਹੜੀ ਆਰਥਿਕਤਾ ਡਿਵੈਲਪ ਆਪਸ 'ਚ ਰਿਲੇਸ਼ਨ ਦੇ ਨਾਲ ਹੋਣੀ ਆ ਇਹ ਕੁਛ ਇੱਕ ਤੁਹਾਡੇ ਵਰਗੇ ਜਿਹੜੇ ਲੋਕ ਹਿੱਤੂ ਆਰਥਿਕ ਮਾਹਰ ਨੇ ਉਹ ਤਾਂ ਗੱਲ ਕਰਦੇ ਨੇ ਪਰ ਜਿਹੜੇ ਸਰਕਾਰਾਂ ਦੇ ਨੇੜੇ ਆਰਥਿਕ ਮਾਹਰ ਹੁੰਦੇ ਨੇ ਸ਼ਾਇਦ ਉਹ ਉਹਨਾਂ ਨੂੰ ਉਹ ਰਾਜ ਨਹੀਂ ਦੱਸਦੇ ਇਹ ਵੀ ਇੱਕ ਕਾਰਨ ਹੋ ਸਕਦਾ ਅੱਜ ਤੱਕ 70 ਸਾਲ ਹੋ ਗਏ ਆਪਾਂ ਦੋਸ਼ ਦੇਈ ਜਾਂਦੇ ਹਾਂ ਕਿ ਗੋਰੇ ਸਾਨੂੰ ਵੰਡ ਗਏ ਬ੍ਰਿਟਿਸ਼ ਵਾਲੇ ਸਾਡੇ ਨਾਲ ਇਹ ਕਰ ਗਏ ਉਸ ਤੋਂ ਬਾਅਦ ਅਸੀਂ ਕੀ ਕੀਤਾ ਸਾਡੇ ਪੋਲੀਟੀਸ਼ੀਅਨ ਨੇ ਕੀ ਕੀਤਾ ਆਪਸ 'ਚ ਦੂਰੀਆਂ ਵਧੀਆ ਆਈਆਂ ਨੇੜੇ ਤਾਂ ਨਹੀਂ ਆਏ ਕਿਸੇ ਕਾਰਨ ਹਰਜੀਤ ਮੈਂ ਤੁਹਾਨੂੰ ਨਾ ਇੱਕ ਗੱਲ ਸੁਣਾਉਣੀ ਚਾਹੁੰਦਾ ਬੜੀ ਇੰਟਰਸਟਿੰਗ ਅਸੀਂ ਜਦੋਂ ਪਾਕਿਸਤਾਨ ਦੇ ਸਾਥੀਆਂ ਨਾਲ ਮਿਲ ਕੇ ਹਿੰਦੁਸਤਾਨ ਪਾਕਿਸਤਾਨ ਦੇ ਜਿਹੜਾ ਵਾਘਾ ਬਾਰਡਰ ਤੋਂ ਟ੍ਰੇਡ ਹੈ ਉਹਦੇ ਬਾਰੇ ਸਰਵੇ ਕਰਨ ਤੋਂ ਬਾਅਦ ਅਸੀਂ ਆਪਣੇ ਰਿਜ਼ਲਟ ਜਿਹੜੇ ਆ ਹਿੰਦੁਸਤਾਨ ਦੀ ਕਮਰਸ ਮਿਨਿਸਟਰੀ ਅਤੇ ਉਹਦੇ ਸੈਕਟਰੀ ਸਾਹਮਣੇ ਪੇਸ਼ ਕਰਨਗੇ ਅਤੇ ਅਸੀਂ ਇੱਕ ਮੁੱਦਾ ਉੱਥੇ ਰੇਜ਼ ਕਰਤਾ ਕਿ ਪਾਕਿਸਤਾਨੀ ਸਾਈਡ 'ਤੇ ਸਕੈਨਰ ਲੱਗੇ ਨੇ ਵੱਡੇ ਵੱਡੇ ਕਿ ਜਿਹੜੇ ਟਰੱਕ ਨੇ ਇੱਧਰੋਂ ਹਿੰਦੁਸਤਾਨ ਤੋਂ ਜਾਂਦੇ ਨੇ ਉਹਨਾਂ ਨੂੰ ਸਕੈਨ ਕਰ ਲਓ ਕੁਝ ਕੁ ਅਸਲਾ ਤਾਂ ਨਹੀਂ ਜਾ ਰਿਹਾ ਨਜਾਇਜ਼ ਮਾਲ ਤਾਂ ਨਹੀਂ ਜਾ ਰਿਹਾ ਸਿਰਫ ਕਮਾਡਿਟੀ ਨੇ ਤਾਂ ਕਿ ਤੁਹਾਨੂੰ ਟਰੱਕ ਖਾਲੀ ਕਰਕੇ ਉਹਨਾਂ 'ਚੋਂ ਮਤਲਬ ਚੈੱਕ ਨਾ ਕਰਨਾ ਪਏ ਅਤੇ ਹਿੰਦੁਸਤਾਨ ਨੇ ਕਈ ਸਾਲਾਂ ਤੋਂ ਪਾਸ ਕੀਤਾ ਪਰ ਸਕੈਨਰ ਨਹੀਂ ਲਾਉਂਦੇ ਇਸ ਕਰਕੇ ਨਹੀਂ ਲਾਉਂਦੇ ਕਿ ਸਾਡੇ ਕੁਛ ਅਫੀਸ਼ੀਅਲ ਜਿਹੜੇ ਨੇ ਉਹਦੇ 'ਚੋਂ ਘਾਲਾ ਮਾਲਾ ਕਰਦੇ ਨੇ ਅਸੀਂ ਰੇਜ਼ ਕਰਤਾ ਰੇਜ਼ ਕਰਨ ਦਾ ਰਿਜ਼ਲਟ ਇਹ ਹੋਇਆ ਕਿ ਸਾਲ ਬਾਅਦ ਫਿਰ ਸਕੈਨਰ ਮਨਜ਼ੂਰ ਹੋ ਕੇ ਆ ਗਿਆ ਸੋ ਜੇ ਅਸੀਂ ਥੋੜ੍ਹਾ ਬਹੁਤਾ ਇਸ ਤਰ੍ਹਾਂ ਦਾ ਕੰਮ ਕਰੀਏ ਰਿਸਰਚ ਕਰੀਏ ਇਹਨਾਂ ਏਰੀਆ ਦੇ ਵਿੱਚ ਜਿੱਥੇ ਸਾਡੇ ਕੋਈ ਮੁਸ਼ਕਲਾਂ ਵਾਲੀਆਂ ਗੱਲਾਂ ਨੇ ਉਹਨਾਂ ਨੂੰ ਹਾਈਲਾਈਟ ਕਰੀਏ ਅਤੇ ਨਾਲ ਸਲਿਊਸ਼ਨ ਵੀ ਦੱਸੀਏ ਅਤੇ ਕੁਛ ਚੀਜ਼ਾਂ ਸੰਭਵ ਨੇ ਹੁਣ ਇਹ ਬਾਵਜੂਦ ਕਸ਼ਮੀਰ ਦੇ ਵਿੱਚ ਟੈਨਸ਼ਨ ਹੋਣ ਦੇ ਅਤੇ ਕਾਫੀ ਜ਼ਿਆਦਾ ਮੋਦੀ ਸਾਹਿਬ ਦੇ ਪ੍ਰੋਵੋਕੇਟਿਵ ਬਿਆਨ ਵੀ ਉੱਧਰੋਂ ਵੀ ਪ੍ਰੋਵੋਕੇਟਿਵ ਬਿਆਨ ਦੇ ਬਾਵਜੂਦ ਵਾਘਾ ਵਾਲਾ ਟ੍ਰੇਡ ਨਹੀਂ ਬੰਦ ਹੋਇਆ ਨਾ ਹੀ ਘਟਿਆ ਸੋ ਇਹ ਪਲੱਸ ਚੀਜ਼ਾਂ ਵੀ ਨਾਲ ਨਾਲ ਚੱਲ ਰਹੀਆਂ ਨੇ ਨੈਗੇਟਿਵ ਚੀਜ਼ਾਂ ਦੇ ਅਤੇ ਲੇਕਿਨ ਜਿਵੇਂ ਤੁਸੀਂ ਪਹਿਲਾਂ ਗੱਲ ਕੀਤੀ ਆ ਕਿ ਬਹੁਤ ਸਾਰੀਆਂ ਚੀਜ਼ਾਂ ਨੈਗੇਟਿਵ ਸਿਚੁਏਸ਼ਨ 'ਚ ਤੁਰੀਆਂ ਆ ਰਹੀਆਂ ਨੇ ਹਿੰਦੁਸਤਾਨ ਦੇ ਵਿੱਚ ਵੀ ਐਸੀਆਂ ਤਾਕਤਾਂ ਨੇ ਜਿਹੜੀਆਂ ਚਾਹੁੰਦੀਆਂ ਨੇ ਮੈਂ ਤਾਂ ਕਹਿੰਦਾ ਹੁੰਦਾ ਕਿ ਕਰਾਚੀ ਬੰਬੇ ਦੀ ਇੱਕ ਲੌਬੀ ਹੈ ਜਿਹੜੀ ਨਹੀਂ ਚਾਹੁੰਦੀ ਕਿ ਅੰਮ੍ਰਿਤਸਰ ਤੋਂ ਲਾਹੌਰ ਨੂੰ ਸਿੱਧਾ ਵਪਾਰ ਹੋਵੇ
ਉਹ ਲਾਬੀ ਦਾ ਜੇ ਵਪਾਰ ਬੰਦ ਹੁੰਦਾ ਤਾਂ ਉਹਨਾਂ ਦਾ ਬਿਜ਼ਨਸ ਇਹਦੇ ਨਾਲ ਇਫੈਕਟ ਹੁੰਦਾ। ਇਸ ਕਰਕੇ ਸਾਡੀਆਂ ਐਫਰਟਸ ਕਰਕੇ ਜਿਹੜੀ ਲਾਹੌਰ ਚੈਂਬਰ ਆਫ ਕਮਰਸ ਹੈ ਉਹਨੇ ਬੜੀ ਦੇਰ ਬਾਅਦ ਇਹ ਮਤਾ ਪਾਸ ਕੀਤਾ ਕਿ ਸਾਡਾ ਇਹ ਚੈਨਲ ਖੁੱਲ੍ਹਣਾ ਚਾਹੀਦਾ। ਇਸ ਤਰ੍ਹਾਂ ਹੀ ਪੰਜਾਬ, ਹਰਿਆਣਾ, ਚੰਡੀਗੜ੍ਹ ਜਿਹੜੀ ਚੈਂਬਰ ਆਫ ਕਮਰਸ ਹੈ ਉਹਨਾਂ ਨੇ ਮਤਾ ਪਾਸ ਕੀਤਾ ਕਿ ਟ੍ਰੇਡ ਇਸ ਪਾਸਿਓਂ ਵੱਧ ਹੋਣਾ ਚਾਹੀਦਾ। ਸੋ ਜਿੰਨੀ ਦੇਰ ਤੱਕ ਅਸੀਂ ਇੰਟਰਸਟ ਗਰੁੱਪ ਨਹੀਂ ਪੈਦਾ ਕਰਦੇ ਦੋਵੇਂ ਸਾਈਡ 'ਤੇ ਜਿਨ੍ਹਾਂ ਦੇ ਆਰਥਿਕ ਮਫਾਦ ਨਾਲ ਜੁੜੇ ਨੇ ਅਤੇ ਜਿਹੜੇ ਪੋਲੀਟਿਕਸ ਨੂੰ ਅਫੈਕਟ ਕਰਦੇ ਨੇ ਉਨੀ ਦੇਰ ਇਹ ਚੀਜ਼ਾਂ ਠੀਕ ਨਹੀਂ ਹੋਣੀਆਂ। ਅਤੇ ਇਹਦੇ ਵਿੱਚ ਕਿਉਂਕਿ ਸਭ ਤੋਂ ਵੱਧ ਫਾਇਦਾ ਜਾਂ ਨੁਕਸਾਨ ਜਿਹੜੇ ਆ ਦੋ ਪੰਜਾਬਾਂ ਦਾ ਹੁੰਦਾ, ਇਸ ਕਰਕੇ ਦੋਵਾਂ ਪੰਜਾਬਾਂ ਦੀ ਸਾਈਡ 'ਤੇ ਲੋਕਾਂ ਦੀ ਚੇਤਨਤਾ ਵਿੱਚ ਔਰ ਬਿਜ਼ਨਸ ਕਮਿਊਨਿਟੀ ਦੇ ਵਿੱਚ ਜਿਹੜਾ ਵਾਧਾ ਕਰਨਾ ਪਏਗਾ ਤਾਂ ਜਾ ਕੇ ਮਸਲਾ ਜਿਹੜਾ ਹੈ ਅੱਗੇ ਵਧਣਾ ਹੈ। ਗੁਰੂ ਸਾਹਿਬ, ਮੈਂ ਦੇਖ ਰਿਹਾ ਜਿਹੜੀ ਗਿੱਲ ਸਾਹਿਬ ਗੱਲ ਕਰ ਰਹੇ ਨੇ ਕਿ ਇੰਨੀ ਟੈਨਸ਼ਨ ਦੇ ਬਾਵਜੂਦ ਜਿਹੜਾ ਇਹ ਵਪਾਰ ਸੀਗਾ ਥਰੂ ਰੋਡ ਜਿਹੜਾ ਵਾਹਗਾ ਬਾਰਡਰ ਦੇ ਥਰੂ, ਉਹ 'ਤੇ ਕੋਈ ਇਫੈਕਟ ਨਹੀਂ ਹੋਇਆ। ਅੱਜ ਵੀ ਸਬਜ਼ੀਆਂ, ਫਰੂਟ ਔਰ ਡਰਾਈ ਫਰੂਟ ਵਗੈਰਾ ਕਾਫੀ ਆਉਂਦਾ, ਪਰ ਜਿਹੜਾ ਸਕੈਨਰ ਵਾਲਾ ਤੁਸੀਂ ਦੱਸਿਆ ਡਾਕਟਰ ਸਾਹਿਬ, ਮੈਨੂੰ ਐਂ ਲੱਗਦਾ ਕਿ ਅਜੇ ਵੀ ਪਾਕਿਸਤਾਨ ਵਾਲੇ ਟਰੱਕ ਇੰਡੀਆ ਵਾਲੇ ਪਾਸੇ ਨਹੀਂ ਆਉਂਦੇ ਔਰ ਇੰਡੀਆ ਵਾਲੇ ਟਰੱਕ ਪਾਕਿਸਤਾਨ ਵਾਲੇ ਪਾਸੇ ਸਾਰਾ ਅਨਲੋਡ ਕਰਕੇ ਦੂਜਿਆਂ 'ਚ ਲੋਡ ਕੀਤਾ ਜਾਂਦਾ। ਇਹ ਬਦਲ ਗਿਆ ਕੰਮ, ਇਹ ਹੋ ਗਿਆ ਜੀ ਹੁਣ ਤੱਕ ਬੜੇ ਪਾਕਿਸਤਾਨ ਦੇ ਟਰੱਕ ਨੇ ਅੰਮ੍ਰਿਤਸਰ ਤੱਕ ਆ ਜਾਂਦੇ ਨੇ। ਅੱਛਾ ਜੀ। ਅਤੇ ਜਿਹੜੇ ਇੰਡੀਆ ਦੇ ਟਰੱਕ ਨੇ ਲਾਹੌਰ ਤੱਕ ਜਾਂਦੇ ਨੇ। ਜਿਹੜਾ ਅਸੀਂ ਡਿਮਾਂਡ ਕਰ ਰਹੇ ਹਾਂ ਦੋ ਤਿੰਨ ਮਹੀਨੇ ਪਹਿਲਾਂ ਨਿਊਜ਼ ਆਈ ਆ ਕਿ ਸਕੈਨਰ ਮਨਜ਼ੂਰ ਕਰਤਾ ਲਾ ਦੇਣੇ। ਪਾਕਿਸਤਾਨ ਸਾਈਡ ਤੇ ਅਨਲੋਡ ਨਹੀਂ ਕਰਦੇ, ਪਾਕਿਸਤਾਨ ਸਾਈਡ ਤੇ ਸਕੈਨਰ ਲੱਗੇ। ਇੰਡੀਆ ਦੀ ਨੰਬਰ ਪਲੇਟ ਵਾਲੀ ਵਹੀਕਲ ਜਿਹੜੀ ਆ ਉਹ ਪਾਕਿਸਤਾਨ ਬੱਸ ਤੋਂ ਇਲਾਵਾ ਵੀ ਕੋਈ ਜਾ ਸਕਦੀ ਹੈ? ਹਾਂ, ਜਾਂਦੇ ਟਰੱਕ ਜਾ ਰਹੇ ਨੇ ਨਾ। ਅੱਛਾ, ਇਹ ਬੜੀ ਇੰਟਰਸਟਿੰਗ ਗੱਲ ਹੈ, ਮੇਰੇ ਵਾਸਤੇ ਵੀ ਨਵੀਂ ਗੱਲ ਹੈ। ਤੁਸੀਂ ਸਾਰੇ ਕੈਨੇਡਾ ਤੋਂ ਸੀ ਕਰ ਰਹੇ ਹੋ ਨਾ? ਦੇਖਿਆ ਉਹਨਾਂ ਦੇ ਟਰੱਕ ਇੱਧਰ ਆ ਜਾਂਦੇ, ਸਾਡੇ ਟਰੱਕ ਉੱਧਰ ਚਲੇ ਜਾਂਦੇ ਨੇ। ਮੇਰੀ ਤਾਂ ਵੈਸੇ ਬੜੀ ਬੜੀ ਖੁਸ਼ੀ ਵਾਲੀ ਗੱਲ ਹੈ ਜੀ, ਬੜੀ ਖੁਸ਼ ਹੋ ਰਹੀ ਹੈ ਕਿ ਇੰਡੀਆ ਦੀ ਨੰਬਰ ਪਲੇਟ ਪਾਕਿਸਤਾਨ ਵਿੱਚ ਲਾਹੌਰ ਤੱਕ ਜਾ ਰਹੀ ਹੋਵੇ ਤੇ ਆਈ ਵੁੱਡ ਲਵ ਟੂ ਸੀ ਦੈਟ। ਔਰ ਇਸ ਤਰੀਕੇ ਨਾਲ ਅਗਰ ਪਾਕਿਸਤਾਨ ਦੀ ਨੰਬਰ ਪਲੇਟ ਇੰਡੀਆ 'ਚ ਚੱਲ ਰਹੀ ਹੋਵੇ। ਮੇਰੇ ਨੋਟਿਸ ਵੀ ਗੁਰੂ ਸਾਹਿਬ ਇਹੀ ਸੀ ਕਿ ਸਵਾਏ ਬੱਸ ਤੋਂ ਉਹਦੇ ਵਿੱਚ ਵੀ ਬੜੀਆਂ ਪਾਬੰਦੀਆਂ ਨੇ ਕਿ ਬੱਸ ਨੇ ਅਗਰ ਵਾਹਗਾ ਬਾਰਡਰ ਤੋਂ ਚੱਲਣਾ ਤੇ ਅੰਮ੍ਰਿਤਸਰ ਨਹੀਂ ਰੁਕਣਾ, ਇੱਕ ਸਟੇਸ਼ਨ ਉਹਨਾਂ ਰੱਖਿਆ ਕਿ ਤੁਸੀਂ ਉੱਥੇ ਰੁਕ ਕੇ ਚਾਹ ਪੀ ਸਕਦੇ ਹੋ, ਵੀ ਸਿਕਿਉਰਿਟੀ 'ਚ ਲੋਕਾਂ ਨੂੰ ਇੰਟਰੈਕਸ਼ਨ ਵੀ ਨਹੀਂ ਕਰਨ ਦਿੱਤਾ ਜਾਂਦਾ। ਪਰ ਜੇ ਟਰੱਕਾਂ ਵਾਲਾ ਕੰਮ ਜੇ ਸਮਝਦੇ ਆਪਾਂ ਵੀ ਟਰਾਂਸਪੋਰਟੇਸ਼ਨ ਇਸ ਤਰ੍ਹਾਂ ਹੋ ਸਕਦੀ ਆ। ਹਾਲੀ ਕੁੱਲੀ ਜਿਹੜੇ ਨੇ ਉਹ ਵਿਰੋਧ ਕਰ ਰਹੇ ਸਕੈਨਰ ਨਾ ਲਓ, ਬੰਬੇ ਤੇ ਕਰਾਚੀ ਵਾਲੀਆਂ ਬੰਦਰਗਾਹਾਂ ਨਹੀਂ ਚਾਹੁੰਦੀਆਂ, ਜਿੱਦਾਂ ਏਅਰਪੋਰਟ ਦਾ ਮਸਲਾ ਲੈ ਲੈਂਦੇ ਹਾਂ, ਦਿੱਲੀ ਏਅਰਪੋਰਟ ਤੋਂ ਤਾਂ ਨਹੀਂ ਚਾਹੁੰਦੇ ਕਿ ਹਰਿਆਣੇ ਵਾਲੀ ਬੈਲਟ ਜਿਹੜੇ ਬਣੇ ਹੋਏ ਹੋਟਲ ਢਾਬੇ ਨੇ ਉਹਨਾਂ ਦਾ ਨੁਕਸਾਨ ਹੋ ਜਾਏਗਾ ਅਗਰ ਚੰਡੀਗੜ੍ਹ ਅੰਮ੍ਰਿਤਸਰ, ਉਹ ਤਾਂ ਆਪਣੇ ਆਪਣੇ ਇੰਟਰਸਟ ਹਮੇਸ਼ਾ ਹੀ ਹੁੰਦੇ ਨੇ। ਦੇਖੋ ਜੀ, ਇੰਟਰਸਟ ਸਿਰਫ ਛੋਟੇ ਗਰੁੱਪਾਂ ਦੇ ਨਹੀਂ, ਵੱਡੇ ਗਰੁੱਪਾਂ ਦੇ ਵੀ ਨੇ, ਵੱਡੀਆਂ ਗਵਰਨਮੈਂਟਾਂ ਦੇ ਵੀ ਨੇ। ਕਿ ਮਿਸਾਲ ਦੇ ਤੌਰ 'ਤੇ ਅਗਰ ਇਹ ਤਲਕਾਤ ਸਾਡੇ ਦੋਵੇਂ ਮੁਲਕਾਂ ਦੇ ਆਵਾਮ ਦੇ ਜਿਹੜੇ ਕਿ ਵੈਸੇ ਅਸੀਂ ਇੱਕ ਦੂਜੇ ਨੂੰ ਚਾਹੁੰਦੇ ਹੈਗੇ ਆ, ਅਗਰ ਉਹ ਹਰ ਲੈਵਲ ਦੇ ਉੱਤੇ ਠੀਕ ਹੋ ਜਾਣ ਤਾਂ ਉਹ ਐਡੀਆਂ ਐਡੀਆਂ ਵੱਡੀਆਂ ਫੌਜਾਂ ਦੀ ਲੋੜ ਕੀ ਹੈਗੀ? ਉਹ ਫਿਰ ਉਹਨਾਂ ਦੇ ਜਿਹੜੇ ਵੈਸਟਡ ਇੰਟਰਸਟ ਨੇ ਉਹਦੀ ਵਜ੍ਹਾ ਨਾਲ ਅਨਫੋਰਚੁਨੇਟਲੀ ਪੀਸ ਨਹੀਂ ਹੋ ਪਾ ਰਿਹਾ। ਇਹ ਤਾਂ ਚਲੋ ਓਵਰਆਲ ਆਪਣੀ ਜਿਹੜੀ ਸਿਚੁਏਸ਼ਨ ਹੈ ਜੀ ਦੋਨਾਂ ਮੁਲਕਾਂ ਦੀ, ਡਾਕਟਰ ਸਾਹਿਬ ਤੁਸੀਂ ਜਾ ਕੇ ਆਏ, ਮੈਂ ਦੋ ਤਿੰਨ ਚੀਜ਼ਾਂ ਮੇਰੇ ਦਿਮਾਗ 'ਚ ਆ ਰਹੀਆਂ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦਾ। ਇੱਕ ਤਾਂ ਆਪਾਂ ਫਿਰ ਦੁਬਾਰਾ ਪਾਣੀ ਦੀ ਵੰਡ ਵਾਲੀ ਗੱਲ 'ਤੇ ਆ ਜਾਈਏ। ਜਿਹੜੀ ਇੰਡਸਟ੍ਰੀਟੀ 'ਚ ਤੁਸੀਂ ਦੱਸਿਆ ਸੀ ਕਿ ਇੰਟਾਇਰਲੀ ਤਿੰਨ ਦਰਿਆ ਪਾਕਿਸਤਾਨ ਨੂੰ ਦੇ ਦਿੱਤੇ ਗਏ, ਤਿੰਨ ਦਰਿਆ ਇੰਡੀਆ ਨੂੰ ਦੇ ਦਿੱਤੇ ਗਏ। ਜਿਹੜੇ ਤਿੰਨ ਦਰਿਆ ਇੰਟਾਇਰਲੀ ਪਾਕਿਸਤਾਨ ਨੂੰ ਦਿੱਤੇ ਗਏ ਉਹਨਾਂ ਦੇ ਵਿੱਚ ਵੀ ਕਿਤੇ ਕਲੋਜ਼ ਹੈਗੀ ਸੀ ਕਿ ਪਾਵਰ ਜਨਰੇਸ਼ਨ, ਇਰੀਗੇਸ਼ਨ ਅਤੇ ਕੁਝ ਕੰਮਾਂ ਲਈ ਇੰਡੀਆ ਉਹਨੂੰ ਯੂਜ਼ ਕਰ ਸਕਦਾ? ਨਹੀਂ, ਉਹਦੇ 'ਚ ਜਿਹੜੀ ਕਲਾਜ਼ ਹੈਗੀ ਆ, ਜੇ ਧਿਆਨ ਨਾ ਪੜੋ, ਇੱਕ ਤਾਂ ਡਰਿੰਕਿੰਗ ਪਰਪਸ ਵਾਸਤੇ ਉਹਨਾਂ ਦਰਿਆਵਾਂ ਦਾ ਪਾਣੀ ਜੰਮੂ ਕਸ਼ਮੀਰ 'ਚ ਵਰਤਿਆ ਜਾ ਸਕਦਾ। ਅੱਛਾ ਜੀ। ਦੂਸਰਾ, ਪਾਵਰ ਜਨਰੇਸ਼ਨ ਵਾਸਤੇ ਪਾਣੀ ਵਰਤਿਆ ਜਾ ਸਕਦਾ, ਐਗਰੀਕਲਚਰ ਵਾਲਾ ਨਹੀਂ? ਨਹੀਂ, ਇਰੀਗੇਸ਼ਨ ਨਹੀਂ। ਅੱਛਾ ਜੀ। ਤੀਸਰਾ ਜਿਹੜਾ ਹੈ ਉਹ ਪਾਣੀ ਇੰਡਸਟਰੀਅਲ ਯੂਜ਼ ਵਾਸਤੇ ਵਰਤਿਆ ਜਾ ਸਕਦਾ। ਸੋ ਤਿੰਨ ਕੰਮਾਂ ਵਾਸਤੇ ਪਾਣੀ ਵਰਤਿਆ ਜਾ ਸਕਦਾ। ਜੇ ਇਰੀਗੇਸ਼ਨ ਵਾਸਤੇ ਪਾਣੀ ਵਰਤਣ ਲੱਗ ਗਏ ਤਾਂ ਫਿਰ ਉਹ ਦਰਿਆਵਾਂ 'ਚੋਂ ਪਾਣੀ ਘੱਟ ਜਾਏਗਾ। ਅਤੇ ਜਿਹੜਾ ਸਾਡੇ ਕਸ਼ਮੀਰੀ ਕੁਛ ਲੋਕ ਨੇ, ਬੁੱਧੀਜੀਵੀ ਨੇ, ਉਹ ਇਸ ਗੱਲ 'ਤੇ ਇਤਰਾਜ਼ ਕਰਦੇ ਆ ਕਿ ਸਾਡੇ ਇੰਟਰਸਟ ਨਹੀਂ ਧਿਆਨ 'ਚ ਰੱਖੇ ਗਏ ਕਿ ਕਸ਼ਮੀਰ ਦੇ ਵਿੱਚੋਂ ਦਰਿਆ ਓਰੀਜਨੇਟ ਵੀ ਹੋ ਰਹੇ ਨੇ, ਪਾਣੀ ਵੀ ਜਾ ਰਿਹਾ, ਲੇਕਿਨ ਅਸੀਂ ਉਹਨੂੰ ਇਰੀਗੇਸ਼ਨ, ਲੇਕਿਨ ਜਿਹੜਾ ਕਸ਼ਮੀਰ ਹੈ ਉਹ 'ਚ ਕਨਾਲ ਇਰੀਗੇਸ਼ਨ ਹਿੱਲੀ ਏਰੀਆ ਕਰਕੇ ਸੰਭਵ ਨਹੀਂ ਹੈ। ਜੰਮੂ ਦਾ ਕੁਝ ਏਰੀਆ ਹੋ ਸਕਦਾ ਪਲੇਨ ਏਰੀਆ ਹੋਵੇ ਤੇ ਉੱਥੇ ਕਿਤੇ ਨਾ ਕਿਤੇ ਥੋੜਾ ਬਹੁਤ ਨਹੀਂ, ਉਹਦੇ 'ਚ ਵੀ ਨਹੀਂ ਹੈ। ਅੱਛਾ ਜੀ। ਜਿੱਥੋਂ ਦਰਿਆ ਐਂਟਰ ਕਰਦੇ ਨੇ ਉਹ ਮੇਨਲੀ ਹਿੱਲ ਏਰੀਆ 'ਚੋਂ ਕਰਦੇ ਨੇ, ਤੇ ਇਸ ਕਰਕੇ ਬਹੁਤਾ ਪਾਣੀ ਵਰਤਿਆ ਨਹੀਂ ਜਾ ਸਕਦਾ। ਹਾਲਾਂ ਜਿਹੜਾ ਮਾਧੋਪੁਰ ਦਾ ਪਾਣੀ ਹੈ ਉਹਦੇ 'ਚੋਂ ਆਪਾਂ 28 ਲੱਖ 2.8 ਲੱਖ ਹੈਕਟੇਅਰ ਜਿਹੜਾ ਪਾਣੀ ਆ ਉਹ ਜੰਮੂ ਕਸ਼ਮੀਰ ਨੂੰ ਦਿੰਦੇ ਆ, ਉੱਧਰੋਂ ਉੱਥੋਂ ਡਾਇਵਰਟ ਕਰਕੇ ਉੱਧਰ ਨੂੰ ਪਾਣੀ ਜਾਂਦਾ ਹੈਗਾ।
ਸੋ ਉਹ ਮਾਮੂਲੀ ਜਿਹਾ ਕੋਈ ਸੰਭਵ ਹੈ, ਕੋਈ ਜ਼ਿਆਦਾ ਸੰਭਵ ਨਹੀਂ ਹੈ ਉੱਥੇ। ਇਸੇ ਕਰਕੇ ਉੱਧਰੋਂ ਪਾਣੀ ਇੱਧਰ ਲਿਆਉਣਾ ਸੰਭਵ ਨਹੀਂ ਹੈ। ਅੱਛਾ ਜੀ, ਜਿਹੜਾ ਮੋਦੀ ਸਾਹਿਬ ਨੇ ਜਿਹੜਾ ਕਿਸ਼ਨ ਗੰਗਾ ਵਾਲਾ ਮਸਲਾ ਪਿੱਛੇ ਉੱਠਿਆ ਸੀਗਾ, ਜਿਹੜਾ ਬਾਅਦ 'ਚ ਤੁਸੀਂ ਦੱਸਿਆ ਉਸ ਦੀ ਆਪਾਂ ਗੱਲ ਕਰ ਰਹੇ ਸੀ, ਸੋਲਿਊਸ਼ਨ ਵਾਲਾ ਸੋਲਿਊਸ਼ਨ ਹੋ ਗਿਆ, ਉਹਨੂੰ ਲੈ ਕੇ ਪਾਕਿਸਤਾਨ ਵਿੱਚ ਵੀ ਕਾਫੀ ਹਾਈਪ ਸੀ ਵੀ ਇਹ ਕਿਸ ਤਰ੍ਹਾਂ ਪੋਸੀਬਲ ਆ ਕਿ ਇੰਡਸ ਟ੍ਰੀਟੀ ਦੀ ਜਿਹੜੀ ਆ ਵਾਇਓਲੇਸ਼ਨ ਹੈ ਜੇ ਭਾਰਤ ਉੱਤੇ। ਉਹ ਅਸਲ 'ਚ ਨਾ ਜਿੱਥੇ ਆ ਮੀਡੀਆ 'ਚ ਆਪਾਂ ਬੈਠੇ ਹਾਂ, ਮੀਡੀਆ ਬਹੁਤ ਕਈ ਵਾਰੀ ਹਾਈਪ ਕ੍ਰੀਏਟ ਕਰ ਦਿੰਦਾ ਹੈ। ਉਹ ਐਕਚੁਅਲੀ ਇੰਨਾ ਗੰਭੀਰ ਮਸਲਾ ਨਹੀਂ ਹੈ, ਕਿਉਂਕਿ ਇਸ ਟ੍ਰੀਟੀ 'ਚ ਇੱਕ ਹੋਰ ਖੂਬਸੂਰਤ ਪਾਰਟ ਹੈ, ਉਹ ਹੈ ਕਿ ਜਦੋਂ ਕੋਈ ਮੁਲਕ ਕਿਤੇ ਬੰਨ ਲਾਉਂਦਾ ਹੈ ਜਾਂ ਡੈਮ ਬਣਾਉਂਦਾ ਹੈਗਾ, ਤਾਂ ਉਦੋਂ ਦੋਵਾਂ ਦੂਸਰੇ ਮੁਲਕ ਦੇ ਜਿਹੜੇ ਐਕਸਪਰਟ ਨੇ ਉਹ ਉਹਨਾਂ ਦੇ ਉੱਤੇ ਇੰਸਪੈਕਸ਼ਨ ਲਈ ਆ ਸਕਦੇ ਨੇ, ਉਹ ਰਿਪੋਰਟ ਦੇ ਸਕਦੇ ਨੇ, ਅਤੇ ਜੇ ਉਹਨਾਂ ਨੂੰ ਕੋਈ ਸ਼ੁਬਾ ਹੋਵੇ ਤਾਂ ਉਹ ਫਿਰ ਅੰਤਰਰਾਸ਼ਟਰੀ ਕੋਰਟ ਦੇ ਵਿੱਚ ਉਹਦੇ ਖਿਲਾਫ਼ ਦਾਅਵਾ ਕਰ ਸਕਦੇ ਨੇ। ਸੋ ਇਸ ਕਰਕੇ ਇਸ ਟ੍ਰੀਟੀ ਦਾ ਇਹ ਵੀ ਹਿੱਸਾ ਹੈ ਕਿ ਦੋਵਾਂ ਕੰਟਰੀ ਦੇ ਜਿਹੜੇ ਐਕਸਪਰਟਸ ਨੇ ਜੇ ਉਹਨਾਂ ਨੂੰ ਲੱਗਦਾ ਹੋਵੇ ਕਿ ਪਾਣੀ ਦਾ ਫਲੋ ਕਿਤੇ ਰੁਕ ਰਿਹਾ ਤਾਂ ਉਹ ਵਿਜ਼ਿਟ ਕਰ ਸਕਦੇ ਇੱਕ ਦੂਜੇ ਮੁਲਕ ਨੂੰ। ਡਾਕਟਰ ਸਾਹਿਬ ਮੈਂ ਕਿਤੇ ਵੇਖ ਰਿਹਾ ਸੀ ਉਹ 'ਚ ਜਿਹੜੀ 5.1 ਕਲਾਜ਼ ਹੈਗੀ ਆਰਟੀਕਲ, ਉਹਦੇ ਅਕੋਰਡਿੰਗਲੀ ਤਾਂ ਇਹ ਵੀ ਹੈ ਕਿ ਜਿਹੜਾ ਵੀ ਡਾਟਾ ਵੀ ਹੈ ਇੱਕ ਦੂਜੇ ਨਾਲ ਉਹ ਟ੍ਰਾਂਸਫਰ ਤੁਸੀਂ ਕਰੋਗੇ ਇੱਕ ਦੂਜੇ ਨੂੰ ਐਕਸਚੇਂਜ ਕਰੋਗੇ ਡਾਟਾ, ਪਾਣੀ ਦਾ ਵਾਧਾ ਘਟਦਾ ਹੈ ਜਾਂ ਫਲੱਡ ਦਾ ਕੋਈ ਸੀਜ਼ਨ ਹੈ ਅਤੇ ਦੂਜੇ ਦਾ ਨੁਕਸਾਨ ਨਾ ਹੋਵੇ, ਉਹ ਸਾਰੀਆਂ ਚੀਜ਼ਾਂ ਸ਼ੇਅਰ ਕਰਨ ਦਾ ਉਹਦੇ ਵਿੱਚ ਵੀ ਜਿਹੜਾ ਉਹ ਪਾਇਆ ਹੋਇਆ ਵਾ। ਨਹੀਂ, ਕਿਉਂਕਿ ਪਾਕਿਸਤਾਨ ਸਾਈਡ ਤੋਂ ਤਾਂ ਪਾਣੀ ਇੱਧਰ ਐਂਟਰ ਨਹੀਂ ਕਰਦਾ, ਲੇਕਿਨ ਅਸੀਂ ਜਦੋਂ ਪਾਣੀ ਛੱਡਦੇ ਹਾਂ ਜਾਂ ਮਾਧੋਪੁਰ ਦੇ ਡੈਮ ਤੋਂ ਛੱਡਦੇ ਹਾਂ ਜਾਂ ਹਰੀਕੇ ਦੇ ਡੈਮ ਤੋਂ ਛੱਡਦੇ ਹਾਂ, ਅਤੇ ਅਸੀਂ ਬਕਾਇਦਾ ਉਹਨਾਂ ਨੂੰ ਇਨਫਾਰਮ ਕਰਦੇ ਹਾਂ ਪਾਕਿਸਤਾਨ ਸਾਈਡ ਨੂੰ ਕਿ ਅਸੀਂ ਪਾਣੀ ਛੱਡਣ ਲੱਗੇ ਹਾਂ, ਤੁਸੀਂ ਆਪਣਾ ਉੱਧਰੋ ਜੇ ਪਾਪੂਲੇਸ਼ਨ ਨੂੰ ਕੋਈ ਪਿੰਡ ਉਠਾਉਣੇ ਆ ਜਾਂ ਲੋਕਾਂ ਨੂੰ ਸੇਵ ਕਰਨਾ ਅਤੇ ਉਹ ਬਚਾਉਣਾ ਚਾਹੀਦਾ ਹੈਗਾ। ਸੋ ਉਸ ਮੌਕੇ 'ਤੇ ਆਈ ਥਿੰਕ ਮੇਰਾ ਖਿਆਲ ਹੈ ਕਾਫੀ ਅੱਛਾ ਸੈਂਟੀਮੈਂਟ ਹੈ। ਤੁਹਾਨੂੰ ਯਾਦ ਹੋਣਾ ਕਿ 3-4 ਸਾਲ ਪਹਿਲਾਂ ਪਾਕਿਸਤਾਨ ਵਿੱਚ ਬਹੁਤ ਫਲੱਡ ਆਏ ਸੀਗੇ ਅਤੇ ਉਦੋਂ ਹਿੰਦੁਸਤਾਨ ਨੇ ਜਿਹੜੇ ਉਹਨਾਂ ਨੂੰ ਆਫਰ ਵੀ ਕੀਤੀ ਸੀਗੀ ਕਿ ਅਸੀਂ ਤੁਹਾਨੂੰ ਅਨਾਜ ਦੇਣ ਨੂੰ ਤਿਆਰ ਹੈ, ਪਰ ਉਹਨਾਂ ਨੂੰ ਲੱਗਿਆ ਵੀ ਹਿੰਦੁਸਤਾਨ ਦਾ ਅਨਾਜ ਜਿਹੜਾ ਗੈਰ ਇਸਲਾਮਿਕ ਹੈ ਤਾਂ ਉਹਨਾਂ ਨੇ ਲੈਣ ਤੋਂ ਇਨਕਾਰ ਕਰਤਾ। ਇਹ ਬੜੇ ਰੋਲੇ ਨੇ, ਦੇਖੋ ਗੱਲ ਹੈਗੀ ਨਹੀਂ, ਫਿਰ ਉਹ ਜਿਹੜੀ ਏਡ ਆ ਨਾ ਉਹ ਵਾਇਆ UN ਏਜੰਸੀ ਭੇਜਤੀ ਸੀਗੀ। ਅੱਛਾ ਜੀ, ਡਾਕਟਰ ਸਾਹਿਬ ਗੁਰੂ ਸਾਹਿਬ ਆਪਾਂ ਮੈਂ ਬੜੀ ਅੱਛੀ ਗੱਲ, ਸਾਰੀਆਂ ਚੀਜ਼ਾਂ ਪੋਜ਼ਿਟਿਵ ਨੋਟ 'ਤੇ ਹੋ ਰਹੀਆਂ ਨੇ ਕਿ ਨਹੀਂ, ਤਾਂ ਆਪਾਂ ਹਮੇਸ਼ਾ ਜਦੋਂ ਭਾਰਤ ਪਾਕਿਸਤਾਨ ਦੀ ਗੱਲ ਕਰਦੇ ਹਾਂ ਤਾਂ ਨੈਗੇਟਿਵ ਗੱਲਾਂ ਜਿਹੜੀਆਂ ਉਹੀ ਸਾਹਮਣੇ ਆਉਂਦੀਆਂ ਨੇ। ਮੈਂ ਪਹਿਲੀ ਵਾਰ ਮਹਿਸੂਸ ਕਰ ਰਿਹਾ ਕਿ ਡਾਕਟਰ ਸਾਹਿਬ ਵਰਗੇ ਬੰਦੇ ਜੇ ਮਤਲਬ ਦੋਨੇ ਪਾਸਿਓਂ ਜਿਹੜੇ ਐਕਸਪਰਟ ਵੀ ਨੇ ਆਪਣੇ ਆਪਣੇ ਖੇਤਰ ਦੇ ਅਤੇ ਇਹ ਮਿਲ ਕੇ ਕੋਈ ਕੰਮ ਕਰ ਸਕਣ ਜਾਂ ਸਰਕਾਰਾਂ ਇਹਨਾਂ ਲੋਕਾਂ ਨੂੰ ਕੋਈ ਥੋੜ੍ਹਾ ਬਹੁਤੀ ਅਥਾਰਟੀ ਦੇਣ, ਅਤੇ ਫਿਰ ਇਹਨਾਂ ਦੋਵਾਂ ਮੁਲਕਾਂ ਦੀ ਕਾਫੀ ਜ਼ਿਆਦਾ ਡਿਵੈਲਪਮੈਂਟ ਦੇ ਵਿੱਚ ਯੋਗਦਾਨ ਪੈ ਸਕਦਾ। ਹਾਲਾਂਕਿ ਜਿਹੜੇ ਸਲਾਹਕਾਰ ਆ ਉਹ ਮੈਨੂੰ ਲੱਗਦਾ ਹੈ ਕਿ ਉਹ ਲੜਾਈ ਵਾਲੇ ਹਥਿਆਰ ਦੱਸਣ ਲਈ ਅਤੇ ਸਲਾਹਕਾਰ ਸਾਰੇ ਉਹ ਇਕੱਠੇ ਕਰ ਲੈਂਦੇ ਨੇ, ਪਰ ਇਸ ਕੰਮ ਲਈ ਸ਼ਾਇਦ ਡਿਵੈਲਪਮੈਂਟ ਵਾਲੇ ਪਾਸੇ ਦੋਨਾਂ ਮੁਲਕਾਂ ਦੀਆਂ ਸਰਕਾਰਾਂ ਨਹੀਂ ਸੋਚਿਆ। ਗਿੱਲ ਸਾਹਿਬ ਮੇਰੇ ਦਿਮਾਗ 'ਚ ਇੱਕ ਆ ਰਿਹਾ ਕਿ ਜਦੋਂ ਤੋਂ ਇੰਡਸ ਟ੍ਰੀਟੀ ਹੋਈ ਆ ਉਸ ਤੋਂ ਬਾਅਦ ਕੁਦਰਤੀ ਆ ਕਿ ਪਾਣੀ ਦਾ ਜਿਹੜਾ ਉਸ ਏਰੀਏ ਦਾ ਜਿੱਦਾਂ ਆਪਾਂ ਹੁਣ ਪੰਜਾਬ ਦੇ ਹਰਿਆਣੇ ਦਾ ਝਗੜਾ ਚੱਲ ਰਿਹਾ ਅਤੇ ਆਪਾਂ ਕਹਿੰਦੇ ਹਾਂ ਕਿ ਜਦੋਂ ਇਹ ਵੰਡ ਕੀਤੀ ਗਈ ਸੀ 1966 ਦੇ ਵਿੱਚ ਜਾਂ ਜਦੋਂ ਵੀ ਪਾਣੀ ਦੀ ਵੰਡ ਕੀਤੀ ਉਦੋਂ ਤੋਂ ਬਾਅਦ ਪਾਣੀ ਬਹੁਤ ਘੱਟ ਗਿਆ ਜਾਂ ਉਹਦੀ ਯੂਟੀਲਾਈਜੇਸ਼ਨ ਚੇਂਜ ਹੋ ਗਈ ਅੱਗੇ ਨਾਲੋਂ, ਇੰਫਰਾਸਟ੍ਰਕਚਰ ਡਿਵੈਲਪ ਹੋ ਗਿਆ ਕੁਝ ਹੋ ਗਿਆ, ਇਹ ਚੀਜ਼ ਇਸ ਟ੍ਰੀਟੀ 'ਤੇ ਵੀ ਕਿਤੇ ਇਫੈਕਟ ਕਰਦੀ ਹੈ ਕਿ ਪਾਣੀ ਦਾ ਜੇ ਘੱਟ ਗਿਆ ਵੱਧ ਗਿਆ ਅਤੇ ਉਹਦੀਆਂ ਲੋੜਾਂ ਪੂਰੀਆਂ ਕਰੇਗਾ ਜਾਂ ਨਹੀਂ ਕਰੇਗਾ, ਕਿ ਇਹ 'ਚ ਚੇਂਜ ਕਰਨ ਦੀ ਵੀ ਕੋਈ ਪ੍ਰੋਵੀਜ਼ਨ ਰੱਖੀ ਹੋਈ ਹੈ ਜਾਂ ਨਹੀਂ? ਨਹੀਂ, ਇਹਦੇ 'ਚ ਦੇਖੋ ਗੱਲ ਇਹ ਆ ਕਿ 3 ਦਰਿਆ ਉੱਧਰ ਆ ਗਏ 3 ਉੱਧਰ ਆ ਗਏ, ਅਤੇ ਜੇ ਪਾਣੀ ਘਟੇਗਾ ਦੋਵੇਂ ਸਾਈਡ 'ਤੇ ਘਟੇਗਾ, ਇਸ ਕਰਕੇ ਇਹਦੀ ਤਾਂ ਉਹ ਸਮੱਸਿਆ ਨਹੀਂ ਹੈ। ਪਰ ਇੱਕ ਗੱਲ ਜ਼ਰੂਰ ਹੋ ਗਈ ਇਸ ਸਮੇਂ ਦੇ ਵਿੱਚ ਜਦੋਂ ਇੰਡਸ ਵਾਟਰ ਟ੍ਰੀਟੀ ਹੋਈ ਹੈ ਨਾ, ਮੈਂ ਇਹਦੇ 'ਤੇ ਕੁਛ ਵਰਕ ਵੀ ਕੀਤਾ ਕਿ ਚੜ੍ਹਦੇ ਪੰਜਾਬ 'ਚ 5-6% ਏਰੀਏ 'ਤੇ ਝੋਨਾ ਹੁੰਦਾ ਸੀਗਾ ਅਤੇ ਲਹਿੰਦੇ ਪੰਜਾਬ 'ਤੇ ਵੀ 1% ਦੇ ਝੋਨਾ ਹੁੰਦਾ ਸੀਗਾ। ਹੁਣ ਜਿਹੜਾ ਚੜ੍ਹਦਾ ਪੰਜਾਬ ਹੈ ਜੇ ਹਰਿਆਣਾ ਵੀ ਸ਼ਾਮਿਲ ਕਰ ਲਈਏ, ਸਰ 70-75% ਏਰੀਏ ਦੇ ਉੱਤੇ ਝੋਨਾ ਬੀਜਦੇ ਹਾਂ ਅਸੀਂ, ਜਿਹੜੇ ਜਿਹਦੇ 'ਚ ਜਿਹੜੀਆਂ ਮੱਕੀ ਦੇ ਮੁਕਾਬਲੇ 'ਚ ਜਾਂ ਕਪਾਹ ਦੇ ਮੁਕਾਬਲੇ ਜਿੱਥੇ 4-5 ਸਿੰਜਾਈਆਂ ਦੀ ਲੋੜ ਪੈਂਦੀ, ਇੱਥੇ 22-25 ਸਿੰਜਾਈਆਂ ਦੀ ਲੋੜ ਪੈਂਦੀ ਹੈ, ਬੜੀ ਵਾਟਰ ਇੰਟੈਂਸਿਵ ਕਰਾਪ ਹੈ। ਇਸੇ ਤਰ੍ਹਾਂ ਇਹਨਾਂ ਦੀ ਸਾਈਡ 'ਤੇ ਮੈਂ ਦੇਖ ਰਿਹਾ ਡੇਟਾ ਕਿ 60% ਏਰੀਏ ਦੇ ਝੋਨਾ ਬੀਜ ਰਹੇ ਨੇ ਪੰਜਾਬ ਦੇ ਵਿੱਚ, ਤਾਂ ਉਹ ਝੋਨਾ ਬੀਜਣ ਕਰਕੇ ਦੋਵਾਂ ਸਾਈਡ 'ਤੇ ਜਿਹੜੀ ਪਾਣੀ ਦੀ ਸ਼ਾਰਟੇਜ ਬਹੁਤ ਹੋ ਗਈ ਆ। ਹਾਲਾਂਕਿ ਜਦੋਂ ਇਹ ਟ੍ਰੀਟੀ ਹੋਈ ਹੈ ਉਹ 'ਚ ਹਿੰਦੁਸਤਾਨ ਦੀ ਸਾਈਡ 'ਤੇ ਕੁਛ ਐਕਸਪਰਟ ਇਤਰਾਜ਼ ਵੀ ਕਰ ਰਹੇ ਨੇ ਕਿ 80.5% ਪਾਣੀ ਜਿਹੜਾ ਪਾਕਿਸਤਾਨ ਨੂੰ ਐਲੋਕੇਟ ਹੋਇਆ, ਜਿੱਦਾਂ ਇੰਡਸ ਵਾਟਰ ਦੇ ਵਿੱਚ ਬੇਸਨ ਦੇ ਵਿੱਚ ਪਾਣੀ ਹੈ ਉਹ 105 ਮਿਲੀਅਨ ਏਕੜ ਫੀਟ ਪਾਣੀ ਹੈ ਟੋਟਲ, ਉਹਦੇ 'ਚੋਂ ਇੱਧਰ ਵਾਲੀ ਸਾਈਡ ਨੂੰ 22 ਮਿਲੀਅਨ ਏਕੜ ਫੀਟ ਪਾਣੀ ਮਿਲਿਆ, ਬਾਕੀ ਜਿਹੜਾ 83 ਮਿਲੀਅਨ ਏਕੜ ਫੀਟ ਪਾਣੀ ਉਹ ਪਾਕਿਸਤਾਨ ਨੂੰ ਗਿਆ ਹੈਗਾ। ਤਾਂ ਪਾਕਿਸਤਾਨ ਵਾਲੀ ਸਾਈਡ 'ਤੇ ਕਹਿੰਦਾ ਕਿ ਹਿੰਦੁਸਤਾਨ ਵਾਲੇ ਪਾਣੀ ਲੁੱਟ ਕੇ ਲੈ ਗਏ, ਹਾਲਾਂਕਿ ਇਹ ਗੱਲ ਠੀਕ ਨਹੀਂ ਹੈ।
ਉਹ ਇਹਦੇ 'ਚੋਂ ਓਰੀਜਨੇਟ ਹੁੰਦੀ ਆ ਕਿ ਪਾਣੀ ਦੀ ਕਿਲਤ ਹੋ ਗਈ ਦੋਵਾਂ ਸਾਈਡ 'ਤੇ, ਸ਼ੋਰਟੇਜ ਬਹੁਤ ਹੋ ਗਈ ਕਿਊਟ ਝੋਨਾ ਬੀਜਣ ਕਰਕੇ। ਸੈਕੰਡਲੀ ਕ੍ਰਾਪਿੰਗ ਇੰਟੈਂਸਿਟੀ ਜਿਹੜੀ ਆ, ਪਹਿਲਾਂ ਦੋਨਾਂ ਸਾਈਡ 'ਤੇ ਜਿਹੜਾ 70-80% ਏਰੀਆ ਹੈ ਉਹਦੇ 'ਤੇ ਇੱਕ ਫਸਲ ਬੀਜਦੇ ਸੀਗੇ, ਮੋਸਟਲੀ ਹਾੜੀ ਦੀ ਫਸਲ, ਸੌਣੀ 'ਚ ਖੇਤ ਖਾਲੀ ਹੁੰਦੇ ਸੀਗੇ। ਹੁਣ ਦੋਨਾਂ ਸਾਈਡ 'ਤੇ ਜਿਹੜੀ ਕ੍ਰਾਪਿੰਗ ਇੰਟੈਂਸਿਟੀ ਆ ਉਹ ਕਾਫੀ ਵੱਧ ਗਈ ਆ। ਜਿਹੜਾ ਹਿੰਦੁਸਤਾਨ ਵਾਲੀ ਸਾਈਡ ਹੈ ਚੜ੍ਹਦੇ ਪੰਜਾਬ ਦੀ, ਉੱਥੇ ਕ੍ਰਾਪਿੰਗ ਇੰਟੈਂਸਿਟੀ 90% ਤੋਂ ਜ਼ਿਆਦਾ ਹੈ ਕਿ ਐਵਰੇਜ ਅਸੀਂ ਦੋ ਫਸਲਾਂ ਲੈਂਦੇ ਹਾਂ, ਤਿੰਨ ਵੀ ਲੈਂਦੇ ਹਾਂ ਕੁਝ, ਹਾਂ, ਲੇਕਿਨ ਐਵਰੇਜ ਜਿਹੜੀ ਹੈ ਉਹ 90-95% ਹੈ। ਜਿਹੜੀ ਇਹਨਾਂ ਵਾਲੀ ਸਾਈਡ 'ਤੇ ਆ ਉਹ ਕ੍ਰਾਪਿੰਗ ਇੰਟੈਂਸਿਟੀ 160-170% ਹੋ ਗਈ ਆ, ਮਤਲਬ 70% ਏਰੀਏ 'ਤੇ ਇਹ ਡਬਲ ਕ੍ਰਾਪ ਲੈ ਰਹੇ ਨੇ, ਥੋੜ੍ਹਾ ਜਿਹਾ ਏਰੀਆ ਜਿਹਦੇ 'ਚ ਸਿੰਗਲ ਕ੍ਰਾਪ ਹੈ। ਤਾਂ ਜਦੋਂ ਕ੍ਰਾਪਿੰਗ ਇੰਟੈਂਸਿਟੀ ਵੱਧਦੀ ਹੈ ਅਤੇ ਝੋਨਾ ਜਿਹੜਾ ਵਾਟਰ ਇੰਟੈਂਸਿਵ ਕ੍ਰਾਪ ਰਹੇ ਅਤੇ ਦੋਨਾਂ ਸਾਈਡ 'ਤੇ ਪਾਣੀ ਦੀ ਸ਼ਾਰਟੇਜ ਹੋ ਗਈ, ਕੰਜਮਪਸ਼ਨ ਜ਼ਿਆਦਾ ਹੋ ਜਾਂਦਾ, ਕੰਜਮਪਸ਼ਨ ਬਹੁਤ ਵੱਧ ਗਈ। ਡਾਕਟਰ ਸਾਹਿਬ, ਇੱਥੇ ਮੈਂ ਗੱਲ ਨੂੰ ਜੋੜਨਾ ਚਾਹੁੰਦਾ ਹੈਗਾ ਕਿ ਜਿਹੜਾ ਸਾਡਾ ਪਰਸੈਪਸ਼ਨ ਹੈ ਲਹਿੰਦੇ ਪੰਜਾਬ ਵਾਲਿਆਂ ਦਾ, ਉਹ ਹੈਗਾ ਕਿ ਜਿਹੜੇ ਚੜ੍ਹਦੇ ਪੰਜਾਬ ਦੇ ਕਾਸ਼ਤਕਾਰ ਨੇ ਉਹ ਜ਼ਿਆਦਾ ਪ੍ਰੋਫੈਸ਼ਨਲ ਨੇ ਲਹਿੰਦੇ ਪੰਜਾਬ ਦੀ ਨਿਸਬਤ, ਔਰ ਜ਼ਿਆਦਾ ਸਾਇੰਟੀਫਿਕ ਵੀ ਉਹਨਾਂ ਦੀ ਅਪਰੋਚ ਹੈਗੀ ਹੈ, ਔਰ ਵੇਸਟੇਜ ਆਫ ਪਾਣੀ ਵੀ ਰੈਲੇਟਿਵਲੀ ਘੱਟ ਸਾਡੇ ਹਾਂ ਪਰਸੈਪਸ਼ਨ ਹੈ, ਚੜ੍ਹਦੇ ਪੰਜਾਬ ਵਿੱਚ ਵੇਸਟੇਜ ਆਫ ਵਾਟਰ ਘੱਟ ਹੁੰਦਾ ਹੈਗਾ। ਤੁਸੀਂ ਚੁੱਕੇ ਆਉਂਦੇ ਜਾਂਦੇ ਰਹਿੰਦੇ ਜੇ, ਔਰ ਆਉਣ ਜਾਣ ਤੋਂ ਇਲਾਵਾ ਵੀ ਤੁਸੀਂ ਇਸ ਮੁੱਦੇ ਦੇ ਉੱਤੇ ਚੀਜ਼ਾਂ ਨੂੰ ਡੀਪਲੀ ਸਟੱਡੀ ਕਰਦੇ ਰਹਿੰਦੇ ਜੇ, ਤੁਸੀਂ ਇਹਨਾਂ ਪਰਸੈਪਸ਼ਨ ਨੂੰ ਫੈਕਟਸ ਦੇ ਲੈਵਲ 'ਤੇ ਕਿਸ ਤਰ੍ਹਾਂ ਵੇਖਦੇ ਜੇ? ਜਿੱਥੋਂ ਤੱਕ ਤਾਂ ਐਗਰੀਕਲਚਰ ਪ੍ਰੋਡਕਟਿਵਿਟੀ ਦਾ ਹੈ, ਇੱਕ ਸਟੱਡੀ ਮੈਂ ਹੋਲੀ ਸਿਮਸ ਨਾਂ ਦੀ ਸਕਾਲਰ ਆਈ ਸੀ ਅਮੈਰੀਕਾ ਤੋਂ, ਉਹਨੇ ਕੀਤੀ ਸੀ। ਉਹਨੇ ਦੋ ਜ਼ਿਲ੍ਹੇ ਲਹਿੰਦੇ ਪੰਜਾਬ ਦੇ, ਦੋ ਜ਼ਿਲ੍ਹੇ ਚੜ੍ਹਦੇ ਪੰਜਾਬ ਦੇ ਲੈ ਕੇ ਅਤੇ ਸਟੱਡੀ ਕੀਤੀ। ਤਾਂ ਉਹਦੇ ਮੁਤਾਬਕ ਜਿਹੜੀ ਕਣਕ ਅਤੇ ਝੋਨੇ ਦੀ ਪ੍ਰੋਡਕਟਿਵਿਟੀ ਹੈ ਉਹਦੇ 'ਚ ਜਿਹੜਾ ਕੋਈ 60-70% ਦਾ ਫਰਕ ਸੀਗਾ। ਲਹਿੰਦੇ ਪੰਜਾਬ 'ਚ ਪ੍ਰੋਡਕਟਿਵਿਟੀ ਘੱਟ ਸੀ, ਚੜ੍ਹਦੇ ਪੰਜਾਬ 'ਚ ਪ੍ਰੋਡਕਟਿਵਿਟੀ ਜ਼ਿਆਦਾ ਸੀਗੀ। ਉਹਨੇ ਖੈਰ ਉਹਦੇ ਕਾਫੀ ਡੀਪ ਅਨਾਲਿਸਿਸ ਕੀਤਾ, ਮੈਂ ਉਹ ਬੁੱਕ ਦਾ ਰਿਵਿਊ ਵੀ ਕੀਤਾ ਸੀਗਾ, ਚੰਗੀ ਤਰ੍ਹਾਂ ਪੜ੍ਹੀ ਵੀ ਆ। ਉਸ ਤੋਂ ਬਾਅਦ ਜਿਹੜਾ ਹੁਣ ਡੇਟਾ ਆ ਰਿਹਾ ਹੈਗਾ, ਅਜੇ ਵੀ ਪਾਕਿਸਤਾਨ ਸਾਈਡ 'ਤੇ ਜਿਹੜੀ ਪ੍ਰੋਡਕਟਿਵਿਟੀ ਲੈਵਲ ਆ ਉਹ ਹਿੰਦੁਸਤਾਨ ਸਾਈਡ ਦੇ ਪੰਜਾਬ ਦੀ ਪ੍ਰੋਡਕਟਿਵਿਟੀ ਲੈਵਲ ਨੂੰ 40-50% ਘੱਟ ਹੈ। ਉਹ ਇਸ ਕਰਕੇ ਆ ਕਿ ਸਾਡੀ ਜਿਹੜੀ ਇਰੀਗੇਸ਼ਨ ਦਾ ਸਪਰੈਡ ਹੈ ਉਹ ਪਾਕਿਸਤਾਨ ਨਾਲੋਂ ਕਾਫੀ ਜ਼ਿਆਦਾ ਹੈ, ਇਹ ਜ਼ਿਆਦਾ ਨਹਿਰ 'ਤੇ ਨਿਰਭਰ ਨੇ। ਜਿਹੜੀ ਹਿੰਦੁਸਤਾਨ ਵਾਲੀ ਸਾਈਡ ਆ ਉਹ ਟਿਊਬਵੈੱਲ 'ਤੇ ਨਿਰਭਰ, ਅਤੇ ਜਿੱਥੇ ਅਸ਼ੋਰਡ ਇਰੀਗੇਸ਼ਨ ਹੈ ਕਿ ਜਦੋਂ ਤੁਹਾਨੂੰ ਪਾਣੀ ਚਾਹੀਦਾ ਪਾਣੀ ਮਿਲ ਜਾਂਦਾ ਉਦੋਂ ਤੁਹਾਡੀ ਆਉਟਪੁੱਟ ਜ਼ਿਆਦਾ ਹੋ ਜਾਂਦੀ ਆ। ਅਤੇ ਇਹਨਾਂ ਨੇ ਕੀ ਕੀਤਾ ਹੈ ਕਿ ਇੱਕ ਲਿਮਿਟ ਤੋਂ ਥੱਲੇ ਜੇ ਤੁਹਾਡੀ ਜ਼ਮੀਨ ਹੈ ਤਾਂ ਤੁਹਾਨੂੰ ਟਿਊਬਵੈੱਲ ਦਾ ਕਨੈਕਸ਼ਨ ਨਹੀਂ ਦਿੰਦੇ, ਸਾਡੇ ਵਾਲੀ ਸਾਈਡ 'ਤੇ ਕੋਈ ਐਸੀ ਲਿਮਿਟ ਨਹੀਂ ਹੈ। ਦੂਸਰੀ ਗੱਲ ਹੈ ਕਿ ਇਹਨਾਂ ਦੇ ਜਿਹੜੇ ਕਨੈਕਸ਼ਨ ਨੇ ਬਹੁਤੇ ਟਿਊਬਵੈੱਲ ਦੇ ਹੈ, ਬਿਜਲੀ ਦੇ ਕਨੈਕਸ਼ਨ ਨਹੀਂ, ਇਹਨਾਂ ਦੇ ਬਹੁਤੇ ਜਿਹੜੇ ਟਿਊਬਵੈੱਲ ਨੇ ਡੀਜ਼ਲ 'ਤੇ ਨੇ। ਡੀਜ਼ਲ 'ਤੇ ਜਿਹੜੀ ਫਸਲ ਨੂੰ ਪਾਲਣਾ ਬਹੁਤ ਮਹਿੰਗਾ, 10-15 ਗੁਣਾ ਖਰਚ ਜ਼ਿਆਦਾ ਹੁੰਦਾ। ਸੋ ਇਸ ਕਰਕੇ ਇਹਨਾਂ ਦੀ ਜਿਹੜੀ ਇਕਨੋਮਿਕ ਪੋਲਿਸੀ ਹੈ ਉਹ ਉਸ ਤਰ੍ਹਾਂ ਫਾਰਮਿੰਗ ਦੇ ਵਾਸਤੇ ਕੰਡੂਸਿਵ ਨਹੀਂ ਜਿਸ ਤਰ੍ਹਾਂ ਇੰਡੀਅਨ ਸਾਈਡ 'ਤੇ ਆ। ਸੋ ਇਸ ਕਰਕੇ ਫਰਕ ਹੈ। ਪਰ ਦੂਜੇ ਪਾਸੇ ਡਾਕਟਰ ਸਾਹਿਬ, ਜਿਹੜੀ ਚੀਜ਼ ਤਾਂ ਆਪਾਂ ਹੁਣ ਇੱਧਰਲੇ ਪਾਸੇ ਰੌਲਾ ਪਾਉਂਦੇ ਹਾਂ ਕਿ ਜਿਸ ਤਰ੍ਹਾਂ ਅਸੀਂ ਪਾਣੀ ਖਿੱਚ ਲਿਆ ਸਾਰਾ ਥੱਲਿਓਂ ਅਤੇ ਪਾਣੀ ਦਾ ਲੈਵਲ ਥੱਲੇ ਚਲ ਗਿਆ, ਇਨਵਾਇਰਮੈਂਟ ਨੂੰ ਖਰਾਬ ਕਰ ਲਿਆ, ਲੋਕਾਂ 'ਚ ਬਿਮਾਰੀਆਂ ਫੈਲ ਗਈਆਂ, ਪੈਸਟੀਸਾਈਡ ਵਾਲਾ ਪਾਣੀ ਉੱਥੇ ਜਿਹੜਾ ਥੋੜ੍ਹਾ ਬਹੁਤਾ ਥੱਲੇ ਚੱਲ ਕੇ ਸਾਡਾ ਪੀਣ ਵਾਲਾ ਪਾਣੀ ਨਹੀਂ ਰਿਹਾ ਪੰਜਾਬ 'ਚ, ਉਸ ਹਿਸਾਬ ਨਾਲ ਤਾਂ ਫਿਰ ਲੈਂਦੇ ਪੰਜਾਬ ਦੀ ਜਿਹੜੀ ਆ ਪੋਲਿਸੀ ਉਹ ਜ਼ਿਆਦਾ ਬੈਟਰ ਨਹੀਂ ਕਿ ਲੋਕਾਂ ਦੇ ਘੱਟੋ ਘੱਟ? ਪਰ ਬਾਵਜੂਦ ਇਹਦੇ, ਕਿਉਂਕਿ ਜਿਹੜੇ ਵੱਡੇ ਕਿਸਾਨ ਨੇ ਇਹਨਾਂ ਦੇ ਜ਼ਿਆਦਾ ਵੱਡੇ ਕਿਸਾਨ ਨੇ, ਉਹਨਾਂ ਨੂੰ ਟਿਊਬਵੈੱਲ ਲਾਉਣ ਦੀ ਇਜਾਜ਼ਤ ਹੈ। ਸੋ ਉਹ ਕਨੈਕਸ਼ਨ ਵੀ ਉਹਨਾਂ ਨੂੰ ਮਿਲ ਜਾਂਦੇ ਨੇ, ਇਨਫਲੂਐਂਸ਼ੀਅਲ ਨੇ, ਪੋਲੀਟਿਕਸ ਵਿੱਚ ਜ਼ਿਆਦਾ ਕਨੈਕਟਡ ਨੇ, ਇੱਕ ਤਾਂ ਇਹ ਕੰਮ ਹੋ ਗਿਆ। ਇਸ ਕਰਕੇ ਇਹਨਾਂ ਦੇ ਵੀ ਪਾਣੀ ਦਾ ਪੱਧਰ ਹੌਲੀ ਹੌਲੀ ਨੀਵਾਂ ਚੱਲ ਗਿਆ। ਸਾਡੇ ਤਾਂ ਬਹੁਤ ਕਿਉਂ ਸਰ ਸਾਹਿਬ, ਮੇਰੇ ਖਿਆਲ ਜਿਹੜੀਆਂ ਲੇਅਰ ਹੁੰਦੀਆਂ ਨੇ ਪਾਣੀ ਦੀਆਂ, ਇੰਪਰਵੀਅਸ ਆਪਾਂ ਪੜ੍ਹਦੇ ਆਏ ਹਾਂ, ਉਹ ਤਾਂ ਮੇਰੇ ਖਿਆਲ 'ਚ ਉਹ ਵੀ ਬਾਰਡਰ ਵਾਂਗੂ ਰੋਕੀਆਂ ਤਾਂ ਨਹੀਂ ਨਾ ਜਾ ਸਕਦੀਆਂ। ਜੇ ਅਸੀਂ ਪਾਣੀ ਖਿੱਚਣਾ ਸ਼ੁਰੂ ਕਰ ਦਾਂਗੇ ਤਾਂ ਜ਼ਰੂਰੀ ਤਾਂ ਨਹੀਂ ਵੀ ਪਾਕਿਸਤਾਨ ਵਾਲੇ ਪਾਸੇ ਪਾਣੀ ਬਚਿਆ ਰਹੇਗਾ, ਕਿਉਂਕਿ ਧਰਤੀ ਦਾ ਟੁਕੜਾ ਤਾਂ ਇੱਕੋ ਹੀ ਆ। ਨਹੀਂ ਨਹੀਂ, ਲੇਅਰ ਪਾਣੀ ਦੀਆਂ ਤਾਂ ਇੱਧਰੋਂ ਵੀ ਜਾ ਸਕਦੀਆਂ। ਸਾਡੇ ਵੱਲੋਂ ਫਲੋ ਹੈ ਜਿਹੜੀ ਸਲੋਪ ਹੈ ਉਹ ਫਿਰੋਜ਼ਪੁਰ ਸਾਈਡ ਤੋਂ ਅੱਗੇ ਨੂੰ ਜਾਂਦੀ ਹੈ, ਜਿਵੇਂ ਸਤਲੁਜ ਹੈ ਤਾਂ ਅੱਗੇ ਰਾਵੀ ਹੈ। ਸੋ ਇਹਨਾਂ ਦੇ ਦਰਿਆਵਾਂ ਦਾ ਜਿਹੜਾ ਫਲੋ ਹੈ ਉਹ ਤਾਂ ਇਹਨਾਂ ਦੇ ਉੱਦਾਂ ਹੀ ਪਾਣੀ ਨੂੰ ਵਾਟਰ ਰੀਚਾਰਜ ਕਰਦਾ। ਸਾਡੀਆਂ ਜਿਹੜੀਆਂ ਅੰਡਰਗਰਾਊਂਡ ਲੇਅਰਸ ਨੇ ਉਹ ਇਸ ਪਾਸਿਓਂ ਅਸਰ ਕਰਨਗੀਆਂ, ਤਾਂ ਇਹਦਾ ਅਸਰ ਜਿਹੜਾ ਹੈਗਾ ਉਹ ਬਹਾਵਲਪੁਰ ਸਾਈਡ 'ਤੇ ਦੇਖਿਆ ਜਾ ਸਕਦਾ ਜੀ, ਬੜੇ ਮੇਜਰ ਹਿੱਸੇ 'ਚ ਉਹਦਾ ਬਹੁਤਾ ਅਸਰ ਨਹੀਂ ਹੁੰਦਾ। ਅੱਛਾ ਜੀ। ਦੂਸਰੀ ਗੱਲ ਹੈ ਕਿ ਜਿਹੜੀ ਸਾਡੀ ਜਿੱਥੋਂ ਇਹ ਪ੍ਰੋਬਲਮ ਆਉਂਦੀ ਹੈ ਇਹਨਾਂ ਦੇ ਦਰਿਆ, ਜਿਹੜਾ ਸਤਲੁਜ ਦਰਿਆ ਐਂਟਰ ਕਰਦਾ, ਉਹ ਸਾਡੀ ਬੈਲਟ 'ਚ ਵਾਟਰ ਲਾਗਿੰਗ ਦੀ ਪ੍ਰੋਬਲਮ ਹੈ। ਫਿਰੋਜ਼ਪੁਰ ਤੋਂ ਥੱਲੇ ਜਿਹੜਾ ਜਿਹੜਾ ਫਾਜ਼ਿਲਕਾ ਜਿਹੜਾ ਮੁਕਤਸਰ ਵਾਲਾ ਏਰੀਆ ਉੱਥੇ ਸੇਮ ਦੀ ਸਮੱਸਿਆ ਹੈ।
ਸੋ ਇਸ ਕਰਕੇ ਉਸ ਪਾਸਿਓਂ ਇਹ ਅਸੀਂ ਇਹਨਾਂ ਨੂੰ ਬਹੁਤਾ ਅਸਰ ਨਹੀਂ ਕਰਦੇ। ਸੋ ਇਸ ਕਰਕੇ ਜਿਹੜਾ ਅੰਡਰਗਰਾਊਂਡ ਵਾਟਰ ਦੀ ਐਕਸਪਲਾਈਟੇਸ਼ਨ ਓਵਰ ਐਕਸਪਲਾਈਟੇਸ਼ਨ ਚੜ੍ਹਦੇ ਪੰਜਾਬ ਦੀ ਆ, ਇਹਨਾਂ ਨੂੰ ਓਨੀ ਅਸਰ ਨਹੀਂ ਕਰਦੀ ਜਿੰਨੀ ਸਾਨੂੰ ਆਪਣੇ ਆਪ ਨੂੰ ਅਸਰ ਕਰਦੀ ਆ। ਵੇਸਟੇਜ ਆਫ ਵਾਟਰ ਦੇ ਬਾਰੇ ਚ ਤੁਹਾਡਾ ਕੀ ਖਿਆਲ ਹੈ? ਸਾਡਾ ਪਰਸੈਪਸ਼ਨ ਕਿ ਵੇਸਟੇਜ ਆਫ ਵਾਟਰ ਜਿਹੜਾ ਹੈਗਾ ਨਾ, ਵੇਸਟੇਜ ਤਾਂ ਅਸੀਂ, ਮੈਂ ਤੁਹਾਨੂੰ ਇੱਕ ਆਪਣੀ ਸਟੱਡੀ ਸਾਂਝੀ ਕਰਨੀ ਚਾਹੁੰਦਾ, ਠੀਕ ਹੈ, ਜਿਹੜੀ ਮੈਂ ਹਰਿਆਣੇ ਦੇ ਗੌਰਮੈਂਟ ਵਾਸਤੇ ਕੀਤੀ ਤਾਂ ਉਹਨਾਂ ਨੇ ਮਨਜ਼ੂਰ ਵੀ ਕਰ ਲਈ, ਹਾਲਾਂਕਿ ਬਾਵਜੂਦ ਉਸ ਸਟੱਡੀ ਦੇ ਪੰਜਾਬ ਅਤੇ ਹਰਿਆਣਾ ਦੇ ਵਾਟਰ ਇੰਸਟੀਚਿਊਟ ਦੇ ਬੜੇ ਭੈੜੇ ਹਰਿਆਣਾ ਵਾਸਤੇ ਨਤੀਜੇ ਨਿਕਲ ਸਕਦੇ ਆ। ਅਸੀਂ ਕੋਈ 950 ਫਾਰਮਰ ਦਾ ਸਰਵੇ ਕੀਤਾ ਹਰਿਆਣੇ ਦੇ ਜਿਹੜਾ ਏਰੀਆ ਜਿੱਥੇ ਪੈਡੀ ਗਰੋਹ ਹੁੰਦੀ ਆ, ਅਤੇ ਉਹਦੇ 'ਚ ਅਸੀਂ ਦੇਖਿਆ ਕਿ ਜਿਹੜੀ ਪੈਡੀ ਨੂੰ ਕਿੰਨੀਆਂ ਜਿਹੜੀਆਂ ਨੇ ਸਿੰਚਾਈਆਂ ਦੇਣੀਆਂ ਚਾਹੀਦੀਆਂ ਨੇ, ਇਰੀਗੇਸ਼ਨ ਦੇਣੀਆਂ ਚਾਹੀਦੀਆਂ, ਉਹ ਆਈਡੀਅਲੀ ਐਗਰੀਕਲਚਰ ਯੂਨੀਵਰਸਿਟੀ ਕਹਿੰਦੇ ਆ 20-22 ਤੋਂ 25 ਦੇਣੀਆਂ ਚਾਹੀਦੀਆਂ ਨੇ, ਲੇਕਿਨ ਕਿਉਂਕਿ ਬਿਜਲੀ ਫਰੀ ਹੈ ਇਸ ਕਰਕੇ ਕਈ ਲੋਕ 45-50 ਸਿੰਚਾਈ ਦਿੰਦੇ ਨੇ, ਅਤੇ ਇਸ ਕਰਕੇ 7.5 ਮਿਲੀਅਨ ਏਕੜ ਫੀਟ ਉਹ ਫਾਲਤੂ ਪਾਣੀ ਜਿਹੜਾ ਨਹੀਂ ਚਾਹੀਦਾ ਕੱਢਣਾ ਉਹਨੂੰ ਉਹ ਕੱਢ ਰਹੇ ਨੇ, ਅਤੇ 800 ਕਰੋੜ ਦੀ ਸਾਲਾਨਾ ਬਿਜਲੀ ਜਿਹੜੀ ਆ ਉਹਦੀ ਵੇਸਟੇਜ ਹੋ ਰਹੀ ਆ। ਸੋ ਇਹ ਕੰਮ ਹਰਿਆਣੇ 'ਚ ਹੀ ਨਹੀਂ ਹੈ, ਇਸੇ ਪ੍ਰਪੋਰਸ਼ਨ ਨਾਲ ਇਹ ਕੰਮ ਪੰਜਾਬ 'ਚ ਚੜ੍ਹਦੇ ਪੰਜਾਬ ਦੇ ਵਿੱਚ ਹੋ ਰਿਹਾ ਹੈਗਾ। ਸੋ ਜਿਹੜੀ ਵਾਟਰ ਦੀ ਐਫੀਸ਼ੀਐਂਸੀ ਦੀ ਗੱਲ ਹੈਗੀ ਆ, ਉਹ ਜਿਵੇਂ ਤੁਹਾਡਾ ਪਰਸੈਪਸ਼ਨ ਹੈ ਕਿ ਚੜ੍ਹਦੇ ਪੰਜਾਬ ਦੇ ਵਿੱਚ ਸ਼ਾਇਦ ਠੀਕ ਹੋਵੇ, ਠੀਕ ਨਹੀਂ, ਕਿਉਂਕਿ ਅਸੀਂ ਪਾਣੀ ਨੂੰ ਪੁਰਾਣੀ ਜਿਹੜੀ ਟੈਕਨੋਲੋਜੀ, ਪੁਰਾਣੀ ਸਦੀਆਂ ਪੁਰਾਣੀ ਟੈਕਨੋਲੋਜੀ ਹੈ ਜਿਹਨੂੰ ਫਲੱਡ ਇਰੀਗੇਸ਼ਨ ਕਹਿੰਦੇ ਆ, ਉਹ ਵਰਤ ਰਹੇ ਹਾਂ, ਤੁਸੀਂ ਵੀ ਉਹ ਵਰਤ ਰਹੇ ਜੇ, ਇਹ ਬੜੀ ਇਨਐਫੀਸ਼ੀਐਂਟ ਟੈਕਨੋਲੋਜੀ ਹੈ। ਜਿਹੜੀ ਮਾਡਰਨ ਟੈਕਨੋਲੋਜੀ ਹੈ, ਸਪ੍ਰਿੰਕਲ ਇਰੀਗੇਸ਼ਨ ਹੈ, ਡ੍ਰਿਪ ਇਰੀਗੇਸ਼ਨ ਹੈ, ਅੰਡਰਗਰਾਊਂਡ ਚੈਨਲ ਨੇ ਪਾਣੀ ਦੇ, ਜਿਹਦੇ ਨਾਲ ਏਰੀਆ ਵੀ ਜਿਹੜਾ ਵੇਸਟ ਹੁੰਦਾ ਹੈ ਤੁਹਾਡੇ ਚੈਨਲ ਬਣਾਉਣ 'ਚ, ਉਹ ਵੀ ਬਚਾਇਆ ਸਕਦਾ। ਨਾ ਤੁਹਾਡੇ ਵਾਲੇ ਪਾਸੇ ਕੀਤਾ ਕੋਈ, ਇਸ ਪਾਸੇ ਕੋਈ ਉਜਰ ਕੀਤੀ ਗਈ ਆ, ਮਿਹਨਤ ਕੀਤੀ ਗਈ ਆ, ਨਾ ਸਾਡੇ ਵਾਲੇ ਪਾਸੇ। ਇਹ ਫਿਊਚਰ ਦਾ ਏਰੀਆ ਮੈਂ ਸਮਝਦਾ, ਕਿਉਂਕਿ ਪਾਣੀ ਦੀ ਸਮੱਸਿਆ ਆਉਣ ਵਾਲੇ ਸਮੇਂ ਜ਼ਿਆਦਾ ਗੰਭੀਰ ਹੋਣੀ ਆ, ਕਿਉਂਕਿ ਮੈਂ ਜਿਹੜਾ ਪਾਕਿਸਤਾਨ ਦੀ ਇਸਲਾਮਾਬਾਦ ਦੀ ਸਸਟੇਨੇਬਲ ਡਿਵੈਲਪਮੈਂਟ ਪਾਲਿਸੀ ਇੰਸਟੀਚਿਊਟ ਨਾਲ ਰਲ ਕੇ ਕੰਮ ਕੀਤਾ, ਉਹ 'ਚੋਂ ਇਹੀ ਗੱਲਾਂ ਨਿਕਲੀਆਂ ਨੇ ਕਿ ਦੋਵਾਂ ਮੁਲਕਾਂ ਨੂੰ ਜਿਹੜੀ ਐਫੀਸ਼ੀਐਂਟ ਵਾਟਰ ਮੈਨੇਜਮੈਂਟ ਦੀ ਟੈਕਨੋਲੋਜੀ ਉਹ ਸ਼ੇਅਰ ਕਰਨੀ ਚਾਹੀਦੀ ਆ, ਔਰ ਸ਼ੇਅਰ ਕਰਨ ਤੋਂ ਬਾਅਦ ਬੈਸਟ ਪ੍ਰੈਕਟਿਸਿਸ ਜਿਹੜੀਆਂ ਨੇ ਉਹ ਇੰਪਲੀਮੈਂਟ ਕਰਨੀ ਚਾਹੀਦੀਆਂ ਨੇ। ਇਹਦੇ 'ਚ ਸਾਡਾ ਫਿਊਚਰ ਹੈ, ਅਤੇ ਇਹ ਫਿਊਚਰ ਕੋਆਪਰੇਸ਼ਨ ਵੱਲ ਨੂੰ ਲਿਜਾਂਦਾ। ਡਾਕਟਰ ਸਾਹਿਬ, ਤੁਸੀਂ ਕਿਹਾ ਜਿੱਦਾਂ ਹੁਣੇ ਵੀ ਉੱਥੇ ਪਾਕਿਸਤਾਨ ਵਾਲੇ ਪਾਸੇ ਵੀ ਚਲੋ ਚੀਜ਼ਾਂ ਲਗਭਗ ਸਾਡੇ ਨਾਲ ਮਿਲਦੀਆਂ ਜੁਲਦੀਆਂ ਨੇ, ਪਰ ਜਿਹੜੀ ਪ੍ਰੋਡਕਸ਼ਨ ਹੈ ਜਿਸ ਤਰੀਕੇ ਨਾਲ ਆਪਾਂ ਆਪਣੀ ਉਹ ਜ਼ਮੀਨ ਤੋਂ ਲੈ ਰਹੇ ਹਾਂ, ਉੱਥੇ ਅਜੇ ਘੱਟ ਹੈ। ਜਿਹੜਾ ਗ੍ਰੀਨ ਰੈਵੋਲਿਊਸ਼ਨ ਦਾ ਅਸੀਂ ਵਾਰ ਵਾਰ ਜ਼ਿਕਰ ਕਰਦੇ ਹਾਂ, ਗ੍ਰੀਨ ਰੈਵੋਲਿਊਸ਼ਨ ਟਾਈਪ ਕੋਈ ਪਾਕਿਸਤਾਨ ਵਾਲੇ ਖਿੱਤੇ 'ਚ ਵੀ ਆਇਆ ਸੀ ਜਾਂ ਨਹੀਂ ਆਇਆ? ਜੇ ਨਹੀਂ ਆਇਆ ਤਾਂ ਕੀ ਕਾਰਨ? ਸਾਈਮਲਟੇਨੀਅਸਲੀ ਜਿਹੜੀ ਕੋਸ਼ਿਸ਼ ਹੈ ਪਾਕਿਸਤਾਨ 'ਚ ਵੀ ਕੀਤੀ ਗਈ ਅਤੇ ਹਿੰਦੁਸਤਾਨ 'ਚ ਵੀ ਗ੍ਰੀਨ ਰੈਵੋਲਿਊਸ਼ਨ ਵਾਸਤੇ ਕੀਤੀ ਗਈ, ਕਿਉਂਕਿ ਦੋ ਫਾਊਂਡੇਸ਼ਨ ਸੀਗੀਆਂ, ਇੰਟਰਨੈਸ਼ਨਲ ਅਮੈਰੀਕਨ ਫਾਊਂਡੇਸ਼ਨ, ਫੋਰਡ ਫਾਊਂਡੇਸ਼ਨ ਅਤੇ ਰਾਕ ਫੈਲਰ ਫਾਊਂਡੇਸ਼ਨ। ਇਹਨਾਂ ਨੇ ਅੰਤਰਰਾਸ਼ਟਰੀ ਪੱਧਰ 'ਤੇ ਕੁਝ ਜਿਹੜੀਆਂ ਰਿਸਰਚ ਇੰਸਟੀਚਿਊਟਸ ਨੇ ਉਹਨਾਂ ਨੇ ਇਨਵੋਲਵ ਕੀਤਾ, ਜਿਵੇਂ ਇੰਟਰਨੈਸ਼ਨਲ ਫੂਡ ਪਾਲਿਸੀ ਰਿਸਰਚ ਇੰਸਟੀਚਿਊਟ ਹੈ, ਉਹਨਾਂ ਨੇ ਇਨਵੋਲਵ ਕੀਤਾ। ਇਸੇ ਤਰ੍ਹਾਂ ਇੰਟਰਨੈਸ਼ਨਲ ਹੈਗੀ ਸੀ ਵੀਟ ਰਿਸਰਚ ਇੰਸਟੀਚਿਊਟ, ਜਿਹੜੀ ਜਿਹਦਾ ਹੈੱਡਕੁਆਟਰ ਮੈਕਸੀਕੋ 'ਚ ਸੀਗਾ, ਉਹਨਾਂ ਨੇ ਹਿੰਦੁਸਤਾਨ ਨੂੰ ਵੀ ਬੀਜ ਦਿੱਤਾ ਅਤੇ ਪਾਕਿਸਤਾਨ ਨੂੰ ਵੀ ਬੀਜ ਦਿੱਤਾ। ਇਨੀਸ਼ੀਅਲ ਲੈਵਲ 'ਤੇ ਐਕਸਪੈਰੀਮੈਂਟਲ ਤੌਰ 'ਤੇ ਇਹਨਾਂ ਦੇ ਵੀ ਬਲਾਕ ਜਿਹੜੇ ਲਾਇਲਪੁਰਾ ਜਿਹਨੂੰ ਫੈਸਲਾਬਾਦ ਡਿਸਟ੍ਰਿਕਟ ਕਹਿੰਦੇ ਆ, ਅਤੇ ਮੌਂਟਗੋਮਰੀ ਜਿਹਨੂੰ ਸਾਹੀਵਾਲ ਡਿਸਟ੍ਰਿਕਟ ਕਹਿੰਦੇ ਆ, ਉੱਥੇ ਐਕਸਪੈਰੀਮੈਂਟ ਕੀਤੇ ਗਏ, ਅਤੇ ਸਾਡੇ ਲੁਧਿਆਣਾ ਔਰ ਜਿਹੜਾ ਹੈ ਹਿਸਾਰ ਡਿਸਟ੍ਰਿਕਟ ਦੋ ਸ਼ੁਰੂ 'ਚ ਚੁਣੇ ਗਏ, ਉਦੋਂ ਯੂਨਾਈਟਿਡ ਪੰਜਾਬ ਸੀਗਾ 64-65 'ਚ। ਉਸ ਤੋਂ ਬਾਅਦ ਸਾਰੇ ਪੰਜਾਬ 'ਚ ਇਹਨੂੰ ਹਰਿਆਣੇ 'ਚ ਲਾਗੂ ਕਰਤਾ, ਇੱਧਰ ਵੀ ਕੋਸ਼ਿਸ਼ ਕੀਤੀ, ਲੇਕਿਨ ਇਹ ਜਿਹੜੀ ਟੈਕਨੋਲੋਜੀ ਹੈ ਉੱਥੇ ਕਾਮਯਾਬ ਹੋਈ ਜਿੱਥੇ ਸ਼ੋਰਟ ਇਰੀਗੇਸ਼ਨ ਹੈ, ਕਿਉਂਕਿ ਟਿਊਬਵੈੱਲ ਦੀ ਇਰੀਗੇਸ਼ਨ ਇਸ ਸਾਈਡ 'ਤੇ ਬਿਜਲੀ ਮੁਫਤ ਜਾਂ ਸਸਤੀ ਦੇਣੀ ਸ਼ੁਰੂ ਕਰਤੀ, ਕਰਜ਼ੇ ਵੀ ਦਿੱਤੇ ਗਏ ਟਿਊਬਵੈੱਲ ਲਾਉਣ ਵਾਸਤੇ, ਤਾਂ ਇਹਦੀ ਪ੍ਰਮੋਸ਼ਨ ਦੇ ਨਾਲ ਜਿਹੜੀ ਚੜ੍ਹਦਾ ਪੰਜਾਬ ਹੈ ਉਹਦੇ 'ਚ ਇਹਦੀ ਕਾਮਯਾਬੀ ਜ਼ਿਆਦਾ ਹੋਈ। ਲਹਿੰਦੇ ਪੰਜਾਬ ਦੇ 'ਚ ਉਸ ਕਿਸਮ ਦੀਆਂ ਪਾਲਿਸੀ ਜਿਹੜੀਆਂ ਸਪੋਰਟ ਸਿਸਟਮ ਹੈ ਉਹ ਉਸ ਤਰ੍ਹਾਂ ਬਿਲਡ ਨਹੀਂ ਹੋ ਸਕਿਆ, ਅਤੇ ਇਸ ਕਰਕੇ ਇਹ ਰੈਵੋਲਿਊਸ਼ਨ ਸ਼ੁਰੂ ਉਸੇ ਟਾਈਮ 'ਤੇ ਹੋਇਆ, ਲੇਕਿਨ ਉਹਦਾ ਸਪਰੈਡ ਹੌਲੀ ਹੌਲੀ ਹੁਣ 60-70% ਏਰੀਏ 'ਤੇ ਉਹ ਸਪਰੈਡ ਚਲਾ ਗਿਆ ਇਹਨਾਂ ਦਾ। ਗੌਰਵ ਸਾਹਿਬ, ਜਿਹੜਾ ਇਹ ਗ੍ਰੀਨ ਰੈਵੋਲਿਊਸ਼ਨ ਦੀ ਜਦੋਂ ਅਸੀਂ ਗੱਲ ਕਰਦੇ ਹਾਂ ਜਾਂ ਐਗਰੀਕਲਚਰ ਡਿਵੈਲਪਮੈਂਟ ਦੀ ਗੱਲ ਕਰਦੇ ਹਾਂ, ਅਤੇ ਜਿਹੜੀਆਂ ਸਾਡੀਆਂ ਐਗਰੀਕਲਚਰ ਯੂਨੀਵਰਸਿਟੀ ਉਹਨਾਂ ਦਾ ਬੜਾ ਰੋਲ ਰਿਹਾ ਹੈ, ਖਾਸ ਕਰਕੇ ਸਾਡੀ ਪੰਜਾਬ ਦੇ ਵਿੱਚ ਲੁਧਿਆਣਾ ਐਗਰੀਕਲਚਰ ਯੂਨੀਵਰਸਿਟੀ ਔਰ ਹਿਸਾਰ 'ਚ ਵੀ ਮੇਰੇ ਖਿਆਲ ਇੱਕ ਯੂਨੀਵਰਸਿਟੀ। ਮੈਂ ਇਹੀ ਜਾਣਨਾ ਚਾਹ ਰਿਹਾ ਸੀ ਕਿ ਪਾਕਿਸਤਾਨ ਵਾਲੇ ਪਾਸੇ ਵੀ ਇਹ ਟੈਕਨੀਕਸ ਅਪਣਾਉਣ ਦੀ ਕੋਸ਼ਿਸ਼ ਕੀਤੀ ਗਈ ਕਿ ਜਿਹੜੀ ਟੈਕਨੋਲੋਜੀ ਆ ਉਹਨੂੰ ਨਾਲ ਲੈ ਕੇ। ਕਹਿਣਾ ਚਾਹੂੰਗਾ ਕਿ ਜਿਹੜੀ
ਅਸਲ ਸਾਰੀਆਂ ਕਿਉਂਕਿ ਆਪਾਂ ਨੂੰ ਕਿਹਾ ਜਾਂਦਾ ਹੈ ਕਿ ਜਿਹੜੀ ਫੈਸਲਾਬਾਦ ਲੈਲਪੁਰ ਉਹ ਇਲਾਕਾ ਜਿਹੜਾ ਬਹੁਤ ਫਰਟਾਈਲ ਹੁੰਦਾ ਸੀ, ਅੱਜ ਵੀ ਲੋਕ ਪੁਰਾਣੇ ਉਹਨਾਂ ਇਲਾਕਿਆਂ ਦੇ ਗਾਣੇ ਗਾਉਂਦੇ ਨੇ। ਹਰਜੀਤ ਜਿਹੜੀ ਪੇਰੈਂਟ ਯੂਨੀਵਰਸਿਟੀ ਹੈ ਉਹ ਲਾਇਲਪੁਰ ਜਿਹਨੂੰ ਕਹਿੰਦੇ ਸੀਗੇ, ਉਹ ਉਹੀ ਪੇਰੈਂਟ ਯੂਨੀਵਰਸਿਟੀ ਹੈ ਜਿਹਦੇ ਬੇਸ 'ਤੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਬਣੀ ਆ ਅਤੇ ਹਰਿਆਣਾ ਐਗਰੀਕਲਚਰ ਯੂਨੀਵਰਸਿਟੀ ਹਿਸਾਰ ਬਣੀ ਆ, ਉੱਥੋਂ ਹੀ ਗ੍ਰੈਜੂਏਟ ਆਏ ਨੇ। ਇਹ ਤਾਂ ਫਿਰ ਕਾਲਜ ਬਣਾਇਆ ਸੀਗਾ ਲੁਧਿਆਣੇ 'ਚ, ਅਤੇ ਕਾਲਜ ਤੋਂ ਬਾਅਦ 1958 'ਚ ਇਹ ਕਾਲਜ ਬਣਿਆ, ਐਗਰੀਕਲਚਰ ਕਾਲਜ ਬਣਿਆ, ਅਤੇ 62 'ਚ ਫਿਰ ਇਹ ਯੂਨੀਵਰਸਿਟੀ ਬਣੀ ਆ। ਇਹਦਾ ਇਹ ਕੈਂਪਸ ਹਿਸਾਰ 'ਚ ਹੁੰਦਾ ਸੀਗਾ, ਸੋ ਇਸ ਕਰਕੇ ਜਿੱਥੇ PAU ਲੁਧਿਆਣਾ ਨੂੰ ਇਹਦਾ ਕੇਂਦਰੀ ਧੁਰਾ ਬਣਾਇਆ ਗਿਆ, ਉਸੇ ਤਰ੍ਹਾਂ ਹੀ ਫੈਸਲਾਬਾਦ ਦੀ ਜਿਹੜੀ ਐਗਰੀਕਲਚਰ ਯੂਨੀਵਰਸਿਟੀ ਆ ਉਸ ਯੂਨੀਵਰਸਿਟੀ ਨੂੰ ਐਗਰੀਕਲਚਰ ਦੀ ਟਰਾਂਸਫੋਰਮੇਸ਼ਨ ਵਾਸਤੇ, ਗ੍ਰੀਨ ਰੈਵੋਲਿਊਸ਼ਨ ਟੈਕਨੋਲੋਜੀ ਵਾਸਤੇ ਇੱਕ ਕੇਂਦਰੀ ਸੈਂਟਰ ਚੁਣਿਆ ਗਿਆ ਸੀਗਾ। ਬਿਲਕੁਲ, ਜਿਹੜੀ ਤੁਸੀਂ ਗੱਲ ਕੀਤੀ ਹੈ ਮੈਨੂੰ ਬਹੁਤ ਸਾਲਾਂ ਪਹਿਲੇ ਯਾਦ ਆ ਰਿਹਾ, ਬਹੁਤ ਦਫ਼ਾ ਮੈਂ ਐਗਰੀਕਲਚਰ ਯੂਨੀਵਰਸਿਟੀ ਫੈਸਲਾਬਾਦ ਗਿਆ ਔਰ ਬੜਾ ਸੋਹਣਾ ਕੈਂਪਸ ਹੈ, ਸਾਰਾ ਕੁਛ ਹੈਗਾ, ਮਗਰ ਉੱਥੇ ਵੀ ਸਮੱਸਿਆ ਜਿਹੜੀ ਇਹ ਰਹੀ ਕਿ ਜਿਹੜੀ ਅੱਜ ਦੀ ਮਾਡਰਨ ਟੈਕਨੋਲੋਜੀ ਹੈ ਉਹਨੂੰ ਕੋਈ ਬਹੁਤ ਜ਼ਿਆਦਾ ਸੀਰੀਅਸ ਰਿਸਰਚ ਲੈਵਲ 'ਤੇ ਵੀ ਅਤੇ ਅਕੈਡਮਿਕ ਲੈਵਲ 'ਤੇ ਵੀ ਨਹੀਂ ਲਿੱਤਾ ਜਾ ਰਿਹਾ। ਮੈਨੂੰ ਇਹ ਮੰਨਣਾ ਪਏਗਾ ਕਿ ਜਿਹੜੀ ਬਹੁਤ ਰੀਸੈਂਟ ਸਿਚੁਏਸ਼ਨ ਹੈ ਮੈਂ ਉਹਦੇ ਬਾਰੇ 'ਚ ਤਾਂ ਅਪਡੇਟ ਨਹੀਂ ਹੈਗਾ, ਲੇਕਿਨ ਜਿਹੜੀਆਂ ਖਬਰਾਂ ਆ ਰਹੀਆਂ ਨੇ ਉਹ ਕੋਈ ਐਸੀਆਂ ਡਿਵੈਲਪਮੈਂਟ ਦੇ ਬਾਰੇ 'ਚ ਨਹੀਂ ਆ ਰਹੀਆਂ। ਸ਼ਾਇਦ ਡਾਕਟਰ ਸਾਹਿਬ ਮੇਰੇ ਤੋਂ ਬਿਹਤਰ ਜਾਣਦੇ ਹੋਵਣ ਕਿ ਉਹ ਕੀ ਸਿਚੁਏਸ਼ਨ ਰੀਸੈਂਟ ਹੈਗੀ। ਨਹੀਂ ਨਹੀਂ, ਮੇਰੀ ਮੁਲਾਕਾਤ ਫੈਸਲਾਬਾਦ ਯੂਨੀਵਰਸਿਟੀ ਦੇ ਐਕਸ ਵਾਈਸ ਚਾਂਸਲਰਾਂ ਅਤੇ ਮੌਜੂਦਾ ਵਾਈਸ ਚਾਂਸਲਰਾਂ ਵੀ ਪਿਛਲੇ ਦਿਨਾਂ 'ਚ ਹੋਈ ਸੀਗੀ, ਅਤੇ ਇੱਕ ਵਿਊ ਬਣ ਰਿਹਾ ਸੀਗਾ ਕਿ ਸਾਡੇ ਜਿਹੜੇ ਦੋ ਪੰਜਾਬ ਨੇ ਇਹਨਾਂ ਦੀ ਜਿਹੜੀ ਐਗਰੀਕਲਚਰ ਯੂਨੀਵਰਸਿਟੀਆਂ ਨੇ ਉਹਨਾਂ ਨੂੰ ਆਪਣੀ ਰਿਸਰਚ ਸਾਂਝੀ ਕਰਨੀ ਚਾਹੀਦੀ ਆ, ਅਤੇ ਅਸੀਂ ਇੱਕ ਸੁਝਾਅ ਵੀ ਦਿੱਤਾ ਸੀਗਾ ਕਿ 0 ਲਾਈਨ ਦੇ ਉੱਤੇ 1000 ਏਕੜ ਜ਼ਮੀਨ ਜਿਹੜੀ ਆ ਉਹ ਮਾਰਕ ਕਰ ਲਈ ਜਾਵੇ ਅਤੇ ਉਸ ਪਾਸੇ ਦੋਵਾਂ ਪਾਸਿਆਂ ਤੋਂ ਸਾਇੰਟਿਸਟ ਜਿਹੜੇ ਆਣ ਕੇ ਨੇ ਇਕੱਠੇ ਉੱਥੇ ਰਿਸਰਚ ਕਰਨ ਅਤੇ ਨੌਲੇਜ ਸ਼ੇਅਰ ਕਰਨ ਤਾਂ ਕਿ ਜਿਹੜਾ ਪ੍ਰੋਡਕਟਿਵਿਟੀ ਲੈਵਲ ਹੈ ਅਤੇ ਜਿਹੜਾ ਰੀਸੈਂਟ ਰਿਸਰਚ ਹੋ ਰਹੀਆਂ ਨੇ ਦੋਨਾਂ ਸਾਈਡ 'ਤੇ ਉਹਨੂੰ ਸ਼ੇਅਰ ਕੀਤਾ ਜਾਵੇ। ਮਸਲਨ ਜਿਵੇਂ ਮਾਲਟਾ ਦੀ ਪ੍ਰੋਡਕਸ਼ਨ ਹੈ, ਇਹਨਾਂ ਦੀ ਬੜੀ ਸੁਪੀਰੀਅਰ ਹੈ ਪਾਕਿਸਤਾਨ ਦੇ ਵਿੱਚ ਹਿੰਦੁਸਤਾਨ ਨਾਲੋਂ, ਉਹ ਇੱਧਰ ਟੈਕਨੋਲੋਜੀ ਆ ਸਕਦੀ ਹੈ। ਮੈਂਗੋ ਬਾਰੇ ਵੀ ਕਿਹਾ ਜਾਂਦਾ ਕਿ ਮੈਂਗੋ ਪਾਕਿਸਤਾਨ ਦਾ ਬਹੁਤ ਅੱਛਾ ਹੈ। ਕਾਟਨ ਜਿਹੜੀ ਹੈ ਉਹਦੇ 'ਚ ਬੜੀ ਵਧੀਆ ਇਹਨਾਂ ਦੀ ਰਿਸਰਚ ਹੈ। ਇੱਕ ਫਿਗ ਨਾਂ ਦਾ ਫਰੂਟ ਹੈ, ਉਹਨੂੰ ਹਿੰਦੀ ਪੰਜਾਬੀ 'ਚ ਕਹਿੰਦੇ ਅੰਜੀਰ ਦੇ ਵਿੱਚ ਇਹਨਾਂ ਨੇ ਬਹੁਤ ਅੱਛਾ ਕੰਮ ਕੀਤਾ ਹੈਗਾ। ਸੋ ਫਰੂਟ ਦੇ ਵਿੱਚ ਇਹ ਸਾਡੇ ਨਾਲ ਅੱਗੇ ਨੇ। ਅਮਰੂਦ ਬਿਲਕੁਲ, ਫਰੂਟ ਦੇ ਵਿੱਚ ਇਹਨਾਂ ਦੀ ਯੀਲਡ ਲੈਵਲ ਹਾਈ ਹੈ, ਇਹਨਾਂ ਦੇ ਚੰਗੀਆਂ ਵਰਾਇਟੀ ਡਿਵੈਲਪ ਕੀਤੀਆਂ ਨੇ, ਕੁਛ ਨਸਲਾਂ ਨੇ ਸਾਹੀਵਾਲ ਨਸਲ ਜਿਹੜੀ ਹੈ ਉਹ ਐਨੀਮਲਸ ਦੇ ਵਿੱਚ ਬਹੁਤ ਅੱਛੀ ਹੈ, ਇਹਨਾਂ ਦੇ ਉਹ ਇਹਨਾਂ ਨਾਲ ਅਸੀਂ ਇਹ ਸਾਡੇ ਨਾਲ ਸ਼ੇਅਰ ਕਰ ਸਕਦੇ ਹਾਂ। ਅਸੀਂ ਜਿਹੜੀ ਟੈਕਨੋਲੋਜੀ ਡਿਵੈਲਪ ਕੀਤੀ ਹੈ ਵੀਟ ਵਿੱਚ, ਪੈਡੀ ਦੇ ਵਿੱਚ ਉਹ, ਅਤੇ ਸਬਜ਼ੀਆਂ ਦੇ ਵਿੱਚ ਕੁਛ, ਜਿਵੇਂ ਸਾਡੇ ਜਿਹੜੀ ਟੈਕਨੋਲੋਜੀ ਆਈ ਆ ਡੀਪ ਕਲਟੀਵੇਸ਼ਨ ਟੈਕਨੋਲੋਜੀ, ਇਹਦੇ ਨਾਲ ਟਮਾਟਰ ਦੀ ਯੀਲਡ 4 ਗੁਣਾ ਵਧੀ ਆ, ਕਿ ਆਮ ਤੌਰ 'ਤੇ 3 ਇੰਚ ਜਾਂ 4 ਇੰਚ ਜ਼ਮੀਨ ਵਾਹੁੰਦੇ ਆ, ਅਤੇ ਜਿਹੜੀ ਨਵੀਂ ਟੈਕਨੋਲੋਜੀ ਆ ਉਹ 'ਚ 6 ਤੋਂ 9 ਇੰਚ ਤੱਕ ਜਿਹੜੀ ਆ ਉਹ ਥੱਲੇ ਜ਼ਮੀਨ ਵਾਹੀ ਜਾ ਸਕਦੀ ਹੈ, ਜਿਹਦੇ ਨਾਲ ਰੂਟ ਜਿਹੜੀ ਆ 9 ਇੰਚ ਥੱਲੇ ਜਾ ਸਕਦੀ ਹੈ, ਉਹਦੇ ਨਾਲ ਟਮਾਟਰ ਦੀ ਯੀਲਡ 4 ਗੁਣਾ ਹੋ ਗਈ ਆ। ਸੋ ਇਹ ਗੱਲਾਂ ਅਸੀਂ ਸ਼ੇਅਰ ਕਰੀਏ ਅਤੇ ਦੋਨੇ ਸਾਈਡ 'ਤੇ ਯੀਲਡ ਕਾਫੀ ਵਧਾਈ ਜਾ ਸਕਦੀ ਹੈ ਰਿਸਪੈਕਟਿਵ। ਡਾਕਟਰ ਸਾਹਿਬ, ਜਿਹੜੀ ਜਿੰਨੀਆਂ ਸਟੱਡੀਜ਼ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਹਰਿਆਣੇ ਵਾਸਤੇ ਸਟੱਡੀ ਕੀਤੀ, ਪੰਜਾਬ ਲਈ ਇਹ ਕੀਤੀ ਜਾਂ ਇਸ ਕੰਮ ਲਈ ਕੀਤੀ, ਜਾਂ ਜਿੱਦਾਂ ਹੁਣ ਤੁਸੀਂ 1000 ਏਕੜ ਦੀ ਗੱਲ ਕਰ ਰਹੇ ਹੋ, ਇਹ ਸਾਰੀ ਸਟੱਡੀਜ਼ ਕ੍ਰੈਡ ਵੱਲੋਂ ਤੁਸੀਂ ਕਰਦੇ ਹੋ ਔਰਗੇਨਾਈਜ਼ ਜਾਂ ਕੋਈ ਗੌਰਮੈਂਟ ਦੀ ਹੋਰ ਏਜੰਸੀ ਹੈ? ਅਤੇ ਮੈਨੂੰ ਥੋੜ੍ਹਾ ਜਿਹਾ ਇਹ ਵੀ ਸਮਝਾਓ ਸਾਡੇ ਦਰਸ਼ਕਾਂ ਨੂੰ ਕਿ ਜਿਹੜੀ ਕ੍ਰੈਡ ਸੰਸਥਾ ਹੈ ਜਿਹਨੂੰ ਤੁਸੀਂ ਅੱਜ ਕੱਲ੍ਹ ਹੈੱਡ ਕਰ ਰਹੇ ਹੋ, ਚਲਾ ਰਹੇ ਹੋ ਸਾਰਾ? ਮੈਂ ਹੈੱਡ ਕਰਦਾ, ਹੁਣ ਮੈਂ ਉੱਥੇ ਪ੍ਰੋਫੈਸਰ ਹਾਂ। ਅੱਛਾ ਜੀ, ਅਤੇ ਚਲੋ ਉਹ ਓਕੇ, ਅਤੇ ਉਹ ਜਿਹੜੀ ਆ ਉਹਨੂੰ ਕੋਈ ਲੀਗਲ ਜਿਹੜੀ ਆ ਇੰਡੀਆ ਦੇ ਵਿੱਚ ਜਿਹੜੀਆਂ ਤੁਸੀਂ ਸਟੱਡੀ ਰਿਸਰਚ ਕਰਕੇ ਦਿੰਦੇ ਉਹਦੀ ਕੋਈ ਬਾਈਂਡਿੰਗ ਵੀ ਆ ਕਿ ਉਹਨੂੰ ਗੌਰਮੈਂਟ ਮੰਨੇਗੀ ਜਾਂ ਨਹੀਂ ਮੰਨੇਗੀ, ਜਾਂ ਉਹਦਾ ਕੀ ਅਸਰ ਹੋ ਰਿਹਾ? ਤੁਸੀਂ ਲੰਬੇ ਸਮੇਂ ਤੋਂ ਉਹਦੇ ਨਾਲ ਜੁੜੇ ਹੋਏ ਹੋ, ਉਹਦਾ ਕਿੰਨਾ ਕੁ ਫਾਇਦਾ ਹੋਇਆ? ਰਿਸਰਚ ਜਿਹੜੀ ਹੁੰਦੀ ਆ ਉਹਦਾ ਕੋਈ ਗੌਰਮੈਂਟਾਂ ਉੱਤੇ ਬਾਈਂਡਿੰਗ ਨਹੀਂ ਹੁੰਦਾ ਮੰਨੇ ਕਿ ਨਾ ਮੰਨੇ, ਰਿਸਰਚ ਹਮੇਸ਼ਾ ਸੁਜੈਸਟਿਵ ਹੁੰਦੀ ਆ ਕਿ ਜੇ ਇੱਦਾਂ ਕਰ ਲਓ ਇਹਦਾ ਫਾਇਦਾ ਹੋਏਗਾ। ਸੋ ਕਈ ਵਾਰੀ ਗੌਰਮੈਂਟਾਂ ਮੰਨ ਲੈਂਦੀਆਂ ਨੇ, ਕਈ ਵਾਰ ਨਹੀਂ ਮੰਨਦੀਆਂ। ਜਿਵੇਂ ਇਹ ਜਿਹੜਾ ਪਿਛਲੇ ਸਾਲ ਅਸੀਂ ਸੁਝਾਅ ਦਿੱਤਾ ਵੀ 0 ਲਾਈਨ 'ਤੇ 1000 ਏਕੜ ਜ਼ਮੀਨ ਅਕੁਆਇਰ ਕਰਕੇ ਜੁਆਇੰਟ ਐਗਰੀਕਲਚਰ ਦੀ ਰਿਸਰਚ ਕੀਤੀ ਜਾਏ, ਇਹ ਪਹਿਲਾਂ 2 ਸਾਲ ਪਹਿਲਾਂ ਫੈਸਲਾਬਾਦ ਤੋਂ ਉਹਨਾਂ ਦੇ ਵਾਈਸ ਚਾਂਸਲਰ ਆਏ ਸੀ ਐਗਰੀਕਲਚਰ ਯੂਨੀਵਰਸਿਟੀ ਲੁਧਿਆਣੇ, ਅਤੇ ਮੈਂ ਵੀ ਉੱਥੇ ਗਿਆ ਸੀ, ਪਹਿਲਾਂ ਉਹਨਾਂ ਸੁਜੈਸ਼ਨ ਦਿੱਤੀ ਸੀ। ਫਿਰ ਜਿਹੜਾ ਪਿਛਲੇ ਸਾਲ ਪਾਕਿਸਤਾਨ ਤੋਂ ਪਾਰਲੀਮੈਂਟ ਅਤੇ ਜਿਹੜੇ ਬੁੱਧੀਜੀਵੀਆਂ ਦਾ ਅਤੇ ਬਿਊਰੋਕਰੇਟਸ ਦਾ ਡੈਲੀਗੇਸ਼ਨ ਆਇਆ, ਉਹਦੇ 'ਚ ਸਾਡੇ ਨਾਲ ਜਿਹੜੀ ਜੁਆਇੰਟ ਮੀਟਿੰਗ ਹੋਈ ਉਹ 'ਚ ਅਸੀਂ ਪ੍ਰਪੋਜ਼ਲ ਬਣਾਈ ਸੀਗੀ, ਅਤੇ ਇਹ ਪ੍ਰਪੋਜ਼ਲ ਜਿਹੜੀ ਆ ਸਾਡੇ ਵੱਲੋਂ
ਗੌਰਮੈਂਟ ਆਫ ਇੰਡੀਆ ਨੂੰ ਭੇਜੇਗੀ, ਪੰਜਾਬ ਗੌਰਮੈਂਟ ਨੂੰ ਭੇਜੇਗੀ, ਹਰਿਆਣਾ ਗੌਰਮੈਂਟ ਨੂੰ ਭੇਜੇਗੀ, ਅਤੇ ਇਹਨਾਂ ਲਹਿੰਦੇ ਪੰਜਾਬ ਵੱਲੋਂ ਜਿਹੜੀ ਸਾਡੇ ਨਾਲ ਇੰਸਟੀਟਿਊਟ ਕਰ ਰਹੀ ਸੀ ਉਹਨਾਂ ਨੇ ਆਪਣੀ ਸਾਈਟ 'ਤੇ ਸ਼ੇਅਰ ਕੀਤੀ। ਸੋ ਇਹ ਇੱਕ ਆਈਡੀਆ ਨੇ ਜਿਹੜੇ ਅਸੀਂ ਦੇ ਸਕਦੇ ਹਾਂ ਰਿਸਰਚਰ ਜਿਹੜੇ ਆ, ਮੰਨਣਾ ਜਾਂ ਨਾ ਮੰਨਣਾ ਗੌਰਮੈਂਟਾਂ ਦੀ ਮਰਜ਼ੀ ਆ, ਪਰ ਆਈਡੀਆ ਜਿਹੜੇ ਨੇ ਉਹ ਬੜੇ ਪਾਵਰਫੁੱਲ ਹੁੰਦੇ ਨੇ। ਜਿਹੜੇ ਚੰਗੇ ਆਈਡੀਆ ਨੇ, ਨਵੀਂ ਟੈਕਨੋਲੋਜੀ ਆ, ਉਹ ਬੜੀ ਤੇਜ਼ੀ ਨਾਲ ਫੈਲ ਜਾਂਦੀ ਆ। ਸੋ ਇਸ ਕਰਕੇ ਜੇ ਚੰਗੇ ਆਈਡੀਆ ਆਉਣਗੇ ਤਾਂ ਫਿਰ ਗੌਰਮੈਂਟਾਂ 'ਤੇ ਉਹਨਾਂ ਦਾ ਅਸਰ ਜ਼ਰੂਰ ਹੋਏਗਾ। ਟਾਈਮ ਵੀ ਕਾਫੀ ਮੈਨੂੰ ਲੱਗਦਾ ਹੋ ਗਿਆ ਹੋਣਾ ਜੀ, ਤਾਂ ਆਪਾਂ ਇੱਕ ਕੁਐਸਚਨ ਮੈਂ ਹੋਰ ਤੁਹਾਡੇ ਕੋਲ ਜਾਣਨਾ ਚਾਹੂੰਗਾ ਜਾਂਦੇ ਜਾਂਦੇ। ਬਹੁਤ ਇਸ ਚੀਜ਼ ਦਾ ਲੋਕਾਂ 'ਚ ਖਿਆਲ ਹੈ ਜਾਂ ਕੰਟਰਾਵਰਸੀ ਰਹਿੰਦੀ ਆ ਕਿ ਜਿਹੜੀਆਂ ਐਨ ਜੀ ਓ ਨੇ ਇਹ ਕੋਈ ਲੋਕ ਹਿੱਤੋਂ ਕੰਮ ਨਹੀਂ ਬਹੁਤਾ ਕਰਦੀਆਂ, ਇਹਨਾਂ ਦੇ ਪਿੱਛੇ ਕੁਛ ਨਾ ਕੁਛ ਇਹਨਾਂ ਦੇ ਆਪਣੇ ਹੁੰਦੇ ਨੇ ਮੋਟਿਵ ਜਿਹਦੇ ਪਿੱਛੇ ਕੰਮ ਕਰਦੀਆਂ ਨੇ। ਤੁਸੀਂ ਹੁਣੇ ਹੁਣੇ ਦੋ ਤਿੰਨ ਐਨ ਜੀ ਓ ਵੱਡੀਆਂ ਦਾ ਜ਼ਿਕਰ ਕੀਤਾ, ਫੋਰਡ ਫਾਊਂਡੇਸ਼ਨ ਦਾ ਅਤੇ ਇੱਕ ਹੋਰ, ਜਿਹਨੇ ਬਹੁਤ ਵਧੀਆ ਸੁਜੈਸ਼ਨ ਵੀ ਦਿੱਤੀਆਂ ਔਰ ਉੱਥੇ ਸਟੱਡੀ ਵੀ ਕੀਤੀ। ਤੁਸੀਂ ਐਨ ਜੀ ਓ ਨੂੰ ਓਵਰਆਲ ਕੀ ਕਿਸ ਤਰ੍ਹਾਂ ਦੇਖਦੇ ਹੋ ਕਿ ਇਹ ਕਿਤੇ ਨਾ ਕਿਤੇ ਸਾਡੇ ਦੋਵਾਂ ਮੁਲਕਾਂ ਦੇ ਸੰਬੰਧਾਂ ਨੂੰ ਨੇੜੇ ਲਿਆਉਣ 'ਚ ਜਾਂ ਸਾਡੇ ਇਲਾਕੇ ਦੀ ਡਿਵੈਲਪਮੈਂਟ ਵਿੱਚ ਜਾਂ ਹੋਰ ਜਿਹੜੀਆਂ ਰਿਸਰਚ ਹੁੰਦੀਆਂ ਨੇ ਉਹਦੇ 'ਚ ਕੋਈ ਪੋਜ਼ਿਟਿਵ ਰੋਲ ਅਦਾ ਕਰਦੀਆਂ ਨੇ ਜਾਂ ਕਰ ਸਕਦੀਆਂ ਨੇ, ਜਾਂ ਇਹਨਾਂ ਦਾ ਮੰਤਵ ਸਿਰਫ ਵੱਡੇ ਦੂਜੇ ਮੁਲਕਾਂ ਕੋਲ ਪੈਸਾ ਹੀ ਲੈਣਾ ਹੁੰਦਾ? ਨਹੀਂ, ਕੁਛ ਇਹ ਜਿਹੜੀਆਂ ਫੋਰਡ ਅਤੇ ਰਾਕਫੈਲਰ ਜਿਹੜੀਆਂ ਇੰਸਟੀਟਿਊਸ਼ਨ ਨੇ, ਫਾਊਂਡੇਸ਼ਨ ਨੇ, ਇਹਨਾਂ ਨੇ ਗੌਰਮੈਂਟ ਆਫ ਇੰਡੀਆ ਨੂੰ ਪੈਸਾ ਦਿੱਤਾ ਸੀਗਾ ਅਤੇ ਇਹ ਗੌਰਮੈਂਟ ਆਫ ਇੰਡੀਆ ਰਾਹੀਂ ਆਪਰੇਟ ਕੀਤੇ ਨੇ। ਸੋ ਇਸ ਕਰਕੇ ਇਹਨਾਂ ਨੇ ਫਿਰ ਜਿਹੜੀ ਐਗਰੀਕਲਚਰ ਯੂਨੀਵਰਸਿਟੀਆਂ ਦਾ ਸਿਸਟਮ ਹੈ ਉਹਨਾਂ ਦੀ ਫੰਡਿੰਗ ਵੀ ਬਣਾਉਣ ਵਿੱਚ ਇਹਨਾਂ ਨੇ ਕੀਤੀ ਸੀਗੀ। ਤੋ ਇਹ ਵਾਇਆ ਗੌਰਮੈਂਟ ਆਫ ਇੰਡੀਆ ਹੋਇਆ ਕੰਮ। ਅਤੇ ਜਿਹੜੀਆਂ ਕੁਛ ਕੁ ਐਨ ਜੀ ਓ ਨੇ ਜਿਹੜੀਆਂ ਇੰਡੀਵਿਜੁਅਲ ਬੇਸਡ ਨੇ ਜਾਂ ਕੁਛ ਸਿਟੀਜ਼ਨ ਬਣਾ ਲੈਂਦੇ ਨੇ, ਉਹ 'ਚੋਂ ਕਾਫੀ ਤਾਂ ਗੜਬੜ ਵਾਲੇ ਹੁੰਦੇ ਨੇ, ਫੇਕ ਜਿਹਨਾਂ ਨੂੰ ਕਹਿੰਦੇ ਨੇ, ਲੇਕਿਨ ਕੁਛ ਜੈਨੂਅਨ ਐਨ ਜੀ ਓ ਵੀ ਮਿਲ ਜਾਂਦੇ ਨੇ। ਮੈਂ ਕਈਆਂ ਐਨ ਜੀ ਓਜ਼ ਦੇ ਨਾਲ ਇੰਟਰੈਕਟ ਕੀਤਾ ਹੈ ਕਿ ਇੱਕ ਪਾਣੀ ਦੇ ਉੱਤੇ ਰਾਜਸਥਾਨ ਦੇ ਵਿੱਚ ਐਨ ਜੀ ਓ ਓਪਰੇਟ ਕਰਦਾ ਹੈਗਾ, ਮਿਸਟਰ ਸੁਰਿੰਦਰ ਸਿੰਘ ਨੇ, ਉਹਨਾਂ ਨੂੰ ਮਗਾਸੇ ਅਵਾਰਡ ਵੀ ਮਿਲਿਆ ਹੈਗਾ। ਉਹਨਾਂ ਨੇ ਰਾਜਸਥਾਨ ਦੇ ਮਾਰੂਥਲ ਵਾਲੀ ਏਰੀਏ 'ਚ ਛੋਟੇ ਛੋਟੇ ਚੈੱਕ ਡੈਮ ਬਣਾ ਕੇ ਉੱਥੇ ਪਾਣੀ ਦੀ ਸਮੱਸਿਆ ਹੱਲ ਕਰਤੀ। ਸੋ ਕੁਛ ਜੈਨੂਅਨ ਕਿਸਮ ਦੀਆਂ ਐਨ ਜੀ ਓ ਵੀ ਹੁੰਦੀਆਂ ਨੇ ਅਤੇ ਕੁਛ ਫੇਕ ਕਿਸਮ ਦੀਆਂ ਵੀ ਹੁੰਦੀਆਂ ਨੇ। ਇਸੇ ਕਰਕੇ ਹਿੰਦੁਸਤਾਨ ਦੇ ਵਿੱਚ ਅੱਜ ਕੱਲ੍ਹ ਇਹ ਹੋ ਰਿਹਾ ਕਿ ਇਹਨਾਂ ਦੀ ਆਡਿਟਿੰਗ ਕੀਤੀ ਜਾਵੇ। ਸੋ ਇਹਨਾਂ ਨੂੰ ਰੈਗੂਲੇਟ ਕੀਤਾ ਜਾ ਸਕਦਾ। ਅਤੇ ਜਿਹੜੇ ਫਾਰਨ ਫੰਡਿੰਗ ਹੈ, ਖਾਸ ਕਰਕੇ FCIR ਅਕਾਊਂਟ ਕਹਿੰਦੇ ਨੇ, ਉਹਨਾਂ ਨੂੰ ਨੰਬਰ ਲੈਣਾ ਪਏਗਾ ਅਤੇ ਹਰ ਸਾਲ ਉਹਨਾਂ ਦੇ ਅਕਾਊਂਟਸ ਜਿਹੜੇ ਨੇ ਉਹ AG ਵੱਲੋਂ ਆਡੀਟਰ ਜਨਰਲ ਨੂੰ ਆਡਿਟ ਹੋਣਗੇ, ਉਹਦੇ ਨਾਲ ਰੈਗੂਲੇਟ ਕੀਤਾ ਜਾ ਸਕਦਾ। ਅਤੇ ਅੱਜ ਦੇ ਜ਼ਮਾਨੇ ਦੇ ਵਿੱਚ ਜਿਹੜੀਆਂ ਐਨ ਜੀ ਓ ਨੂੰ ਬੈਨ ਨਹੀਂ ਕਰਨਾ ਚਾਹੀਦਾ, ਕਿਉਂਕਿ ਐਨ ਜੀ ਓ ਜਿਹੜੀਆਂ ਨੇ ਜਿਹੜੀਆਂ ਚੰਗਾ ਕੰਮ ਕਰਨ ਵਾਲੀਆਂ ਨੇ, ਜਿਵੇਂ ਏਡਸ ਦੇ ਮਾਮਲੇ 'ਚ ਬੜਾ ਚੰਗਾ ਕੰਮ ਕਰ ਰਹੀਆਂ ਨੇ ਕਈ ਆਰਗੇਨਾਈਜੇਸ਼ਨਸ, ਵਾਟਰ ਸਪਲਾਈ ਦੇ ਮਾਮਲੇ 'ਚ ਕਈ ਚੰਗਾ ਕੰਮ ਕਰ ਰਹੀਆਂ ਨੇ, ਹੈਲਥ ਵਿੱਚ ਕਈ ਚੰਗਾ ਕੰਮ ਕਰ ਰਹੀਆਂ ਨੇ, ਇਸ ਤਰ੍ਹਾਂ ਆਰਗਨ ਡੋਨੇਸ਼ਨ ਦੇ ਵਿੱਚ ਚੰਗਾ ਕੰਮ ਕਰ ਰਹੀਆਂ ਨੇ। ਤਾਂ ਉਹਨਾਂ ਦਾ ਸਹਿਯੋਗ ਲੈਣਾ ਚਾਹੀਦਾ। ਇਹਨੂੰ ਸਿਵਲ ਸੁਸਾਇਟੀ ਕਹਿੰਦੇ ਆ। ਸਿਵਲ ਸੁਸਾਇਟੀ ਜਿਹੜੀ ਆ ਇਹ ਡੈਮੋਕ੍ਰੇਸੀ ਦੀ ਬੁਨਿਆਦ ਹੁੰਦੀ ਆ। ਇਸ ਕਰਕੇ ਜਿਹੜੀ ਉਹਦੇ 'ਚ ਮਾੜਾ ਪਾਰਟ ਹੈ ਉਹਨੂੰ ਰੈਗੂਲੇਟ ਕਰਨਾ ਚਾਹੀਦਾ, ਜਿਹੜਾ ਚੰਗਾ ਪਾਰਟ ਆ ਉਹਨੂੰ ਰੱਖ ਕੇ ਪ੍ਰਮੋਟ ਕਰਨਾ ਚਾਹੀਦਾ। ਮੈਂ ਹਰਜੀਤ ਸਾਹਿਬ ਇਹਦੇ 'ਚ ਗੱਲ ਸ਼ਾਮਿਲ ਕਰਨਾ ਚਾਹਾਂਗਾ, ਜਿਹੜੀ ਨਾਨ ਗਵਰਨਮੈਂਟ ਆਰਗਨਾਈਜੇਸ਼ਨਸ ਨੇ ਜਾਂ ਅੱਜ ਉਹਦਾ ਇੱਕ ਨਵੀਂ ਸੂਰਤ ਵੀ ਅਸੀਂ ਵੇਖਦੇ ਹਾਂ, ਥੋੜ੍ਹੇ ਜਿਹੇ ਡਿਫਰੈਂਟ ਵਰਜ਼ਨ ਆ ਥਿੰਕ ਟੈਂਕਸ, ਇਹਨਾਂ ਦੇ ਜਿਹੜੇ ਪਰਫਾਰਮੈਂਸਿਸ ਨੇ ਜਾਂ ਇਹਨਾਂ ਦੀ ਜਿਹੜੀ ਐਕਟੀਵਿਟੀਜ਼ ਨੇ, ਉਹਨਾਂ ਸਾਰੇ ਫੈਕਟਰਸ ਹੁੰਦੇ ਨੇ। ਇਹ ਨਹੀਂ ਹੈ ਕਿ ਨਿਰਾ ਬਲੈਕ ਐਂਡ ਵਾਈਟ ਹੁੰਦਾ ਹੈਗਾ। ਬਹੁਤ ਸਾਰੀ ਜਿਵੇਂ ਡਾਕਟਰ ਸਾਹਿਬ ਨੇ ਗੱਲਾਂ ਕਹੀਆਂ ਕਿ ਬਹੁਤ ਸਾਰੇ ਐਸੇ ਗਰੁੱਪਸ ਵੀ ਨੇ, ਐਨ ਜੀ ਓਜ਼ ਨੇ, ਜਿਹੜੇ ਬਲੈਕ ਐਂਡ ਵਾਈਟ ਵੀ ਐਗਜਿਸਟ ਕਰਦੇ ਨੇ, ਜਿਹੜੇ ਸਰਵ ਕਰ ਰਹੇ ਨੇ, ਲੇਕਿਨ ਬਹੁਤ ਸਾਰੇ ਤੁਹਾਨੂੰ ਐਸੇ ਵੀ ਥਿੰਕ ਟੈਂਕ ਮਿਲਣਗੇ, ਬਹੁਤ ਸਾਰੇ ਐਸੇ ਵੀ ਐਨ ਜੀ ਓ ਮਿਲਣਗੇ ਜਿਨ੍ਹਾਂ ਦਾ ਕੋਈ ਨਾ ਕੋਈ ਏਜੰਡਾ ਹੀ ਹੁੰਦਾ, ਉਹ ਸਰਵ ਵੀ ਕਰ ਰਹੇ ਹੁੰਦੇ ਨੇ, ਪੈਸੇ ਦੀ ਵੀ ਥੋੜ੍ਹੀ ਬਹੁਤ ਹੇਰ ਫੇਰ ਹੁੰਦੀ ਹੈ, ਪੈਸਾ ਸਹੀ ਜੈਨੂਅਨ ਖਰਚ ਵੀ ਹੋ ਰਿਹਾ ਹੁੰਦਾ, ਕਿਉਂਕਿ ਲਾਈਫ ਇਟਸੈਲਫ ਜਿਹੜੀ ਹੈ ਨਾ ਉਹ ਗ੍ਰੇ ਏਰੀਆ ਦੇ ਵਿੱਚ ਹੀ ਫਾਲ ਕਰ ਰਹੀ ਹੁੰਦੀ ਹੈ। ਹਾਂ, ਇਹ ਜ਼ਰੂਰ ਹੈ ਕਿ ਕੁਝ ਐਸੇ ਇਸ ਤਰ੍ਹਾਂ ਦੇ ਗਰੋਹ ਮੌਜੂਦ ਨੇ ਜਿਹੜੇ ਅਨਫੋਰਚੁਨੇਟਲੀ ਜ਼ਿਆਦਾ ਫੇਕ ਹੁੰਦੇ ਨੇ, ਉਹਨਾਂ ਵਾਸਤੇ ਸਿਵਲ ਸੁਸਾਇਟੀ ਨੂੰ ਇਟ ਸੈਲਫ ਸਟਰਗਲ ਕਰਨੀ ਚਾਹੀਦੀ ਹੈ ਉਹਨਾਂ ਨੂੰ ਆਪਣੇ ਅੰਦਰੋਂ ਇਰੈਡੀਕੇਟ ਕਰਨ ਵਾਸਤੇ, ਉਹਦੇ ਨਾਲ ਨਾਲ ਗਵਰਨਮੈਂਟਾਂ ਨੂੰ ਵੀ ਆਪਣਾ ਕਿਰਦਾਰ ਅਦਾ ਕਰਨਾ ਚਾਹੀਦਾ। ਮੈਨੂੰ ਲੱਗਦਾ ਦੋਨੇ ਪਾਸੇ ਹੀ ਕਿਤੇ ਨਾ ਕਿਤੇ ਕੁਝ ਇੰਟਲੈਕਚੁਅਲ, ਜਿੱਦਾਂ ਅਧੰਤਰੀ ਰਾਏ ਦਾ ਪਿੱਛੇ ਮੈਂ ਇੱਕ ਵਾਰੀ ਕਿਤੇ ਬਿਆਨ ਪੜ੍ਹ ਰਿਹਾ ਸੀਗਾ ਕਿ ਜਿੰਨੀਆਂ ਇਹ ਐਨ ਜੀ ਓ ਨੇ ਜਿਨ੍ਹਾਂ ਨੂੰ ਬਾਅਦ 'ਚ ਮੈਗਜ਼ੈਗਸੇ ਅਵਾਰਡ ਜਿਹੜਾ ਤੁਸੀਂ ਜ਼ਿਕਰ ਕੀਤਾ ਹੁਣੇ ਮਿਲਿਆ, ਮੇਰੇ ਖਿਆਲ ਕੇਜਰੀਵਾਲ ਨੂੰ ਵੀ ਮਿਲਿਆ ਸੀ, ਕੁਝ ਹੋਰ ਲੋਕਾਂ ਨੂੰ ਵੀ ਉੱਥੋਂ ਮਿਲੇ ਆ, ਉਹ ਕਹਿੰਦੇ ਆ ਇਹ ਲੋਕ ਕਿਸੇ ਨਾ ਕਿਸੇ ਤਰੀਕੇ ਜਿਹੜੇ ਆ ਉਹ ਏਜੰਟ ਨੇ ਕੁਝ ਕੈਪੀਟਲਿਸਟ ਮੁਲਕਾਂ ਦੇ, ਔਰ ਇਹ ਸਾਡੇ ਲਈ ਉਹਨਾਂ ਕੰਮ ਨਹੀਂ ਕਰ ਰਹੇ ਹੁੰਦੇ ਜਿੰਨਾ
ਉਹਨਾਂ ਨੂੰ ਕਿਸੇ ਤਰ੍ਹਾਂ ਹੋਰ ਟੇਡੇ ਟੰਗ ਨਾਲ ਫਾਇਦਾ ਪਹੁੰਚਾ ਰਹੇ ਹੁੰਦੇ ਆ। ਇਸ ਤਰ੍ਹਾਂ ਦੀ ਰਾਏ ਤਾਂ ਖੁਦ ਕਈ ਐਨਜੀਓ ਮਿਲਿਆ ਹੋਇਆ ਮੈਨੂੰ ਪਤਾ ਉਹਨਾਂ ਦੇ ਹੀ ਇਹ ਬਿਆਨ ਸੀਗਾ ਐਨਜੀਓ ਬਾਰੇ। ਔਰ ਜਿਸ ਤਰ੍ਹਾਂ ਪਾਕਿਸਤਾਨ ਦੀ ਇੱਕ ਸੰਸਥਾ ਆ ਜਿਹਨੂੰ ਇੰਡੀਆ ਬੜਾ ਜ਼ੋਰ ਦੇ ਕੇ ਕਹਿ ਰਿਹਾ ਕਿ ਇਹਨੂੰ ਬੰਦ ਕੀਤਾ ਜਾਵੇ, ਪਾਕਿਸਤਾਨ ਕਹਿ ਰਿਹਾ ਕਿ ਉਹ ਮੈਨੂੰ ਉਹ ਨਾਂ ਭੁੱਲ ਰਿਹਾ ਉਹਦਾ, ਪੀਸ ਦੀ ਵਾਸਤੇ ਤਾਂ ਨਹੀਂ ਨਹੀਂ ਜਿਹੜੇ ਮਦਰੱਸੇ ਵੀ ਚਲਾਉਂਦੀ ਆ, ਕੁਝ ਹਸਪੀਟਲ ਵੀ ਚਲਾਉਂਦੀ ਆ, ਜਮਾਤ ਇਸਲਾਮੀ ਵੀ ਇਹੋ ਜਿਹੇ ਕੰਮ ਕਰਦੀ ਹੈ, ਲਸ਼ਕਰੇ ਤੈਬਾ ਵੀ ਕਰਦੀ ਹੈ, ਦਾਵਤ ਇਸਲਾਮੀ ਵੀ ਕਰਦੇ ਨੇ। ਹਾਂਜੀ ਉਹ ਦੇਖੋ ਗੱਲ ਹੁੰਦੀ ਕਿ ਜਿਵੇਂ ਪਾਕਿਸਤਾਨ ਦੇ ਵਿੱਚ ਕਈ ਜਗ੍ਹਾ ਦੇ ਉੱਤੇ ਅਰਥਕੁਇਕਸ ਆਏ ਨੇ ਜਾਂ ਫਲੱਡਸ ਆਏ ਨੇ, ਉੱਥੇ ਐਕਸਟ੍ਰੀਮਿਸਟ ਆਰਗਨਾਈਜੇਸ਼ਨ ਵੀ ਪਹੁੰਚ ਜਾਂਦੀਆਂ ਨੇ ਜਿਨ੍ਹਾਂ ਦਾ ਏਜੰਡਾ ਅਨਫੋਰਚੁਨੇਟਲੀ ਹੇਟਰ ਟੂਵਰਡਸ ਅਦਰ ਨੇਸ਼ਨਸ ਅਦਰ, ਲੇਕਿਨ ਉਹਦੇ ਨਾਲ ਨਾਲ ਉਹ ਸਰ ਵੀ ਮਾੜਾ ਮੋਟਾ ਖੜ ਰਹੇ ਹੁੰਦੇ ਨੇ, ਕਿਉਂਕਿ ਲੋਕ ਖੁਸ਼ ਹੁੰਦੇ ਨੇ ਅਤੇ ਲੋਕ ਹੋਰ ਪ੍ਰਤੀ ਹੋਣਗੇ ਨਾ ਉਹਨਾਂ 'ਚ। ਇਟਸ ਅ ਵੈਰੀ ਵੈਰੀ ਕੰਪਲੀਕੇਟਡ ਐਂਡ ਕੰਪਲੈਕਸ ਰਿਲੇਸ਼ਨਸ਼ਿਪ। ਮੈਂ ਤਾਂ ਜੀ ਡਾਕਟਰ ਸਾਹਿਬ ਮੇਰਾ ਖਿਆਲ ਹੈ ਕਿ ਸਮਾਂ ਆਪਣਾ ਕਾਫੀ ਹੋ ਗਿਆ, ਤੁਸੀਂ ਅਖੀਰ ਵਿੱਚ ਇਹਨਾਂ ਦੋਨਾਂ ਮੁਲਕਾਂ ਦੀ ਜਿਹੜੀ ਇਕਨੋਮਿਕਲ ਡਿਵੈਲਪਮੈਂਟ ਆ ਇਹਦੇ ਬਾਰੇ ਕੋਈ ਹੋਰ ਐਸਾ ਕੀ ਪੁਆਇੰਟ ਕੋਈ ਤੁਸੀਂ ਦੱਸਣਾ ਚਾਹੋ ਕਿ ਇਹਦੇ ਇਸ ਤਰ੍ਹਾਂ ਦੇ ਅਸੀਂ ਕੋਈ ਅਡੋਪਟ ਕਰ ਲਈਏ ਅਤੇ ਅਸੀਂ ਇੱਕ ਤਾਂ ਉਸ ਤਰ੍ਹਾਂ ਵੀ ਨੇੜੇ ਆਵਾਂਗੇ ਜਿਹੜਾ ਜਿਸ ਤਰ੍ਹਾਂ ਆਪਾਂ ਚਾਹੁੰਦੇ ਹਾਂ ਕਿ ਦੋਨਾਂ ਮੁਲਕਾਂ ਦਾ ਆਵਾਜਾਈ ਵਧੇ, ਜਿਸ ਤਰ੍ਹਾਂ ਬਹੁਤ ਚਿਰ ਤੋਂ ਕੁਝ ਆਰਟਿਸਟ ਲੋਕ ਕਹਿ ਰਹੇ ਆ ਕਿ ਘੱਟੋ ਘੱਟ ਜਿਹੜੇ ਰਾਈਟਰ ਨੇ ਇੰਟਲੈਕਚੁਅਲ ਨੇ ਉਹਨਾਂ ਨੂੰ ਖੁੱਲ੍ਹ ਮਿਲੇ ਇੱਕ ਦੂਜੇ ਦੇ ਵੀਜ਼ੇ ਦੀ, ਬਹੁਤ ਬੁਰੀ ਹਾਲਤ ਹੈ ਵੀਜ਼ਿਆਂ ਦੀ, ਇੱਕ ਦੂਜੇ ਮੁਲਕ 'ਚ ਜਾਣ ਨੂੰ ਲੋਕ ਤਰਸਦੇ ਨੇ, ਸ਼ਾਇਦ ਉਹਨਾਂ ਅਮਰੀਕਾ ਕੈਨੇਡਾ ਆਉਣ ਨੂੰ ਲੋਕ ਨਾ ਤਰਸਦੇ ਹੋਣ ਜਿੰਨਾ ਅੰਮ੍ਰਿਤਸਰ ਬੈਠਾ ਬੰਦਾ ਲਾਹੌਰ ਵੇਖਣ ਨੂੰ ਤਰਸਦਾ ਅਤੇ ਲਾਹੌਰ ਵਾਲਾ ਵਿਅਕਤੀ ਜਿਹੜਾ ਉਹ ਭਾਰਤ ਆਉਣ ਨੂੰ ਤਰਸਦਾ। ਬੱਸ ਵੀ ਹੈ ਜੇ ਪਹਿਲਾਂ ਜ਼ਿਕਰ ਕੀਤਾ ਕਿ ਸਿੱਧੇ ਦਿੱਲੀ ਜਾਓ ਤਾਂ ਫਿਰ ਭਾਵੇਂ ਆ ਜਾਓ ਤੁਹਾਡਾ ਵੀਜ਼ਾ ਵੀ ਹੈ ਤਾਂ ਤੁਹਾਨੂੰ ਰਸਤੇ ਜਲੰਧਰ ਦਾ ਵੀਜ਼ਾ ਤਾਂ ਜਲੰਧਰ ਡਰੋਪ ਨਹੀਂ ਕਰਦੀ, ਦਿੱਲੀ ਉੱਤਰ ਕੇ ਤੁਹਾਨੂੰ ਵਾਪਸ ਆਉਣਾ ਪਊਗਾ। ਮਤਲਬ ਜਿਹੜੀਆਂ ਇਹੋ ਜਿਹੀਆਂ ਪਾਬੰਦੀਆਂ ਨੇ ਇਹ ਤੋਂ ਇਲਾਵਾ ਤੁਹਾਡੇ ਦਿਮਾਗ 'ਚ ਕੋਈ ਇਸ ਤਰ੍ਹਾਂ ਦਾ ਕੋਈ ਕੀ ਪੁਆਇੰਟ ਹੋਏ ਵੀ ਜਿਹਦੇ ਨਾਲ ਆਪਾਂ ਹੋਰ ਇਕਨੋਮਿਕਲੀ ਵੀ ਡਿਵੈਲਪ ਕਰ ਸਕੀਏ, ਭਾਈਚਾਰਕ ਸਾਂਝ ਵੀ ਵਧਾ ਸਕੀਏ ਅਤੇ ਕੋਈ ਚੰਗਾ ਮੈਸੇਜ ਜਿਹੜਾ ਹੈ ਦੋਨਾਂ ਮੁਲਕਾਂ 'ਚ? ਦੇਖੋ ਜਿਹੜਾ ਅੱਜ ਦਾ ਯੁੱਗ ਹੈ ਜਿਹ 'ਚ ਗਲੋਬਲਾਈਜੇਸ਼ਨ ਮੇਨ ਧਾਰਾ ਹੈ, ਹਾਲਾਂਕਿ ਇਹਦੇ ਖਿਲਾਫ ਅਮਰੀਕਾ ਅਤੇ ਔਰ ਬਰਤਾਨੀਆ 'ਚ ਆਵਾਜ਼ਾਂ ਉੱਠ ਰਹੀਆਂ ਨੇ, ਪਰ ਇਹਨੂੰ ਰੋਕਿਆ ਨਹੀਂ ਜਾ ਸਕਦਾ। ਟੈਕਨੋਲੋਜੀ ਨੇ ਦੁਨੀਆ ਨੂੰ ਇਕੱਠਿਆਂ ਕਰਤਾ ਹੈਗਾ, ਇੰਟਰਨੈੱਟ ਹੈ, ਸੋਸ਼ਲ ਮੀਡੀਆ ਹੈ, ਆਵਾਜ਼ ਡਿਫਰੈਂਟ ਥਾਵਾਂ 'ਤੇ ਚਲੀ ਜਾਂਦੀ ਹੈ, ਨਾਲ ਸਰਮਾਇਆ ਮੋਬਾਈਲ ਬਹੁਤ ਹੋ ਗਿਆ। ਕੋਈ ਮੁਲਕ ਇਹਨੂੰ ਰੋਕ ਨਹੀਂ ਸਕਦਾ, ਜਿੱਡਾ ਮਰਜ਼ੀ ਤਾਕਤਵਰ ਹੋਵੇ ਉਹ ਰੋਕ ਨਹੀਂ ਸਕਦਾ, ਕਿਉਂਕਿ ਇਹ ਰਾਤੋ ਰਾਤ ਮੂਵ ਕਰ ਜਾਂਦਾ ਹੈਗਾ। ਸੋ ਇਸ ਕਰਕੇ ਚਾਹੀਦਾ ਇਹ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਹਿੰਦੁਸਤਾਨ ਅਤੇ ਪਾਕਿਸਤਾਨ ਜਿਹੜੇ ਨੇ ਇਹ ਦੋਨੇ ਮੁਲਕ ਜਿਹੜੇ ਨੇ ਇਹ ਦੋ ਖੇਤਰਾਂ ਦੇ ਵਿੱਚ ਆਪਣੀ ਕੋਪਰੇਸ਼ਨ ਵਧਾਉਣ। ਇੱਕ ਤਾਂ ਸਰਮਾਇਆ ਜੁਆਇੰਟ ਇਨਵੈਸਟਮੈਂਟ ਪਾਵਰ 'ਚ ਹੋਵੇ, ਇਨਫਰਾਸਟ੍ਰਕਚਰ 'ਚ ਹੋਵੇ, ਉਹ ਅਲਾਓ ਕਰਨ। ਦੂਜਾ ਸੇਵਾਵਾਂ ਦੇ ਖੇਤਰ ਦੇ ਵਿੱਚ ਵੀ ਕਿ ਟੈਲੀਫੋਨ ਮੋਬਾਈਲ ਟੈਕਨੋਲੋਜੀ ਹੈ, ਇਸੇ ਤਰ੍ਹਾਂ ਮੈਡੀਕਲ ਟੂਰਿਜ਼ਮ ਹੈ, ਇਸੇ ਤਰ੍ਹਾਂ ਹੀ ਹੋਮਲੈਂਡ ਰਿਲੀਜੀਅਸ ਟੂਰਿਜ਼ਮ ਹੈ, ਇਹਦੇ 'ਤੇ ਸੌਫਟ ਅਪਰੋਚ ਅਪਣਾਉਣ ਦੀ ਲੋੜ ਹੈ ਕਿ ਜੇ ਬਿਮਾਰ ਹੈ, ਲਾਹੌਰ 'ਚ ਬੱਚਾ ਬਿਮਾਰ ਹੈ, ਉਹਦਾ ਅੰਮ੍ਰਿਤਸਰ 'ਚ ਅੱਛਾ ਇਲਾਜ ਹੋ ਸਕਦਾ ਤਾਂ ਉਹਨੂੰ ਫੌਰਨ ਵੀਜ਼ਾ ਮਿਲਣਾ ਚਾਹੀਦਾ ਹੈ। ਤਾਂ ਇਹ ਇਹਦੇ ਵਿੱਚ ਫਿਊਚਰ ਹੈ ਸਾਡਾ ਕਿ ਇਹ ਮੈਨਕਾਈਂਡ ਹਿਊਮਨਿਜ਼ਮ ਜਿਹੜਾ ਹੈ ਅਲਟੀਮੇਟਲੀ ਇਟ ਸ਼ੁੱਡ ਬੀ ਦਾ ਫਾਊਂਡੇਸ਼ਨ ਆਫ ਦੀਜ਼ ਰਿਲੇਸ਼ਨਸ਼ਿਪ। ਪਰ ਫੌਰੀ ਤੌਰ 'ਤੇ ਮੈਂ ਚਾਹਾਂਗਾ ਕਿ ਜਿਹੜੀ ਗ੍ਰਿਡ ਕਨੈਕਟੀਵਿਟੀ ਹੈ ਉਹ ਬੜੀ ਜ਼ਰੂਰੀ ਹੈ ਕਿ ਜੇ ਅਸੀਂ ਕਰ ਲਈਏ ਤਾਂ ਇੱਕ ਜੁਆਇੰਟ ਜਿਹੜਾ ਐਫਰਟ ਹੋਏਗੀ ਕਿ ਅਸੀਂ ਮਤਲਬ ਇਨਫਰਾਸਟ੍ਰਕਚਰ ਸ਼ੇਅਰ ਕਰ ਰਹੇ ਹੋਵਾਂਗੇ ਐਂਡ ਇਟ ਬਿਕਮਸ ਇੱਕ ਜਿਹੜੀ ਪਾਈਪਲਾਈਨਸ ਨੇ ਦੋ ਜਿਹੜੀ ਤਪੀ ਜਿਹਨੂੰ ਕਹਿੰਦੇ ਆ ਤਪੀ ਜਿਹੜੀ ਹੈ ਤੁਰਕਮੀਨਿਸਤਾਨ ਤੋਂ ਪਾਈਪਲਾਈਨ ਆਉਣੀ ਆ ਵਾਇਆ ਅਫਗਾਨਿਸਤਾਨ ਪਾਕਿਸਤਾਨ ਇੰਡੀਆ 'ਚ ਪਹੁੰਚਣ ਵਾਲੀ ਗੱਲ ਹੈ, ਇੱਕ ਇਰਾਨ ਤੋਂ ਆਉਣੀ ਆ ਪਾਈਪਲਾਈਨ, ਇਰਾਨ ਪਾਕਿਸਤਾਨ ਇੰਡੀਆ ਪਾਈਪਲਾਈਨ ਹੈ। ਸੋ ਇਹਨਾਂ ਦੇ ਵਿੱਚ ਜੁਆਇੰਟ ਇਨਵੈਸਟਮੈਂਟ ਜਿਹੜੀ ਹੈ ਉਹ ਇਹਨਾਂ ਨੂੰ ਕਰਨੀ ਚਾਹੀਦੀ ਹੈ ਔਰ ਕੁਛ ਇੰਟਰਨੈਸ਼ਨਲ ਏਜੰਸੀ ਜਿਹੜੀਆਂ ਤਿਆਰ ਨੇ ਜੁਆਇੰਟ ਫੰਡਿੰਗ ਵਾਸਤੇ। ਸੋ ਇਹ ਕੁਛ ਐਫਰਟਸ ਨੇ, ਜੇ ਇੱਧਰ ਨੂੰ ਕੋਸ਼ਿਸ਼ ਕੀਤੀ ਜਾਏ ਤਾਂ ਫਿਰ ਆਉਣ ਵਾਲੇ ਸਮੇਂ ਵਿੱਚ ਜ਼ਿਆਦਾ ਕੋਆਪਰੇਸ਼ਨ ਇਕਨੋਮਿਕ ਪੋਲੀਟੀਕਲ ਸੋਸ਼ਲ ਕਲਚਰਲ ਵੱਧ ਸਕਦੀ ਹੈ। ਗੋਰਾ ਸਾਹਿਬ ਲਾਸਟ ਤੁਸੀਂ ਕੰਕਲੂਡਿੰਗ ਕਮੈਂਟ ਕੋਈ ਇਹ ਸਾਰੇ ਜਿਹੜੀ ਗੱਲਬਾਤ ਆਪਾਂ ਕੀਤੀ ਉੱਤੇ? ਬਿਲਕੁਲ ਡਾਕਟਰ ਸਾਹਿਬ ਨੇ ਬੜੀ ਸੋਹਣੀ ਗੱਲ ਕੀਤੀ ਕਿ ਇਕਨੋਮਿਕਸ ਟੈਕਨੋਲੋਜੀ ਔਰ ਜਿਹੜੀ ਡਿਵੈਲਪਮੈਂਟ ਦੀ ਇਨਵੈਸਟਮੈਂਟ ਉਹ ਹੋਣੀ ਚਾਹੀਦੀ, ਉਹਦੇ ਨਾਲ ਨਾਲ ਅਸੀਂ ਕੋਸ਼ਿਸ਼ ਵੀ ਕਰ ਰਹੇ ਹੈਗੇ ਹਾਂ ਦੋਵੇਂ ਕੰਟਰੀਜ਼ ਔਰ ਕੁਛ ਐਟਲੀਸਟ ਉਹਨਾਂ ਦੇ ਸੂਝਵਾਨ ਦਾਨਿਸ਼ਵਰ ਕਿ ਅਸੀਂ ਆਪਣੀ ਜਿਹੜੀ ਲਿਟਰੇਚਰ ਆਰਟ ਮਿਊਜ਼ਿਕ ਦੇ ਵਿੱਚ ਵੀ ਅਸੀਂ ਬੜੋਤੀ ਕਰੀਏ, ਕਿਉਂਕਿ ਇਹ ਉਹ ਏਰੀਆਜ਼ ਨੇ ਜਿਨ੍ਹਾਂ ਦੇ ਵਿੱਚ ਕੰਟਰੋਵਰਸੀ ਵੀ ਬਹੁਤ ਘੱਟ ਹੁੰਦੀ, ਕਦੀ ਕਦੀ ਅਸੀਂ ਹੋ ਵੀ ਜਾਂਦੀ ਹੈ, ਤਾਂ ਕਿ ਅਸੀਂ ਇੱਕ ਦੂਜੇ ਦੇ ਕੋਲ ਆਈਏ। ਬੜੀ ਤੁਸੀਂ ਵੀ ਸੋਹਣੀ ਗੱਲ ਕੀਤੀ, ਡਾਕਟਰ ਸਾਹਿਬ ਨੇ ਸੋਹਣੀ ਗੱਲ ਕੀਤੀ ਕਿ ਅਸੀਂ ਦੋਵੇਂ ਉਹ ਨੇਸ਼ਨਸ ਆ ਇੰਡੀਅਨਸ ਐਂਡ ਪਾਕਿਸਤਾਨੀ ਜਿਹੜੇ 90% ਇੱਕ ਦੂਜੇ ਦੇ ਕੋਲ ਨੇ ਕਲਚਰਲੀ, ਪਰ ਅਸੀਂ
ਅਮਰੀਕਾ ਦੇ ਰਾਹੀਂ ਆਪਣੇ ਸੋਲੂਸ਼ਨ ਲੱਭਾਂਗੇ ਜਾਂ ਚੀਨ ਦੇ ਰਾਹੀਂ ਆਪਣੇ ਆਪ ਨੂੰ ਕੰਪਲੀਕੇਟਡ ਕਰਾਂਗੇ, ਇਹ ਕੋਈ ਹੱਲ ਨਹੀਂ ਹੈਗਾ। ਜਦੋਂ ਮੈਂ ਤੁਹਾਡੇ ਨਾਲ ਗੱਲ ਕਰ ਸਕਣਾ, ਤੁਸੀਂ ਮੇਰੇ ਨਾਲ ਗੱਲ ਕਰ ਸਕਦੇ, ਜੇ ਸਾਨੂੰ ਟਰਾਂਸਲੇਟਰ ਦੀ ਲੋੜ ਨਹੀਂ ਹੈਗੀ, ਸਾਨੂੰ ਕਿਸੇ ਹੋਰ ਬੰਦੇ ਦੀ ਲੋੜ ਨਹੀਂ ਜਿਹੜਾ ਇੱਕ ਦੂਜੇ ਦੇ ਬਾਰੇ ਸਾਨੂੰ ਸਮਝਾ ਸਕੇ, ਤਾਂ ਸਾਨੂੰ ਲੋੜ ਕੀ ਪਈ ਹੈ ਤੀਜੇ ਦੇ ਕੋਲ ਜਾਣ ਦੀ? ਜਦੋਂ ਦੁਨੀਆ ਦੇ ਸਾਰੇ ਮੈਟਰਸ ਅਲਟੀਮੇਟਲੀ ਟੇਬਲ ਦੇ ਉੱਤੇ ਆ ਕੇ ਹੱਲ ਹੋਣੇ ਨੇ, ਜਿਵੇਂ ਸੈਕਿੰਡ ਵਰਲਡ ਵਾਰ, ਫਸਟ ਵਰਲਡ ਵਾਰ ਨੂੰ ਤੱਕੀਏ, ਕੋਈ ਵੀ ਦੁਨੀਆ ਦੀ ਜਿਹੜੀ ਸਮੱਸਿਆ, ਤਾਂ ਉਹ ਟੇਬਲ 'ਤੇ ਹੱਲ ਹੋਣੀ ਹੈ। ਅਤੇ ਅਸੀਂ ਇਹ ਹੁਣ ਸਮਝ ਜਾਈਏ ਦੋਵੇਂ, ਤੁਸੀਂ, ਮੈਂ, ਡਾਕਟਰ ਸਾਹਿਬ ਤਾਂ ਸਮਝਦੇ, ਪਰ ਮੁਸੀਬਤ ਇਹ ਹੈ ਕਿ ਜਿਹੜੀ ਸਾਡੀ ਫੋਰਸਿਸ ਨੇ, ਜਿਹੜੇ ਸਾਡੇ ਸਟੇਕ ਹੋਲਡਰਸ ਨੇ, ਉਹ ਉਸ ਨੂੰ ਉਹਨਾਂ ਦੇ ਵੈਸਟਡ ਇੰਟਰਸਟ ਨਹੀਂ ਬਣਦਾ ਹੈਗੇ। ਸ਼ਾਇਦ ਡਾਕਟਰ ਸਾਹਿਬ ਨੇ ਜਿਹੜੀ ਗੱਲ ਕਹੀ, ਜਦੋਂ ਇਨਵੈਸਟਮੈਂਟ ਜੁਆਇਨ ਹੋਣਗੀਆਂ ਨਾ, ਤਾਂ ਆਪਣੇ ਆਪ ਵੈਸਟਡ ਇੰਟਰਸਟ ਬਣਨਗੇ ਔਰ ਚੀਜ਼ਾਂ ਅੱਗੇ ਵਧਣਗੀਆਂ। ਸੋ ਦੋਸਤੋ, ਅੱਜ ਦੇ ਪ੍ਰੋਗਰਾਮ 'ਚ ਇੰਨਾ ਹੀ ਕਾਫੀ ਆ, ਔਰ ਸਾਡੇ ਪ੍ਰੋਗਰਾਮ ਦੀ ਜਿਹੜੀ ਹੈ ਤਸੀਰ ਤੁਸੀਂ ਸਮਝ ਹੀ ਗਏ ਹੋਗੇ ਕਿ ਜਿਹੜਾ ਪੰਜਾਬ ਰਿਫਲੈਕਸ਼ਨ ਨਾਂ ਦਾ ਅਸੀਂ ਪ੍ਰੋਗਰਾਮ ਅੱਜ ਸ਼ੁਰੂ ਕੀਤਾ, ਇਹਦੇ ਵਿੱਚ ਇਸ ਤਰ੍ਹਾਂ ਦੇ ਮੁੱਦੇ ਜਿਨ੍ਹਾਂ ਨਾਲ ਭਾਈਚਾਰਕ ਸਾਂਝ ਜਿਹੜੀ ਆ ਵੱਧ ਸਕੇ, ਦੋਨਾਂ ਮੁਲਕਾਂ ਦੀ ਜਿਹੜੀ ਡਿਵੈਲਪਮੈਂਟ ਦੇ ਵਿੱਚ ਕੋਈ ਕੰਮ ਹੋ ਸਕੇ। ਇਸ ਤਰ੍ਹਾਂ ਕਦੀ ਵੀ ਕੋਈ ਵੀ ਪਾਕਿਸਤਾਨ ਵਾਲੇ ਪਾਸਿਓਂ ਜਾਂ ਭਾਰਤ ਵਾਲੇ ਪਾਸਿਓਂ ਇਸ ਤਰ੍ਹਾਂ ਐਕਸਪਰਟ ਆਉਣਗੇ, ਉਹਨਾਂ ਨਾਲ ਗੱਲਬਾਤ ਕਰਦੇ ਰਹਾਂਗੇ ਅਸੀਂ। ਔਰ ਇਹਦੇ ਨਾਲ ਦੀ ਨਾਲ ਜਿਹੜਾ ਇੱਕ ਬਦਲ ਚਾਹੀਦਾ ਸੀ ਮੀਡੀਆ ਲਈ, ਜਿਵੇਂ ਕਿਹਾ ਜਾਂਦਾ ਹੈ ਕਿ ਬੜੀ ਹਾਈਪ ਕ੍ਰੀਏਟ ਸਾਡੀ ਗੱਲਬਾਤ 'ਚ ਵੀ ਆਈ ਹੈ ਕਿ ਮੀਡੀਆ ਨੇ ਕਿਸ ਤਰ੍ਹਾਂ ਦੀ ਹਾਈਪ ਕ੍ਰੀਏਟ ਕੀਤੀ ਹੋਈ ਆ ਕਿ ਰਿਲੇਸ਼ਨ ਸੁਧਰਨ ਦੀ ਬਜਾਏ ਹੋਰ ਖਰਾਬ ਹੁੰਦੇ ਜਾ ਰਹੇ ਨੇ। ਘੱਟੋ ਘੱਟ ਵਿਦੇਸ਼ਾਂ 'ਚ ਬੈਠੇ ਇੱਥੇ ਅਸੀਂ ਜਿਵੇਂ ਆਪਣੀਆਂ ਫੀਲਿੰਗ ਲੈ ਕੇ ਇੱਥੇ ਬੈਠੇ ਹਾਂ ਕਿ ਇਹਨਾਂ ਦੋਵਾਂ ਮੁਲਕਾਂ ਦਾ ਪਿਆਰ ਮੁਹੱਬਤ ਵਧੇ, ਭਾਈਚਾਰਕ ਸਾਂਝ ਵਧੇ ਅਤੇ ਅਸੀਂ ਤਰੱਕੀ ਦੀਆਂ ਮੰਜ਼ਿਲਾਂ ਨੂੰ ਛੂਹੀਏ, ਅਸੀਂ ਉਹ ਬਦਲ ਦੇਣ ਦੀ ਇੱਥੇ ਕੋਸ਼ਿਸ਼ ਕਰਦੇ ਰਹਾਂਗੇ। ਜਿੰਨੀ ਕੁ ਸਾਡੀ ਪਾਵਰ ਹੈ, ਜਿੰਨੀ ਕੁ ਤਾਕਤ ਹੈ, ਉਹ ਪੂਰੀ ਤਾਕਤ ਦੇ ਨਾਲ ਅਸੀਂ ਇਸ ਤਰ੍ਹਾਂ ਦੇ ਪ੍ਰੋਗਰਾਮ ਜਿਹੜੇ ਆ ਉਹ ਲੈ ਕੇ ਆਉਂਦੇ ਰਹਾਂਗੇ। ਪ੍ਰੋਗਰਾਮ ਕਿਹੋ ਜਿਹਾ ਲੱਗਾ ਤੁਸੀਂ ਸਾਡੇ ਨਾਲ ਜ਼ਰੂਰ ਸਾਂਝ ਪਾਉਣੀ ਆ। ਯੂਟਿਊਬ 'ਤੇ ਵੀ ਜਾਏਗਾ ਪ੍ਰੋਗਰਾਮ, ਅਤੇ ਉਹਦੇ ਉੱਤੇ ਵੀ ਤੁਹਾਡੇ ਕਮੈਂਟ ਦਾ ਅਸੀਂ ਸਵਾਗਤ ਕਰਾਂਗੇ। ਔਰ ਜੇ ਪ੍ਰੋਗਰਾਮ ਦੇ ਨਾਲ ਤੁਹਾਡੇ ਜਿਹੜੇ ਵਿਊ ਨੇ ਉਹਨੂੰ ਅਸੀਂ ਲੈ ਕੇ ਪ੍ਰੋਗਰਾਮ ਨੂੰ ਹੋਰ ਚੰਗੀ ਦਿਸ਼ਾ ਦੇਣ ਦੀ ਕੋਸ਼ਿਸ਼ ਕਰਾਂਗੇ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਗਿੱਲ ਸਾਹਿਬ, ਤੁਹਾਡਾ ਬਹੁਤ ਸ਼ੁਕਰੀਆ, ਬਹੁਤ ਵਧੀਆ ਗੱਲਾਂ ਤੁਸੀਂ ਦੱਸੀਆਂ। ਗੋਰਾ ਸਾਹਿਬ, ਤੁਸੀਂ ਅੱਜ ਪਹਿਲੇ ਪ੍ਰੋਗਰਾਮ ਦੇ ਵਿੱਚ ਸਾਨੂੰ ਇੱਕ ਕਿਸਮ ਦੀ ਦਿਸ਼ਾ ਹੀ ਦਿੱਤੀ ਹੈ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਜੀ। ਥੈਂਕ ਯੂ ਜੀ। ਨੰਬਰ 1 ਮਲਟੀਕਲਚਰਲ ਚੈਨਲ, ਦਿਸ ਇਜ਼ ਟੈਗ ਟੀਵੀ।